ਸ਼ੀਹਾਂ ਦੇ ਭਾਗਾਂ ਵਿੱਚ ਪਿੰਜਰੇ, ਬਾਜਾਂ ਦੇ ਵਿੱਚ ਪਾਈਆਂ, ਗਿੱਦੜ ਫੜੇ ਨਾ ਕਿਸੇ, ਡੋਰਾਂ ਕਾਵਾਂ ਨੂੰ ਨਹੀਂ ਪਾਈਆਂ। ਭਾਗਾਂ ਦੀ ਵੰਡ ਹੋਣ ਲੱਗੀ ਜਦ, ਕਾਇਰਾਂ ਨੂੰ ਸੁੱਖ ਲੱਭੇ, ਸਿੰਘਾਂ ਸੂਰਮਿਆਂ ਦੇ ਵੰਡੇ, ਕੈਦਾਂ ਫਾਂਸੀਆਂ ਆਈਆਂ। ਅਮਰ ਸਿੰਘ ਮਨਸੂਰ ਦੀਆਂ ਇਹ ਸਤਰਾਂ ਪੰਜਾਬ ਦੀ ਧਰਤੀ, ਜੋ ਸੰਤਾਂ, ਗੁਰੂਆਂ, ਸੂਰਬੀਰਾਂ ਅਤੇ ਯੋਧਿਆਂ ਦੀ ਧਰਤੀ ਹੈ, ਤੇ ਪੂਰੀ ਤਰ੍ਹਾਂ ਢੁਕਦੀਆਂ ਹਨ। ਇੱਥੇ ਜਨਮੇ ਯੋਧੇ ਪੰਜਾਬ ਦੀ ਅਣਖ, ਗੈਰਤ ਅਤੇ ਸਵੈਮਾਨ ਦੇ ਪ੍ਰਤੀਕ ਹਨ, ਜੋ ਗੁਰੂ ਸਾਹਿਬਾਨਾਂ ਦੇ ਦਰਸਾਏ ਮਾਰਗ ਉੱਪਰ ਚੱਲਦਿਆਂ ਜਾਨ ਦੀ ਪਰਵਾਹ ਕੀਤੇ ਬਿਨਾਂ ਨਿਸ਼ਚੈ ਕਰ ਆਪਣੀ ਜੀਤ ਕਰੋ ਨੂੰ ਅੰਤਿਮ ਲਕਸ਼ ਮੰਨਦੇ ਹਨ। ਗੁਜਰਾਂਵਾਲਾ ਦੀ ਧਰਤੀ ਤੇ ਜਨਮਿਆ ਮਹਾਬਲੀ ਰਣਜੀਤ ਸਿੰਘ ਇੱਕ ਅਜਿਹਾ ਹੀ ਸੂਰਮਾ ਸੀ, ਜਿਸਨੇ ਆਪਣੇ ਨਾਮ ਨਾਲ ਪੂਰਾ ਵਫਾ ਕਮਾਉਂਦਿਆਂ ਹਰ ਮੈਦਾਨ ਸਰ ਕੀਤਾ। ਇਸ ਮਹਾਨ ਜਰਨੈਲ ਦੇ ਖਾਲਸਾ ਪੰਥ ਤੇ ਖਾਲਸਾ ਰਾਜ ਦੀ ਚੜ੍ਹਦੀ ਕਲਾ ਵਿੱਚ ਪਾਏ ਅਕੁੱਲ ਯੋਗਦਾਨ ਨੂੰ ਉਸਦੀ 183ਵੀਂ ਬਰਸੀ ਤੇ ਯਾਦ ਕਰਦਿਆਂ ਅੱਜ ਦੀ ਇਹ ਬੁੱਕ ਡਿਸਕਸ਼ਨ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਦੇ ਸੈਂਟਰ ਫਾਰ ਪੰਜਾਬ ਸਟੱਡੀਜ਼ ਵੱਲੋਂ ਆਯੋਜਿਤ ਕੀਤੀ ਗਈ ਹੈ। ਸਰਦਾਰ ਗੁਰਿੰਦਰ ਸਿੰਘ ਮਾਨ ਦੁਆਰਾ ਲਿਖਿਤ ਇਹ ਪੁਸਤਕ ਦ ਰਾਈਜ਼ ਆਫ ਦ ਸਿੱਖ ਸੋਲਜਰ, ਦ ਸਿੱਖ ਵਾਰੀਅਰ ਥਰੂ ਦ ਏਜਸ 18ਵੀਂ ਸਦੀ ਤੋਂ ਲੈ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਸਾਮਰਾਜ ਤੱਕ ਸਿੱਖ ਸੈਨਿਕਾਂ ਦੇ ਉਭਾਰ, ਐਂਗਲੋ ਸਿੱਖ ਯੁੱਧਾਂ ਵਿੱਚ ਸਿੱਖਾਂ ਦੀ ਤਾਕਤ ਤੇ ਫੌਜੀ ਸ਼ਕਤੀ ਤੇ ਫਲਸਰੂਪ ਬ੍ਰਿਟਿਸ਼ ਭਾਰਤੀ ਫੌਜਾਂ ਵਿੱਚ ਸਿੱਖਾਂ ਦੀ ਭਰਤੀ, ਸਿੱਖਾਂ ਦੇ ਫੌਜੀ ਤਰੀਕਿਆਂ ਵਿੱਚ ਤਬਦੀਲੀ ਤੇ ਯੂਰਪੀਕਰਨ ਨੂੰ ਨਕਸ਼ਿਆਂ, ਦੁਰਲੱਭ ਫੌਜੀ ਚਿੱਤਰਾਂ, ਮਹੱਤਵਪੂਰਨ ਦਸਤਾਵੇਜ਼ਾਂ, ਪੱਤਰਾਂ, ਅਵਸ਼ੇਸ਼ਾਂ ਅਤੇ ਕਲਾਤਮਕ ਚੀਜ਼ਾਂ ਦੇ ਰਾਹੀਂ ਦਰਸਾਉਂਦੀ ਹੈ। ਮੈਂ ਗੁਜਰਾਂਵਾਲਾ ਖਾਲਸਾ ਐਜੂਕੇਸ਼ਨ ਕਾਉਂਸਲ ਅਤੇ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਵੱਲੋਂ ਇਸ ਪੁਸਤਕ ਦੇ ਲੇਖਕ ਸਰਦਾਰ ਗੁਰਿੰਦਰ ਸਿੰਘ ਮਾਨ, ਇਸ ਪੁਸਤਕ ਦੇ ਵੱਖ-ਵੱਖ ਪਹਿਲੂਆਂ ਨੂੰ ਸਾਡੇ ਨਾਲ ਸਾਂਝਾ ਕਰਨ ਲਈ ਜੁੜੇ ਪ੍ਰਸਿੱਧ ਇਤਿਹਾਸਕਾਰ ਡਾਕਟਰ ਦਲਵੀਰ ਸਿੰਘ ਪੰਨੂ, ਸਰਦਾਰ ਅਮਰ ਸਿੰਘ ਪਨੇਸਰ ਅਤੇ ਸਮੂਹ ਦਰਸ਼ਕਾਂ ਨੂੰ ਤਹਿ ਦਿਲੋਂ ਜੀ ਆਇਆਂ ਕਹਿੰਦੀ ਹਾਂ। ਇਸ ਇਵੈਂਟ ਦੀ ਸ਼ੁਰੂਆਤ ਅਸੀਂ ਕਾਲਜ ਸ਼ਬਦ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। देह शिवा पर मोहे है शुभ कर मन ते कब हो न डरो हर सो जब जाए डरो निश्चय कर अपनी जीत करो निश्चय कर अपनी जीत करो। बोले सोनिहार सत श्री अकाल। देह शिवा ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਸਮਾਜਿਕ, ਆਰਥਿਕ, ਸੱਭਿਆਚਾਰਕ ਤੇ ਰਾਜਨੀਤਿਕ ਮਸਲਿਆਂ ਨੂੰ ਉਜਾਗਰ ਕਰਨਾ, ਇੱਥੇ ਜਨਮੇ ਪ੍ਰਮੁੱਖ ਸਿੱਖ ਆਗੂਆਂ ਦੁਆਰਾ ਨਿਭਾਈ ਗਈ ਭੂਮਿਕਾ ਨੂੰ ਅਜੋਕੀ ਪੀੜ੍ਹੀ ਤੱਕ ਪਹੁੰਚਾਉਣਾ ਅਤੇ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਕਰਨਾ ਹੀ ਸੈਂਟਰ ਫਾਰ ਪੰਜਾਬ ਸਟੱਡੀਜ਼ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਦਾ ਪ੍ਰਮੁੱਖ ਉਦੇਸ਼ ਹੈ ਅਤੇ ਇਸ ਉਦੇਸ਼ ਪੂਰਤੀ ਲਈ ਅਜਿਹੇ ਹੀ ਅਨੇਕਾਂ ਪ੍ਰੋਗਰਾਮ ਨਿਰੰਤਰ ਕਰਵਾਏ ਜਾਂਦੇ ਹਨ। ਅੱਜ ਦੀ ਪੁਸਤਕ ਵਿਚਾਰ ਚਰਚਾ ਦਾ ਆਰੰਭ ਕਰਨ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼ ਹੈ ਪ੍ਰਿੰਸੀਪਲ ਡਾਕਟਰ ਰਵਿੰਦਰ ਸਿੰਘ ਜੀ ਨੂੰ ਕਿ ਆਪ ਸਾਡੇ ਅੱਜ ਦੇ ਮਹਿਮਾਨਾਂ ਦਾ ਸਵਾਗਤ ਕਰਦਿਆਂ ਕੁਝ ਬੋਲ ਸਾਂਝੇ ਕਰਨ। बहुत बहुत शुक्रिया डॉक्टर मनदीप कौर। साथियों, फतेह दी सांझ कबूल करो। वाहिगुरू जी का खालसा,
ਵਾਹਿਗੁਰੂ ਜੀ ਕੀ ਫਤਿਹ। ਗੁਜਰਾਂਵਾਲਾ ਖਾਲਸਾ ਐਜੂਕੇਸ਼ਨਲ ਕੌਂਸਲ ਦੇ ਮਾਨਯੋਗ ਪ੍ਰਧਾਨ ਡਾਕਟਰ ਐਸ.ਪੀ. ਸਿੰਘ, ਸਾਬਕਾ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਯੋਗ ਮਾਰਗਦਰਸ਼ਨ ਦੇ ਹੇਠ ਅੱਜ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਦੇ ਸੈਂਟਰ ਫਾਰ ਪੰਜਾਬ ਸਟੱਡੀਜ਼ ਵੱਲੋਂ ਇੰਗਲੈਂਡ ਵਿੱਚ ਵਸਦੇ ਪ੍ਰਸਿੱਧ ਸਿੱਖ ਇਤਿਹਾਸਕਾਰ ਡਾਕਟਰ ਗੁਰਿੰਦਰ ਸਿੰਘ ਮਾਨ ਦੀ ਨਵੀਂ ਪੁਸਤਕ The Rise of the Sikh Soldier, the Sikh Warriors Through the Ages ਵਿਸ਼ੇ ਉੱਪਰ ਅਸੀਂ ਪੁਸਤਕ ਵਿਚਾਰ ਚਰਚਾ ਦਾ ਆਯੋਜਨ ਕਰ ਰਹੇ ਹਾਂ। ਮੈਂ ਗੁਜਰਾਂਵਾਲਾ ਖਾਲਸਾ ਐਜੂਕੇਸ਼ਨਲ ਕੌਂਸਲ, ਸਮੂਹ ਸਟਾਫ ਅਤੇ ਵਿਸ਼ੇਸ਼ ਤੌਰ ਤੇ ਸੈਂਟਰ ਫਾਰ ਪੰਜਾਬ ਸਟੱਡੀਜ਼ ਦੇ ਵੱਲੋਂ ਇਸ ਵੈਬੀਨਾਰ ਦੇ ਨਾਲ ਜੁੜੀਆਂ ਹੋਈਆਂ ਸਮੂਹ ਵਿਦਵਾਨ ਸ਼ਖਸੀਅਤਾਂ, ਵਿਸ਼ੇਸ਼ ਕਰਕੇ ਡਾਕਟਰ ਗੁਰਿੰਦਰ ਸਿੰਘ ਮਾਨ, ਡਾਕਟਰ ਦਲਵੀਰ ਪੰਨੂ, ਅਮਰ ਸਿੰਘ ਪਨੇਸਰ ਅਤੇ ਡਿਜੀਟਲ ਮੀਡੀਆ ਫੇਸਬੁੱਕ ਅਤੇ ਜ਼ੂਮ ਐਪ ਦੇ ਰਾਹੀਂ ਜੁੜੇ ਵਿਦਵਾਨ ਹਸਤੀਆਂ ਨੂੰ ਤਹਿ ਦਿਲ ਤੋਂ ਸਵਾਗਤ ਕਰਦਾ ਹਾਂ। ਸੈਂਟਰ ਫਾਰ ਪੰਜਾਬ ਸਟੱਡੀ ਦਾ ਬੁਨਿਆਦੀ ਤੌਰ ਦੇ ਉੱਤੇ ਇਹ ਪ੍ਰਮੁੱਖ ਮਨੋਰਥ ਹੈ ਕਿ ਪੰਜਾਬ ਦੇ ਸਮਾਜਿਕ, ਆਰਥਿਕ, ਰਾਜਨੀਤਿਕ, ਇਤਿਹਾਸਕ, ਸੱਭਿਆਚਾਰਕ ਅਤੇ ਸਾਹਿਤਕ ਵਿਸ਼ਿਆਂ ਨੂੰ ਆਧਾਰ ਬਣਾ ਕੇ ਅਜਿਹੇ ਅਕਾਦਮਿਕ ਮੰਚ ਸਿਰਜੇ ਜਾਣ ਜਿੱਥੋਂ ਅਸੀਂ ਸੁਹਿਰਦ ਯਤਨ ਕਰਦੇ ਹੋਏ, ਵਿਚਾਰ ਵਟਾਂਦਰਾ ਕਰਦੇ ਹੋਏ, ਸੰਵਾਦ ਰਚਾਉਂਦੇ ਹੋਏ, ਵੱਖ-ਵੱਖ ਵਿਦਵਾਨ ਸੱਜਣਾਂ ਦੇ ਵਿਚਾਰਾਂ ਤੋਂ ਸੇਧ ਲੈਂਦੇ ਹੋਏ ਅਸੀਂ ਆਪਣੇ ਗਿਆਨ ਦੇ ਵਿੱਚ ਅਥਾਹ ਵਾਧਾ ਕਰੀਏ। ਪਿਛਲੇ ਲੰਬੇ ਸਮੇਂ ਤੋਂ ਅਸੀਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਵੱਖ-ਵੱਖ ਸ਼ਖਸੀਅਤਾਂ ਨੂੰ ਆਧਾਰ ਬਣਾ ਕੇ ਇਸ ਮੰਚ ਤੋਂ ਵਿਚਾਰ ਚਰਚਾ ਕਰਦੇ ਰਹੇ ਹਾਂ। ਹਾਲ ਹੀ ਦੀ ਘੜੀ ਦੇ ਵਿੱਚ ਡਾਕਟਰ ਗੁਰਿੰਦਰ ਸਿੰਘ ਮਾਨ ਦੀ ਜੋ ਪੁਸਤਕ, ਜਿਸ ਦੇ ਬਾਰੇ ਵਿਸ਼ਵ ਪੱਧਰ ਦੇ ਉੱਤੇ ਵਿਚਾਰ ਚਰਚਾ ਚੱਲ ਰਹੀ ਹੈ, ਅਸੀਂ ਸੋਚਿਆ ਕਿ ਇਸ ਪੁਸਤਕ ਦੇ ਉੱਤੇ ਅਸੀਂ ਇੱਕ ਪ੍ਰੋਗਰਾਮ ਕੀਤਾ ਜਾਵੇ ਜਿੱਥੋਂ ਸਾਨੂੰ ਇਸ ਪੁਸਤਕ ਦੇ ਬਾਰੇ ਵਿੱਚ ਜਾਣਕਾਰੀ ਵਧੇਰੇ ਮਿਲੇ। ਉੱਥੇ ਨਾਲ-ਨਾਲ ਡਾਕਟਰ ਗੁਰਿੰਦਰ ਸਿੰਘ ਮਾਨ ਦੇ ਜ਼ੁਬਾਨੀ ਇਸ ਪੁਸਤਕ ਨੂੰ ਲਿਖਣ ਦੇ ਦੌਰਾਨ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਅਤੇ ਉਹਨਾਂ ਦਾ ਕਿਹੋ ਜਿਹਾ ਇਹ ਤਜਰਬਾ ਸੀ ਜਾਂ ਇਸ ਬੁੱਕ ਨੂੰ ਲਿਖਣ ਪਿੱਛੇ ਉਹਨਾਂ ਦਾ ਮਨੋਰਥ ਕੀ ਸੀ, ਇਹਨਾਂ ਸਾਰੇ ਵਿਸ਼ਿਆਂ ਨੂੰ ਆਧਾਰ ਬਣਾ ਕੇ ਅਸੀਂ ਅੱਜ ਦੀ ਇਹ ਪੁਸਤਕ ਚਰਚਾ ਦਾ ਆਯੋਜਨ ਕਰ ਰਹੇ ਹਾਂ। ਸਾਥੀਓ, ਸਿੱਖ ਕੌਮ ਦੁਨੀਆ ਦੀਆਂ ਉਹਨਾਂ ਚੰਦ ਕੌਮਾਂ ਦੇ ਵਿੱਚੋਂ ਹੈ ਜਿਨ੍ਹਾਂ ਨੇ ਅਕਹਿ ਤੇ ਅਸਹਿ ਜਬਰ, ਜ਼ੁਲਮ, ਅਤਿਆਚਾਰ ਸਿਆ ਅਤੇ ਬੜੀ ਥੋੜੇ ਜਿਹੇ ਅਰਸੇ ਦੇ ਵਿੱਚ ਦੁਨੀਆ ਦੀਆਂ ਟੌਪ ਮੋਸਟ ਜਿਹੜੀਆਂ ਮਾਰਸ਼ਲ ਕੌਮਾਂ ਨੇ ਉਹਨਾਂ ਦੇ ਵਿੱਚ ਆਪਣਾ ਨਾਮ ਸ਼ਾਮਲ ਕੀਤਾ। ਅੱਜ ਦਾ ਇਹ ਵੈਬੀਨਾਰ ਇੱਕ ਲਿਹਾਜ਼ ਦੇ ਨਾਲ ਇਸ ਨੁਕਤੇ ਨਿਗਾਹ ਤੋਂ ਵੀ ਇੰਪੋਰਟੈਂਟ ਹੈ ਕਿ ਇਹ ਵੈਬੀਨਾਰ ਆਪਣੇ ਆਪ ਦੇ ਵਿੱਚ ਜਾਂ ਇਹ ਬੁੱਕ ਡਿਸਕਸ਼ਨ ਪ੍ਰੋਗਰਾਮ ਆਪਣੇ ਆਪ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ 183ਵੇਂ ਬਰਸੇ ਨੂੰ ਸਮਰਪਿਤ ਹੈ। ਮਹਾਰਾਜਾ ਰਣਜੀਤ ਸਿੰਘ ਨੇ ਜਿਸਨੇ ਇੱਕ ਵਿਸ਼ਾਲ ਸਾਮਰਾਜ ਸਥਾਪਿਤ ਕੀਤਾ, ਜਿਸ ਨੇ ਆਰਮੀ ਤੋਂ ਈਸਟ ਇੰਡੀਆ ਕੰਪਨੀ ਵੀ ਪੈਕ ਖਾਂਦੇ ਸੀ ਅਤੇ ਇੰਡੀਅਨ ਸਬ ਕੰਟੀਨੈਂਟ ਦੇ ਵਿੱਚ ਸ਼ਾਇਦ ਹੀ ਕੋਈ ਆਰਮੀ ਸੀ ਜਿਹੜੀ ਕਿ ਖਾਲਸਾ ਆਰਮੀ ਦਾ ਮੁਕਾਬਲਾ ਕਰਨ ਦੀ ਜ਼ਰੂਰਤ ਰੱਖਦੀ ਸੀ। ਡਾਕਟਰ ਗੁਰਿੰਦਰ ਸਿੰਘ ਮਾਨ ਦੀ ਪੁਸਤਕ ਦੇ ਹਵਾਲਿਆਂ ਦੇ ਨਾਲ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਆਰਮੀ ਕਿਹੋ ਜਿਹੀ ਸੀ, ਉਸ ਦਾ ਗਠਨ ਕਿਹੋ ਜਿਹਾ ਸੀ, ਉਸ ਦੀ ਜਿਹੜੀ ਸੈਨਿਕ ਰਣਨੀਤੀ ਸੀ ਉਹ ਕਿਹੋ ਜਿਹੀ ਸੀ। ਇਹਨਾਂ ਸਾਰੇ ਜੁੜੇ ਹੋਏ ਵਿਸ਼ਿਆਂ ਦੇ ਉੱਤੇ ਅਸੀਂ ਅੱਜ ਦਾ ਇਹ ਪ੍ਰੋਗਰਾਮ ਆਯੋਜਿਤ ਕਰਨ ਦਾ ਪਲਾਨ ਕੀਤਾ ਹੈ। ਮੈਨੂੰ ਖੁਸ਼ੀ ਹੈ ਕਿ USA ਤੋਂ ਸਾਡੇ ਦੋਸਤ, ਸਾਡੇ ਅਜ਼ੀਜ਼ ਡਾਕਟਰ ਦਲਵੀਰ ਸਿੰਘ ਪੰਨੂ, ਜੋ ਪ੍ਰਸਿੱਧ ਇਤਿਹਾਸਕਾਰ ਨੇ, ਉਹ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਔਰ ਆਪਣੇ ਵਿਚਾਰਾਂ ਦੇ ਰਾਹੀਂ ਇਸ ਪੁਸਤਕ ਦੇ ਬਾਰੇ ਵਿੱਚ ਸਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨਗੇ। ਉੱਥੋਂ ਇੰਗਲੈਂਡ ਤੋਂ ਡਾਕਟਰ ਗੁਰਿੰਦਰ ਸਿੰਘ ਮਾਨ, ਜੋ ਇਸ ਪੁਸਤਕ ਦੇ ਰਚੇਤਾ ਨੇ, ਔਰ ਅਮਰ ਸਿੰਘ ਪਨੇਸਰ ਇਸ ਪੁਸਤਕ ਦੇ ਬਾਰੇ ਵਧੇਰੇ ਜਾਣਕਾਰੀ ਦੇਣਗੇ। ਮੈਨੂੰ ਉਮੀਦ ਹੈ ਕਿ ਸਾਡੀ ਇਹ ਉਤਸੁਕਤਾ ਨੂੰ ਹੋਰ ਵੀ ਵਧਾਉਣਗੇ ਔਰ ਸਾਡੇ ਪਾਠਕਾਂ ਨੂੰ ਜ਼ਰੂਰ ਪ੍ਰੇਰਿਤ ਕਰਨਗੇ ਕਿ ਅਸੀਂ ਇਸ ਪੁਸਤਕ ਨੂੰ ਪੜ੍ਹੀਏ, ਇਸ ਤੋਂ ਸੇਧ ਲਈਏ ਅਤੇ ਆਪਣੇ ਵਿਦਿਆਰਥੀਆਂ ਤੱਕ ਇਸ ਦਾ ਸੁਨੇਹਾ ਹੋਰ ਵੀ ਵਧੇਰੇ ਸਾਰਥਕ ਢੰਗ ਦੇ ਨਾਲ ਪਹੁੰਚਾਈਏ। ਮੈਂ ਡਾਕਟਰ ਐਸ.ਪੀ. ਸਿੰਘ ਜੀ ਦਾ ਵਿਸ਼ੇਸ਼ ਤੌਰ ਦੇ ਉੱਤੇ ਰਿਣੀ ਹਾਂ, ਜਿਹੜੇ ਸਮੇਂ-ਸਮੇਂ ਦੇ ਉੱਤੇ ਸਾਡਾ ਮਾਰਗਦਰਸ਼ਨ ਕਰਦੇ ਹੋਏ, ਸਾਡੀ ਰਹਿਨੁਮਾਈ ਕਰਦੇ ਹੋਏ ਸਾਨੂੰ ਅਜਿਹੇ ਅਕਾਦਮਿਕ ਮੰਚ ਸਿਰਜਣ ਦੇ ਲਈ ਸਾਨੂੰ ਪ੍ਰੇਰਿਤ ਕਰਦੇ ਹਨ। ਮੈਂ ਡਾਕਟਰ ਮਨਦੀਪ ਕੌਰ ਰੰਧਾਵਾ ਦਾ ਵੀ ਸ਼ੁਕਰਗੁਜ਼ਾਰ ਹਾਂ
ਤੇ ਉਹਨਾਂ ਦੇ ਅੰਥਕ ਯਤਨਾਂ ਸਦਕਾ ਅੱਜ ਦਾ ਇਹ ਪੁਸਤਕ ਵਿਚਾਰ ਚਰਚਾ ਜੋ ਪ੍ਰੋਗਰਾਮ ਹੈ ਅਸੀਂ ਆਯੋਜਿਤ ਕਰ ਪਾ ਰਹੇ ਹਾਂ। ਮੈਂ ਇੱਕ ਵਾਰ ਫਿਰ ਗੁਜਰਾਂਵਾਲਾ ਖਾਲਸਾ ਐਜੂਕੇਸ਼ਨ ਕਾਉਂਸਲ ਅਤੇ ਸੈਂਟਰ ਫॉर ਪੰਜਾਬ ਸਟੱਡੀਜ਼ ਦੇ ਵੱਲੋਂ ਡਾਕਟਰ ਗੁਰਿੰਦਰ ਸਿੰਘ ਮਾਨ, ਡਾਕਟਰ ਦਲਵੀਰ ਸਿੰਘ ਪੰਨੂ ਅਤੇ ਅਮਰ ਸਿੰਘ ਪ੍ਰੋਫੈਸਰ ਹੋਣਾ ਦਾ ਵਿਸ਼ੇਸ਼ ਤੌਰ ਦੇ ਉੱਤੇ ਸਵਾਗਤ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਅੱਜ ਦਾ ਇਹ ਪੁਸਤਕ ਵਿਚਾਰ ਚਰਚਾ ਸਾਰਥਕ ਤੌਰ ਦੇ ਉੱਤੇ ਸਾਡੇ ਗਿਆਨ ਦੇ ਵਿੱਚ ਵਾਧਾ ਕਰੇ। ਇਸ ਪੁਸਤਕ ਚਰਚਾ ਪ੍ਰੋਗਰਾਮ ਨਾਲ ਜੁੜਨ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। शुक्रिया सर। गुजरांवाला गुरु नानक खालसा कॉलेज एक 100 साला सुनहरी इतिहास वाली संस्था है। इस दी एक झलक ਅਸੀਂ ਆਪ ਸਭ ਨੂੰ ਇੱਕ ਵੀਡੀਓ ਰਾਹੀਂ ਦਿਖਾਉਣ ਜਾ ਰਹੇ ਹਾਂ। ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਲੁਧਿਆਣਾ ਉੱਤਰੀ ਭਾਰਤ ਦੀ ਇੱਕ ਸਿਰਮੌਰ ਸੰਸਥਾ ਹੈ। ਇਸ ਸੰਸਥਾ ਦਾ 100 ਸਾਲਾ ਮਾਣਮੱਤਾ ਇਤਿਹਾਸ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਐਫੀਲੀਏਟਡ ਇਸ ਸੰਸਥਾ ਦਾ ਨੀਂਹ ਪੱਥਰ ਪੰਥ ਦੀ ਮਹਾਨ ਧਾਰਮਿਕ ਤੇ ਵਿਦਿਅਕ ਸ਼ਖਸੀਅਤ ਸੰਤ ਅਤਰ ਸਿੰਘ ਜੀ ਨੇ 30 ਮਾਰਚ 1918 ਈਸਵੀ ਨੂੰ ਗੁਜਰਾਂਵਾਲਾ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਵਿਖੇ ਰੱਖਿਆ। ਸੰਤ ਤੇਜਾ ਸਿੰਘ, ਭਾਈ ਜੋਧ ਸਿੰਘ, ਬਾਬਾ ਹਰਕ੍ਰਿਸ਼ਨ ਸਿੰਘ ਵਰਗੀਆਂ ਵਿਦਵਾਨ ਹਸਤੀਆਂ ਦੀ ਪ੍ਰਿੰਸੀਪਲ ਵਜੋਂ ਅਗਵਾਈ ਵਿੱਚ ਇਸ ਕਾਲਜ ਨੇ ਇਲਾਕੇ ਦੀ ਸੇਵਾ ਕਰਕੇ ਵਿਸ਼ੇਸ਼ ਮਾਣ ਭਰਿਆ ਸਥਾਨ ਬਣਾ ਲਿਆ। ਪਰ 1947 ਵਿੱਚ ਦੇਸ਼ ਦੀ ਵੰਡ ਸਮੇਂ ਸ਼ਾਨਦਾਰ ਇਮਾਰਤਾਂ, ਵਿਸ਼ਾਲ ਖੇਡ ਮੈਦਾਨ ਅਤੇ ਹੋਸਟਲ ਵਾਲਾ ਇਹ ਕਾਲਜ ਪਾਕਿਸਤਾਨ ਵਿੱਚ ਹੀ ਰਹਿ ਗਿਆ। ਉੱਥੇ ਹੁਣ ਗਵਰਨਮੈਂਟ ਇਸਲਾਮੀਆ ਕਾਲਜ ਗੁਜਰਾਂਵਾਲਾ ਦੇ ਨਾਮ ਨਾਲ ਇਹ ਜਾਣਿਆ ਜਾਂਦਾ ਹੈ। ਖਾਲਸਾ ਐਜੂਕੇਸ਼ਨਲ ਕਾਉਂਸਲ ਨੇ ਇਸ ਸੰਕਟਮਈ ਸਮੇਂ ਵਿੱਚੋਂ ਲੰਘਦਿਆਂ ਗਿਆਨੀ ਲਾਲ ਸਿੰਘ ਗੁਜਰਾਂਵਾਲਾ, ਸਰਦਾਰ ਜੀਤ ਸਿੰਘ ਚਾਵਲਾ, ਗਿਆਨੀ ਰਘਬੀਰ ਸਿੰਘ ਅਤੇ ਗਿਆਨੀ ਹਰਜੀਤ ਸਿੰਘ ਜੀ ਦੇ ਅਣਥਕ ਯਤਨਾਂ ਸਦਕਾ 1953 ਵਿੱਚ ਇਸ ਸੰਸਥਾ ਨੂੰ ਲੁਧਿਆਣਾ ਵਿੱਚ ਮੁੜ ਸਥਾਪਿਤ ਕੀਤਾ ਅਤੇ ਸਰਦਾਰ ਮਹਾ ਸਿੰਘ ਇਸ ਦੇ ਪਹਿਲੇ ਪ੍ਰਿੰਸੀਪਲ ਬਣੇ। ਪੁਨਰ ਸਥਾਪਤੀ ਦੀਆਂ ਸਮੱਸਿਆਵਾਂ ਦੇ ਬਾਵਜੂਦ ਪਿਛਲੇ 70 ਸਾਲਾਂ ਤੋਂ ਤੇਜ਼ੀ ਨਾਲ ਵਿਕਾਸ ਕਰਦਾ ਹੋਇਆ ਇਹ ਕਾਲਜ, ਜਿਸ ਨੂੰ ਕਿ ਨਰਸਰੀ ਆਫ ਵਾਈਸ ਚਾਂਸਲਰਸ ਵੀ ਕਿਹਾ ਜਾਂਦਾ ਹੈ, ਅੱਜ ਪੋਸਟ ਗ੍ਰੈਜੂਏਟ ਕਾਲਜ ਦੇ ਰੂਪ ਵਿੱਚ ਸਥਾਪਿਤ ਹੋ ਕੇ ਵਿਸ਼ੇਸ਼ ਸਥਾਨ ਦਾ ਮਾਲਕ ਬਣ ਗਿਆ ਹੈ। ਉੱਘੇ ਸਿੱਖਿਆ ਸ਼ਾਸਤਰੀ ਡਾਕਟਰ SP ਸਿੰਘ ਜੀ, ਸਾਬਕਾ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਅਤੇ ਮੌਜੂਦਾ ਪ੍ਰਧਾਨ ਗੁਜਰਾਂਵਾਲਾ ਖਾਲਸਾ ਐਜੂਕੇਸ਼ਨਲ ਕਾਉਂਸਲ, ਅਰਵਿੰਦਰ ਸਿੰਘ ਜੀ, ਆਨਰਰੀ ਜਨਰਲ ਸਕੱਤਰ ਅਤੇ ਕੌਂਸਲ ਦੇ ਹੋਰ ਸਬ ਮੈਂਬਰਸ ਦੀ ਸਹਿਯੋਗ ਅਗਵਾਈ ਅਧੀਨ ਇਹ ਕਾਲਜ ਤੇ ਹੋਰ 4 ਸੰਸਥਾਵਾਂ, ਜਿਨ੍ਹਾਂ ਵਿੱਚ ਗੁਜਰਾਂਵਾਲਾ ਗੁਰੂ ਨਾਨਕ ਇੰਸਟੀਚਿਊਟ ਆਫ ਮੈਨੇਜਮੈਂਟ ਐਂਡ ਟੈਕਨੋਲੋਜੀ, ਗੁਜਰਾਂਵਾਲਾ ਗੁਰੂ ਨਾਨਕ ਇੰਸਟੀਚਿਊਟ ਆਫ ਵੋਕੇਸ਼ਨਲ ਸਟੱਡੀਜ਼, ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਫॉर ਫਾਰਮੇਸੀ ਅਤੇ ਗੁਜਰਾਂਵਾਲਾ ਗੁਰੂ ਨਾਨਕ ਪਬਲਿਕ ਸਕੂਲ ਸ਼ਾਮਿਲ ਹਨ, ਸਫਲਤਾਪੂਰਵਕ ਚੱਲ ਰਹੇ ਹਨ। ਅਨੇਕਾਂ ਮਾਣਯੋਗ ਅਤੇ ਉੱਘੀਆਂ ਸ਼ਖਸੀਅਤਾਂ ਦੀ ਪ੍ਰਿੰਸੀਪਲ ਵਜੋਂ ਅਗਵਾਈ ਪ੍ਰਾਪਤ ਇਸ ਸੰਸਥਾ ਨੂੰ ਡਾਕਟਰ ਅਰਵਿੰਦਰ ਸਿੰਘ ਇਸ ਸਮੇਂ ਪ੍ਰਿੰਸੀਪਲ ਵਜੋਂ ਆਪਣੀਆਂ ਵੱਡਮੁੱਲੀਆਂ ਸੇਵਾਵਾਂ ਦੇ ਰਹੇ ਹਨ। ਨੌਜਵਾਨ ਵਿਦਿਆਰਥੀਆਂ ਨੂੰ ਆਦਰਸ਼ਕ ਵਿਦਿਅਕ ਕੋਰਸਾਂ, ਖੇਡਾਂ ਅਤੇ ਬਹੁਪੱਖੀ ਸਹਿ ਵਿਦਿਅਕ ਸਰਗਰਮੀਆਂ ਰਾਹੀਂ ਮਾਨਸਿਕ, ਬੌਧਿਕ ਤੇ ਸਰੀਰਕ ਤੌਰ ਤੇ ਵਿਕਸਿਤ ਕਰਨਾ ਇਸ ਸੰਸਥਾ ਦਾ ਮੂਲ ਆਦਰਸ਼ ਹੈ। ਗੁਰੂ ਨਾਨਕ ਦੇਵ ਜੀ ਦੀ ਮਹਾਨ ਪ੍ਰਤਿਭਾਸ਼ਾਲੀ ਸ਼ਖਸੀਅਤ ਦੀ ਯਾਦ ਦਿਵਾਉਂਦਾ ਇਹ ਕਾਲਜ ਸਭੇ ਸਾਂਝੀਵਾਲ ਸਦਾਇਣ, ਕੋਈ ਨਾ ਦਿਸੇ ਬਾਹਰਾ ਜੀਓ ਦਾ ਉਪਦੇਸ਼ ਦੇਣ ਵਾਲੇ ਗੁਰੂ ਸਾਹਿਬ ਵੱਲੋਂ ਪ੍ਰਚਾਰੇ ਮਨੁੱਖੀ ਪਿਆਰ ਤੇ ਸੇਵਾ ਦੇ ਸੁਨਹਿਰੀ ਆਦਰਸ਼ਾਂ ਨੂੰ ਵਿਦਿਆਰਥੀਆਂ ਤੱਕ ਪਹੁੰਚਾਉਣ ਲਈ ਯਤਨਸ਼ੀਲ ਹੈ। ਇਸ ਸੰਸਥਾ ਦਾ ਮਨੋਰਥ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੀ ਅਕਾਲ ਬਾਣੀ ਵਿੱਚ ਪ੍ਰੇਰਿਤ ਉੱਚੀ ਅਤੇ ਸੁੱਚੀ ਵਿਦਿਆ ਦਾ ਪ੍ਰਸਾਰ ਕਰਨਾ ਹੈ। ਇਸ ਦੇ 3 ਮੁੱਖ ਆਧਾਰ ਹਨ: ਸਮੁੱਚੀ ਮਾਨਵਤਾ ਦਾ ਕਲਿਆਣ, ਜਾਤ, ਜਨਮ ਅਤੇ ਧਰਮ ਦੇ ਵਿਤਕਰਿਆਂ ਤੋਂ ਮੁਕਤ ਸਰਵ ਸਾਂਝੇ ਸਮਾਜ ਦੀ ਸਥਾਪਨਾ ਅਤੇ ਸਰਬੱਤ ਦਾ ਭਲਾ। ਸਾਡੀ ਸੰਸਥਾ ਵਿੱਚ ਆਰਟਸ, ਸਾਇੰਸ, ਕੰਪਿਊਟਰ ਅਤੇ ਕਾਮਰਸ ਵਿੱਚ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਪੱਧਰ ਤੱਕ ਵਿੱਦਿਆ ਦੇਣ ਤੋਂ ਇਲਾਵਾ ਕਮਿਊਨੀਕੇਟਿਵ ਇੰਗਲਿਸ਼, ਜਰਨਲਿਜ਼ਮ ਅਤੇ ਬੈਂਕ ਮੈਨੇਜਮੈਂਟ ਦੇ ਐਡ-ਔਨ ਕੋਰਸ ਵੀ ਪੜ੍ਹਾਏ ਜਾਂਦੇ ਹਨ। ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੇ ਅਧੀਨ ਹੀ ਕਾਲਜ ਦੇ ਕਾਮਰਸ ਅਤੇ ਕੰਪਿਊਟਰ ਸਾਇੰਸ ਵਿਭਾਗਾਂ ਵੱਲੋਂ 9 ਕਿੱਤਾਮੁਖੀ ਕੋਰਸ ਵੀ ਸ਼ੁਰੂ ਕੀਤੇ ਗਏ ਹਨ। ਕਾਲਜ ਵੱਲੋਂ ਖੋਜ ਦੇ ਖੇਤਰ ਨੂੰ ਹੋਰ ਪ੍ਰਫੁੱਲਿਤ ਕਰਨ ਲਈ ਹੁਣ ਤੱਕ 150 ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਦੀਆਂ ਕਾਨਫਰੰਸਿਸ, ਸੈਮੀਨਾਰਸ, ਗੋਸ਼ਟੀਆਂ, ਵਰਕਸ਼ਾਪਸ ਦਾ ਵੱਖ-ਵੱਖ ਵਿਭਾਗਾਂ ਵੱਲੋਂ ਸਫਲਤਾਪੂਰਵਕ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਦੇਸ਼-ਵਿਦੇਸ਼ ਤੋਂ ਵਿਭਿੰਨ ਵਿਸ਼ਿਆਂ ਦੇ ਮਾਹਿਰ ਅਧਿਆਪਕਾਂ ਅਤੇ ਖੋਜਾਰਥੀਆਂ ਦੇ ਰੂਬਰੂ ਹੋ ਚੁੱਕੇ ਹਨ। ਇਨ੍ਹਾਂ ਅਕਾਦਮਿਕ ਗਤੀਵਿਧੀਆਂ ਵਿੱਚ ਪ੍ਰਸਤੁਤ ਹੋਏ ਖੋਜ ਪੱਤਰਾਂ ਨੂੰ ਹੁਣ ਤੱਕ 8 ਪੁਸਤਕਾਂ ਵਿੱਚ ਕਾਲਜ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਕਾਲਜ ਨੇ ਯੂਨੀਵਰਸਿਟੀ ਆਫ ਵੁਲਵਰਹੈਂਪਟਨ ਇੰਗਲੈਂਡ ਅਤੇ ਪੰਜਾਬ ਭਵਨ ਸਰੀ ਕੈਨੇਡਾ ਦੇ ਨਾਲ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨੂੰ ਪ੍ਰਫੁੱਲਿਤ ਕਰਨ ਲਈ MOU ਵੀ ਸਾਈਨ ਕੀਤੇ ਹਨ।
ਕਾਲਜ ਵਿੱਚ 2011 ਵਿੱਚ ਸਥਾਪਿਤ ਹੋਇਆ ਪ੍ਰਵਾਸੀ ਸਾਹਿਤ ਅਧਿਐਨ ਕੇਂਦਰ, ਜਿਸ ਦੇ ਕਿ ਡਾਕਟਰ SP ਸਿੰਘ ਜੀ ਸਰਪ੍ਰਸਤ ਹਨ, ਬਹੁਤ ਹੀ ਸਫਲਤਾਪੂਰਵਕ ਚੱਲ ਰਿਹਾ ਹੈ ਅਤੇ ਇਸ ਦੁਆਰਾ ਤ੍ਰੈਮਾਸਿਕ ਪੱਤਰ ਪ੍ਰਵਾਸ ਪ੍ਰਕਾਸ਼ਿਤ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਧਾਰਮਿਕ, ਆਰਥਿਕ, ਸਮਾਜਿਕ ਅਤੇ ਸੱਭਿਆਚਾਰਕ ਵਿਸ਼ਿਆਂ ਸੰਬੰਧੀ ਜਾਗਰੂਕ ਪੰਜਾਬੀ ਸਟੱਡੀਜ਼, ਸੈਂਟਰ ਫਾਰ ਇੰਗਲਿਸ਼ ਸਟੱਡੀਜ਼, ਸੈਂਟਰ ਫਾਰ ਬਿਜ਼ਨਸ ਸਟੱਡੀਜ਼, ਸੈਂਟਰ ਫਾਰ ਕੈਮੀਕਲ ਸਾਇੰਸ ਅਤੇ ਸੈਂਟਰ ਫਾਰ ਇਨਫੋਰਮੇਸ਼ਨ ਟੈਕਨੋਲੋਜੀ ਚਲਾਏ ਜਾ ਰਹੇ ਹਨ। ਅਜੋਕੇ ਸਮੇਂ ਦੀ ਸਭ ਤੋਂ ਵੱਧ ਗੰਭੀਰ ਸਮੱਸਿਆ ਵਾਤਾਵਰਣ ਪ੍ਰਦੂਸ਼ਣ ਨੂੰ ਘੱਟ ਕਰਨ ਲਈ ਪ੍ਰਿੰਸੀਪਲ ਡਾਕਟਰ ਰਵਿੰਦਰ ਸਿੰਘ ਜੀ ਦੀ ਸਹਿਯੋਗ ਅਗਵਾਈ ਅਧੀਨ ਕਾਲਜ ਦੇ ਅਧਿਆਪਕਾਂ ਅਤੇ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਵਾਤਾਵਰਣ ਪ੍ਰਤੀ ਸੁਚੇਤ ਕੀਤਾ ਜਾਂਦਾ ਹੈ ਅਤੇ ਹੁਣ ਤੱਕ ਕਾਲਜ ਵੱਲੋਂ ਅਨੇਕਾਂ ਹੀ ਰੁੱਖ ਇਸ ਉਦੇਸ਼ ਪੂਰਤੀ ਲਈ ਲਗਾਏ ਗਏ ਹਨ। ਇਸ ਵਾਈਫਾਈ ਕੈਂਪਸ ਦੇ ਵਿੱਚ 70 ਕਿਲੋਵਾਟ ਸੋਲਰ ਪਾਵਰ ਪਲਾਂਟ ਲਗਾਇਆ ਗਿਆ ਹੈ। ਅਤ ਆਧੁਨਿਕ ਸਹੂਲਤਾਂ ਵਾਲਾ ਆਡੀਟੋਰੀਅਮ ਅਤੇ ਗੁਰਦੁਆਰਾ ਸਾਹਿਬ ਕਾਲਜ ਦੀ ਸ਼ੋਭਾ ਵਿੱਚ ਹੋਰ ਵਾਧਾ ਕਰਦੇ ਹਨ। ਸਾਡੀ ਇਹ ਸੰਸਥਾ ਵਿਦਿਆਰਥੀਆਂ ਨੂੰ ਗਿਆਨ ਦੇ ਹਰ ਵਸੀਲੇ ਮੁਹੱਈਆ ਕਰਾਉਣ ਲਈ ਨਿਰੰਤਰ ਯਤਨਸ਼ੀਲ ਹੈ ਤਾਂ ਜੋ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਕੇ ਉਹਨਾਂ ਨੂੰ ਇੱਕ ਆਦਰਯੋਗ ਨਾਗਰਿਕ ਬਣਾਇਆ ਜਾਵੇ। Thank you for your patience. Now, beginning the insightful journey on the different perspectives of the book, The Rise of the Sikh Soldier, I would like to invite the Sikh Heritage Beyond Borders ਦੇ ਲੇਖਕ and award-winning dentist ਅਤੇ ਸੰਸਥਾਪਕ ਪੰਨੂ ਡੈਂਟਲ ਗਰੁੱਪ ਡਾਕਟਰ ਦਲਵੀਰ ਸਿੰਘ ਪੰਨੂ। 1947 ਦੀ ਭਾਰਤ-ਪਾਕਿਸਤਾਨ ਵੰਡ ਦੇ ਦੌਰਾਨ ਉਜਾੜੇ ਗਏ ਸਿੱਖ ਇਤਿਹਾਸਿਕ ਅਤੇ ਧਾਰਮਿਕ ਸਥਾਨਾਂ ਦੇ ਬਿਰਤਾਂਤਾਂ ਦਾ ਪਤਾ ਲਗਾਉਣ ਦੇ ਉਹਨਾਂ ਦੇ ਲੰਮੇ ਸਮੇਂ ਦੇ ਜਨੂਨ ਨੇ ਉਹਨਾਂ ਨੂੰ ਸਿੱਖ ਹੈਰੀਟੇਜ ਬਿਯੋਂਡ ਬਾਰਡਰਸ ਉੱਤੇ ਖੋਜ ਕਰਨ ਅਤੇ ਇਸ ਪੁਸਤਕ ਨੂੰ ਲਿਖਣ ਲਈ ਪ੍ਰੇਰਿਤ ਕੀਤਾ। ਆਪ ਜੀ ਦੀ ਇਹ ਕਿਤਾਬ ਸਿੱਖ ਵਿਰਾਸਤ ਲਈ ਇੱਕ ਮੀਲ ਪੱਥਰ ਦੇ ਸਮਾਨ ਹੈ, ਜਿਸ ਨੇ ਗਵਾ ਚੁੱਕੇ ਇਤਿਹਾਸ ਨੂੰ ਸੁਰੱਖਿਅਤ ਰੱਖਣ ਵਿੱਚ ਪ੍ਰਮੁੱਖ ਭੂਮਿਕਾ ਨਿਭਾਈ ਹੈ। ਸਿੱਖ ਇਤਿਹਾਸ ਦੇ ਇੱਕ ਮਹੱਤਵਪੂਰਨ ਪਹਿਲੂ ਨੂੰ ਦਰਸਾਉਂਦੀ ਗੁਰਿੰਦਰ ਸਿੰਘ ਮਾਨ ਜੀ ਦੀ ਪੁਸਤਕ ਨੂੰ ਮੇਰੀ ਬੇਨਤੀ ਹੈ ਕਿ ਆਪ ਜੀ ਆਪਣੇ ਸ਼ਬਦਾਂ ਵਿੱਚ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ। थैंक यू सो मच जी डॉक्टर मनदीप कौर रंधावा और मेरे वालों तमाम ਸਰੋਤਿਆਂ ਦਾ बहुत बहुत ਧੰਨਵਾਦ कि ਤੁਸੀਂ ਇੱਕ ਵਾਰ ਫਿਰ ਸਾਨੂੰ ਸੁਣ ਰਹੇ ਹੋ। और गुजरांवाला गुरु नानक खालसा कॉलेज लुधियाना ਦੇ ਸਮੂਹ ਸਟਾਫ, प्रोफेसर साहिबान, प्रिंसीपल साहब और प्रोफेसर सोच जी, सारे जिन्ने भी समूह पतवंत ते सज्जन, जिन्ने भी मैनेजमेंट कमेटी, इस बहुत ही हिस्टोरिक कॉलेज की जो भी मैं नाम सुनता मैनू गुजरांवाला अपना ट्रिप चेते आ जाता किन्नी बारी मैं गया। और खास करके कि तुसीं वो जिहड़ा नाम हैगा अगे कंटिन्यू कीता, मेरे लिए यही एक बड़ा इमोशनल अपने आप दे विच एक बड़ी इमोशनल चीज़ हैगी कि तुसीं जिहड़ा पाकिस्तान दे विच जिहड़ा नेम हैगा वो दैट इज द वन दैट यू हैव कंटिन्यूड। और डॉक्टर SP सिंह जी अपने प्रिंसीपल पल्ला जी, ਜਦੋਂ भी मौका मिलता है ਇਹ ਹਮੇਸ਼ਾ ਮੈਨੂੰ ਇਸ ਤਰ੍ਹਾਂ अपॉर्चुनिटी ਦਿੰਦੇ ਰਹਿੰਦੇ ਨੇ ਕਿ ਮੈਂ ਤੁਹਾਡੇ ਸਭ ਦੇ ਰੂਬਰੂ ਹੋ ਸਕਾਂ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅੱਜ ਦਾ ਜਿਹੜਾ ਟੌਪਿਕ ਹੈ ਮੇਰੇ ਲਈ ਬਹੁਤ ਹੀ ਇੰਪੋਰਟੈਂਟ ਹੈ ਕਿਉਂਕਿ ਗੁਰਿੰਦਰ ਮਾਨ ਜੀ ਬਹੁਤ ਹੀ ਹਾਈਲੀ ਰਿਸਪੈਕਟਡ ਆਥਰ ਨੇ ਜਿਨ੍ਹਾਂ ਨੂੰ ਮੈਂ ਬਹੁਤ ਸਾਲਾਂ ਤੋਂ ਫੋਲੋ ਕਰ ਰਿਹਾ। ਸੋ ਇਹਨਾਂ ਦੀ ਇਹ ਕਿਤਾਬ ਦੀ ਮੈਨੂੰ ਬਹੁਤ ਦੇਰ ਤੋਂ ਤਾਂਘ ਸੀ, ਉਡੀਕ ਸੀ। ਜਿਵੇਂ ਕਿ ਤੁਸੀਂ ਪਹਿਲਾਂ ਇੰਟਰੋਡਕਸ਼ਨ 'ਚ ਦੱਸ ਚੁੱਕੇ ਹੋ ਕਿ ਜਿਹੜਾ ਮੇਰਾ ਕੰਮ ਹੈਗਾ, ਮੇਰਾ ਜਿਹੜਾ ਜਨੂਨ ਹੈਗਾ ਉਹ ਪਾਕਿਸਤਾਨ ਵਿੱਚ ਜਿਹੜੇ ਪੁਰਾਣੇ ਸਿੱਖ ਹੈਰੀਟੇਜ ਵਿਰਾਸਤਾਂ ਨੇ ਉਹਨਾਂ ਨੂੰ ਲੱਭਣ ਦਾ ਹੈ। ਤੇ ਮੇਰੀ ਜਿਹੜੀ ਬੁੱਕ ਤੁਹਾਡੇ ਇਸ ਵੇਲੇ ਕੋਲ ਹੈਗੀ ਆ ਉਹ ਹਥਲਾ ਵੋਲੀਅਮ, ਉਹਦੇ ਵਿੱਚ ਮੈਂ ਗੁਰੂ ਸਾਹਿਬਾਨ ਦੀ ਹਿਸਟਰੀ ਉਹਨਾਂ ਦੇ ਨਾਲ ਰਿਲੇਟਡ ਜਿਹੜਾ ਹੈਗਾ ਕੰਮ ਕਰ ਚੁੱਕਾ। ਜਿਹੜਾ ਮੇਰਾ ਨੈਕਸਟ ਵੋਲੀਅਮ ਜਿਹਦੇ ਤੋਂ ਮੈਂ ਕੰਮ ਕਰ ਰਿਹਾ ਅੱਜ ਕੱਲ੍ਹ, ਜਿਹਦੀ ਮੇਰੇ ਕੋਲ ਡਾਕੂਮੈਂਟੇਸ਼ਨ ਹੋਈ ਹੈ, ਉਹ ਜ਼ਿਆਦਾਤਰ ਸਿੱਖ ਰਾਜ ਬਾਰੇ ਹੈ। ਉਹ ਸਾਰੀਆਂ ਜਗ੍ਹਾ ਜਿਨ੍ਹਾਂ ਦੇ ਬਾਰੇ ਮੈਂ ਡਾਕੂਮੈਂਟੇਸ਼ਨ ਕਰ ਚੁੱਕਾ, ਵੀਡੀਓਗ੍ਰਾਫੀ ਕਰ ਚੁੱਕਾ, ਫੋਟੋ ਕਰ ਚੁੱਕਾ। ਜਦੋਂ ਮੈਂ ਇਹ ਕਿਤਾਬ ਜਿਹੜੀ ਇਸ ਵੇਲੇ ਮੇਰੇ ਕੋਲ ਹੈ, ਦ ਰਾਈਜ਼ ਆਫ ਸਿੱਖ ਸੋਲਜਰ, ਗੁਰਿੰਦਰ ਮਾਨ ਜੀ ਦੀ ਬੁੱਕ ਹੈਗੀ, ਮੇਰੇ ਖਿਆਲ 'ਚ ਮਿਰਰ ਇਮੇਜ ਤੁਹਾਨੂੰ ਦਿਖ ਰਹੀ ਹੋਵੇਗੀ, ਆਈ ਐਮ ਨਾਟ ਸ਼ੋਰ। ਇਹ ਕਿਤਾਬ ਜਿਹਦੇ ਬਾਰੇ ਆਪਾਂ ਚਰਚਾ ਕਰਨ ਜਾ ਰਹੇ ਹਾਂ, ਇਸ ਕਿਤਾਬ ਦੇ ਵਿੱਚ ਮੈਂ ਜਦੋਂ ਉਹਨਾਂ ਘਟਨਾਵਾਂ ਬਾਰੇ ਇੰਨੀ ਡਿਟੇਲ 'ਚ ਪੜ੍ਹਿਆ ਜਿਨ੍ਹਾਂ ਦੇ ਉੱਪਰ ਮੈਂ ਜਾਂਦਾ ਸੀ, ਹੈਰੀਟੇਜ ਸਾਈਟ ਸੀ, ਮੈਂ ਵਿਜ਼ਿਟ ਕੀਤੀਆਂ, ਛੋਟੇ ਛੋਟੇ ਪੈਰਾਗ੍ਰਾਫ ਲਿਖੇ, ਯਕੀਨ ਜਾਣੋ ਮੇਰੇ ਲੂੰ ਕੰਡੇ ਖੜੇ ਹੋ ਗਏ। ਮੈਨੂੰ ਮਹਿਸੂਸ ਹੋਇਆ ਕਿ ਮੈਂ ਆਪਣੇ ਵੱਲੋਂ ਕਿੰਨਾ ਸੁਭਾਗਾ ਆ ਕਿ ਮੈਨੂੰ ਉਹ ਜਗ੍ਹਾ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਜਿੱਥੇ ਇੰਨੀਆਂ ਜ਼ਬਰਦਸਤ ਘਟਨਾਵਾਂ ਸਿੱਖ ਹਿਸਟਰੀ ਦੇ ਨਾਲ ਹੋਈਆਂ ਜਿਨ੍ਹਾਂ ਦੇ ਅਸੀਂ ਜਾਣਕਾਰ ਵੀ ਨਹੀਂ ਹਾਂ। ਮੈਂ ਪਿਛਲੇ 10 ਸਾਲਾਂ ਤੋਂ ਸਿੱਖ ਹਿਸਟਰੀ ਦੇ ਵਿੱਚ ਖੋਜ ਕਰ ਰਿਹਾ, ਮੇਰਾ ਸ਼ੌਂਕ ਹੈਗਾ ਇਹ। ਉਸਦੇ ਬਾਵਜੂਦ ਵੀ ਇਹਨਾਂ 'ਚ ਬਹੁਤ ਜ਼ਿਆਦਾ ਗੱਲਾਂ ਜਿਹੜੀਆਂ ਮੈਨੂੰ ਇਸ ਕਿਤਾਬ ਦੇ ਵਿੱਚ ਮਿਲੀਆਂ ਉਹਨਾਂ ਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਸੀ। ਔਰ ਇਸ ਕਰਕੇ ਮੈਂ ਤਹਿ ਦਿਲੋਂ ਗੁਰਿੰਦਰ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਪਤਾ ਲੱਗਦਾ ਹੈ ਕਿ ਕਿਤਾਬ ਲਿਖਣ ਵਾਸਤੇ ਬਹੁਤ ਲੰਬਾ ਸਮਾਂ ਲਗਾਇਆ
ਔਰ ਖਾਸ ਕਰਕੇ ਜਿਹੜੀਆਂ ਸਾਈਟੇਸ਼ਨਸ ਹੈਗੀਆਂ ਉਹਨਾਂ ਨੇ ਫੁੱਟ ਨੋਟਸ ਦੇ ਵਿੱਚ ਬਿਲਕੁਲ ਨਾਲ ਹੀ ਲਿਖੀਆਂ ਹੈ, ਤਾਂ ਕਿ ਮੇਰੇ ਵਰਗੇ ਨੂੰ ਹਮੇਸ਼ਾ ਜਗਿਆਸਾ ਹੁੰਦੀ ਹੈ ਕਿ ਇਹਨਾਂ ਨੇ ਟੌਪਿਕ ਕਿੱਥੋਂ ਲਿਆ ਹੈ, ਕਿਉਂਕਿ ਉਹਦੇ ਨਾਲ ਹੀ ਫਿਰ ਸਾਡੀ ਅੱਗੇ ਜਿਹੜਾ ਕੰਮ ਹੈਗਾ, ਅਸੀਂ ਜਿਹੜੇ ਸ਼ੌਕ ਵਜੋਂ ਹਿਸਟਰੀ ਪੜ੍ਹਦੇ ਹਾਂ, ਸਾਨੂੰ ਹੈਲਪ ਮਿਲ ਜਾਂਦੀ ਹੈ ਇਦਾਂ ਦੇ ਐਕੈਡਮਿਕ ਸਕਾਲਰਸ਼ਿਪ ਆਰਟੀਕਲਸ ਜਾਂ ਬੁੱਕਸ ਦੇ ਵਿੱਚੋਂ, ਤਾਂ ਕਿ ਅਸੀਂ ਆਪਣਾ ਕੰਮ ਜਿਹੜਾ ਹੈਗਾ ਥੋੜਾ ਅੱਗੇ ਆਸਾਨੀ ਨਾਲ ਵਧਾ ਸਕਦੇ ਹਾਂ। ਸੋ ਇਸ ਕਰਕੇ ਮੈਂ ਮਾਨ ਜੀ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦਾ। ਤੇ ਅੱਜ ਦਾ ਟੌਪਿਕ ਮੈਂ ਸ਼ੁਰੂ ਕਰਨ ਲੱਗਾ, ਜਿਹੜਾ ਕੁਝ ਗੱਲਾਂ ਮੈਨੂੰ ਇਸ ਕਿਤਾਬ ਦੇ ਵਿੱਚੋਂ ਜਚੀਆਂ ਨੇ ਉਹਨਾਂ ਬਾਰੇ, ਉਹਨਾਂ ਦੇ ਕੁਝ ਜਿਹੜੇ ਹੈਗੇ ਐਗਜ਼ਾਮਪਲਸ ਮੈਂ ਤੁਹਾਨੂੰ ਦੇਵਾਂਗਾ। ਤੇ ਮੈਂ ਪਰਸਨਲੀ ਇਹ ਫੀਲ ਕਰਦਾ ਕਿ ਜੋ ਕੋਈ ਵੀ ਸਿੱਖ ਵਿਦਵਾਨ, ਕੋਈ ਸਟੂਡੈਂਟ ਜਾਂ ਵੈਸੇ ਹੀ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਰਾਈਜ਼ ਆਫ ਦ ਸਿੱਖ ਸੋਲਜਰ, ਜਿਹੜਾ ਨਾਮ ਹੀ ਹੈਗਾ ਕਿ ਸਿੱਖ ਸੋਲਜਰ, ਜਿਹਨੂੰ ਆਪਾਂ ਕਹਿ ਲਓ ਕਿ ਵਾਰੀਅਰ, ਉਹਦੀ ਉਤਪੰਨਤਾ ਕਿਵੇਂ ਹੋਈ, ਉਹਦੀ ਸ਼ੁਰੂਆਤ ਕਿਵੇਂ ਹੋਈ, ਉਹਦੀ ਰਾਈਜ਼ ਕਿਵੇਂ ਹੋਈ, ਔਰ ਉਹਦਾ ਮੌਜੂਦਾ ਕਰੰਟ ਸਮੇਂ ਦੇ ਵਿੱਚ ਕੀ ਉਹਦਾ ਕੰਟੈਕਸਟ 'ਚ ਆਪਾਂ ਕਿਵੇਂ ਲੈ ਸਕਦੇ ਹਾਂ ਤਾਂ ਕਿ ਆਪਾਂ ਨੂੰ ਫਿਊਚਰ ਦੇ ਵਿੱਚ ਸੇਧ ਮਿਲ ਸਕੇ। ਆਈ ਥਿੰਕ ਦਿਸ ਬੁੱਕ ਇਜ਼ ਅ ਮਸਟ ਰੀਡ, ਇਟ ਸ਼ੁੱਡ ਬੀ ਇਨ ਐਵਰੀ ਸਿੱਖ ਹੋਲਡ। ਜਦੋਂ ਮੈਂ ਤੁਹਾਨੂੰ ਕੁਝ ਐਗਜ਼ਾਮਪਲਸ ਦਵਾਂਗਾ ਉਹ ਤੋਂ ਤੁਹਾਨੂੰ ਆਈਡੀਆ ਲੱਗੇਗਾ। ਜਦੋਂ ਆਪਾਂ ਨਾਰਮਲੀ ਬੁੱਕ ਦੀ ਸਟਾਰਟਿੰਗ ਹੀ ਕਰਦੇ ਹਾਂ, ਆਪਾਂ ਗੱਲ ਕਰਦੇ ਹਾਂ ਰਾਈਜ਼ ਆਫ ਸਿੱਖ ਸੋਲਜਰ, ਆਪਣਾ ਸਿੱਧਾ ਧਿਆਨ ਜਾਂਦਾ ਹੈ ਕਿ 6ਵੇਂ ਪਾਤਸ਼ਾਹੀ ਤੋਂ ਆਪਾਂ ਜਨਰਲੀ ਸ਼ੁਰੂ ਕਰਦੇ ਹੁੰਦੇ ਹਾਂ। ਕੋਈ ਵੀ ਟੌਪਿਕ, ਮੈਨੂੰ ਵੀ ਇਦਾਂ ਲੱਗਦਾ ਸੀ ਕਿ 6ਵੇਂ ਪਾਤਸ਼ਾਹੀ ਤੋਂ ਆਰਮੀ ਸਭ ਸ਼ੁਰੂ ਹੋਈ, ਪਰ ਗੁਰਿੰਦਰ ਮਾਨ ਜੀ ਨੇ ਬੜੀ ਇੱਕ ਇੰਟਰਸਟਿੰਗ ਚੀਜ਼ ਕੀਤੀ ਹੈ ਸਟਾਰਟਿੰਗ ਦੇ ਵਿੱਚ ਹੀ। ਉਹਨਾਂ ਨੇ ਇਹਦੀ ਜਿਹੜੀ ਸਟਾਰਟਿੰਗ ਹੈਗੀ ਆ, ਉਹਨੇ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਸਾਰੇ ਗੁਰੂ ਸਾਹਿਬ ਜੀ ਉਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀ ਜੋਤ ਨੇ, ਉਹਨਾਂ ਨੇ ਉਹਨਾਂ ਦਾ ਵਿਊ ਪੁਆਇੰਟ ਲੱਗੇ ਜਿਹੜੀ ਹੈਗੀ ਹੈ ਸਿੱਖੀ ਚਲਾਈ ਹੈ। ਸੋ ਦ ਰਾਈਜ਼ ਆਫ ਸਿੱਖ ਸੋਲਜਰ, ਹੀ starts it right from first Guru Sahib, Guru Nanak Dev Ji, very interestingly, where he says Guru Nanak rebuked Babur and composed verses to show his discontent. While the Guru is known for traveling to many corners of the world, but his household philosophy has been neglected. So ਇੱਥੋਂ ਮਾਨ ਸਾਹਿਬ ਸ਼ੁਰੂ ਕਰਦੇ ਨੇ ਕਿ ਜਿਹੜੀ ਗੁਰੂ ਮਹਾਰਾਜ ਨੇ ਕੱਲੀਆਂ ਸਿੱਖਿਆਵਾਂ ਨਹੀਂ ਦਿੱਤੀਆਂ, ਉਹਨਾਂ ਨੇ ਆਪਣੀ ਘਰ ਗ੍ਰਸਥੀ ਦੇ ਵਿੱਚ ਰਹਿ ਕੇ ਇਹ ਸਾਰਾ ਕੰਮ ਕੀਤਾ ਹੈ। So that is in itself, it's a type of warriorship. It's very different than the other yogis and sons which were, you know, roaming around in the jungles or away from the society, shunning the society. So that was the first thing he's including, that is the same concept. He used the word, even Gurinder Manji used the word Meri Piri right here in the next sentence without waiting for the topic to go to 6th Guru Sahib. That is very interesting, very touching, and it does make a lot of sense. ਕਿਉਂਕਿ ਗੁਰੂ ਸਾਹਿਬਾਨ ਆਪਾਂ ਇਦਾਂ ਹੀ ਗੱਲ ਕਰਦੇ ਹਾਂ, 6ਵਾਂ ਨਾਨਕ, 5ਵੇਂ ਨਾਨਕ, 7ਵੇਂ ਨਾਨਕ, ਇਦਾਂ ਕਰਕੇ ਹੀ ਸਿੱਖ ਟ੍ਰੈਡੀਸ਼ਨ ਦੇ ਵਿੱਚ ਆਪਾਂ ਬਾਕੀ ਗੁਰੂ ਸਾਹਿਬ ਦਾ ਨਾਮ ਲੈਂਦੇ ਹਾਂ। ਸੋ he exactly started the same, the rise of Sikh soldier from Sri Guru Nanak Dev Ji based on his ਬਾਬਰ ਬਾਣੀ, ਜਿੱਥੇ ਉਹਨਾਂ ਨੇ ਐਂਪਰਰ ਬਾਬਰ ਨੂੰ ਜਿਹੜਾ ਹੈਗਾ ਉਹ ਵੰਗਾਰਿਆ ਸੀ। ਉਸ ਤੋਂ ਅੱਗੇ ਜਾ ਕੇ 5ਵੇਂ ਗੁਰੂ ਸਾਹਿਬ ਤੱਕ ਜਾਂਦੇ ਨੇ। ਉਹਨਾਂ ਦੇ ਵਿੱਚ ਇੱਕ ਆਪਣੇ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਕੋਟ ਫਤਿਹ ਖਾਨ ਦੇ ਵਿੱਚ, ਬਹੁਤ ਵੱਡਾ ਗੁਰਦੁਆਰਾ, ਬਹੁਤ ਵੱਡਾ ਗੁੰਬਦ ਹੈ, ਉਹਦੇ ਅੰਦਰ ਪੂਰੇ ਫੁੱਲ ਸਾਈਜ਼ ਪੋਰਟਰੇਟ ਲੱਗੇ ਹੋਏ ਨੇ। ਕਿਹੜੇ ਸਿੱਖਾਂ ਦੇ ਪੋਰਟਰੇਟ ਨੇ? ਉਹਨਾਂ ਦੇ ਨਾਮ ਨੇ ਭਾਈ ਪਰਾਗਾ, ਭਾਈ ਜੈਤਾ, ਭਾਈ ਬੰਨੂ, ਭਾਈ ਪ੍ਰਤਾਪ। ਇਹ ਜਦੋਂ ਮੈਂ ਦੇਖਦਾ ਹੁੰਦਾ ਸੀ ਮੈਂ ਕਹਿਣਾ ਵੀ ਇਹ ਸਿੱਖ ਕੌਣ ਨੇ? ਇਹ ਅਸੀਂ ਰੈਗੂਲਰ ਆਪਣੀ ਸਾਖੀਆਂ 'ਚ ਸਿੱਖ ਪੜ੍ਹਦੇ ਨਹੀਂ ਹੈ। ਵੇਅਰ ਆਰ ਥੀਸ ਕਰੈਕਟਰਸ ਫਰੋਮ? Then I was doing further research. I found some of them, some details in Bhai Gurdas Ji Wara, and I was still not able to write much about those characters. Still, I find this particular book right in front of me, where he associates them that these are Sikhs of Panjve Guru. And interestingly, he gives further detail in the footnote about Bhai Ganga Sehgal, कि Bhai Ganga Sehgal, ਜਿਹੜੇ ਕਿ 5ਵੇਂ ਪਾਤਸ਼ਾਹੀ ਦੇ ਸਿੱਖ ਹੈਗੇ ਆ, he was first in the Mughal army. Now, when we are talking about the army, that means he's a warrior, he's a Yoda. That means during the 5th Guru's time, the recruitment had already started for people who are into the warfare or some sort of defense, or like, you know, something is starting there. It's not just all people who are doing Simran part, but there are other people also getting involved in the Sikh folds who are getting recruited from the Mughal army. And Bhai Ganga Sehgal is a very good example. And I'm so glad that Dr. Mann has given his further detail in the footnotes. ਇਹਨਾਂ ਵਿੱਚ ਨਾਮ ਆਉਂਦਾ ਭਾਈ ਪਰਾਗਾ। ਭਾਈ ਪਰਾਗਾ ਪਿੰਡ ਕਰਿਆਲ ਦੇ ਰਹਿਣ ਵਾਲੇ ਨੇ, ਉਹਨਾਂ ਦੀ ਜਗ੍ਹਾ ਹਾਲੇ ਵੀ ਉੱਥੇ ਮਸ਼ਹੂਰ ਹੈ। ਇੰਨੀਆਂ ਉਹ ਜਗ੍ਹਾ ਦੇ ਉੱਤੇ ਮੈਂ ਗਿਆ ਹੋਇਆ ਜਾਂ ਵਿਜ਼ਿਟ ਕੀਤਾ ਹੋਇਆ, ਜਦੋਂ ਮੈਂ ਇਹ ਨਾਮ ਪੜ੍ਹਦਾ ਮੈਨੂੰ ਹੁਣ ਮਹਿਸੂਸ ਹੁੰਦਾ ਕਿ ਮਤਲਬ what a amazing heritage we all have been working on. ਇਹਨਾਂ ਚੋਂ ਅੱਗੇ ਜਿਹੜੀ ਇਹਨਾਂ ਦੀ ਅੱਗੇ ਪੀੜ੍ਹੀ ਹੈਗੀ, ਉਹਦੇ ਵਿੱਚ ਭਾਈ ਸਤੀਦਾਸ ਜੀ, ਮਤੀਦਾਸ ਜੀ ਹੋਏ ਨੇ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਜਿੰਨੇ ਵੀ ਬੁੱਕ ਕੀਪਿੰਗ ਰੈਕਰਡਸ ਵਾਲੇ ਦੀਵਾਨ ਸੀਗੇ, they all come from ਭਾਈ ਪਰਾਗਾ. So they were basically Mohyal Brahmins of that area that converted into Sikhism, but that's all started from Panjve Guru. That's what this particular book helped me to understood. And then he takes that to Sheme Guru Pasha. ਉਹਨਾਂ ਦਾ ਆਪਾਂ ਨੂੰ ਪਤਾ ਹੈ ਕਿ ਉਹਨਾਂ ਦੇ ਵੇਲੇ ਉਹ ਕਲਗੀ ਸਜਾਉਣ ਲੱਗੇ. So that's how Gurinder is associating.
एंड ਜਿਹੜੀ ਆਪਣੀ ਵਾਰ ਦੀ ਸਕਿੱਲਸ ਦੀ ਜਿਹੜੀ ਹੈਗੀ ਆ ਉਹ ਸ਼ੁਰੂ ਕਰਦੇ ਆ, ਕੁਝ ਜਿਹੜੀ ਟ੍ਰੇਨਿੰਗ ਹੈਗੀ ਉਹ ਸਟਾਰਟ ਹੁੰਦੀ ਹੈ। ਦੈਨ 10ਵੇਂ ਪਾਤਸ਼ਾਹੀ ਦੀ ਉਹਨਾਂ ਦੇ ਕੋਲ ਸ਼ਸਤਰ ਵਿਦਿਆ ਸੀ, ਉਹਨਾਂ ਨੇ ਰਣਜੀਤ ਨਗਾੜਾ ਸ਼ੁਰੂ ਕੀਤਾ। ਐਂਡ ਦੈਨ ਉਹ ਐਮੂਨੀਸ਼ਨ ਫੈਕਟਰੀ ਦੀ ਵੀ ਗੱਲ ਕਰਦੇ ਆ ਜਿਹੜੀ ਅਨੰਦਪੁਰ ਸਾਹਿਬ ਸੀਗੀ। ਦੈਟ ਇਜ਼ ਵੈਰੀ ਇੰਪੋਰਟੈਂਟ ਕਿਉਂਕਿ ਆਲੇ ਦੁਆਲੇ ਪਹਾੜੀ ਰਾਜੇ ਹੈਗੇ ਆ, ਉਧਰ ਮੁਗਲ ਸਾਮਰਾਜ ਜਿਹੜਾ ਆਪਾਂ ਨੂੰ ਪਤਾ ਔਰੰਗਜ਼ੇਬ ਹੀ ਇਜ਼ trying to expand his territory, he is very busy with Maratha conflicts and all. So to setting up an ammunition factory in itself, it's a very big statement, and you know, this is first time I'm getting it from this particular book by Gurinder Mann. ਇਹ ਜਿਹੜੀਆਂ ਗੱਲਾਂ ਮੈਂ ਦੱਸ ਰਿਹਾ, these are some of the excerpt from this particular book. ਇਹ ਜਿਹੜੀਆਂ ਮੈਂ ਗੱਲਾਂ ਆਪਣੇ ਸਰੋਤਿਆਂ ਨੂੰ ਦੱਸ ਰਿਹਾ, ਮੈਂ ਜੋ ਇਸ ਕਿਤਾਬ ਵਿੱਚੋਂ ਕੁਝ ਗੱਲਾਂ, ਕਿਉਂਕਿ ਟੌਪਿਕ ਮੈਨੂੰ ਸਿਰਫ 20 ਮਿੰਟ ਮਿਲੇ ਨੇ, ਇਸ ਕਿਤਾਬ ਤੇ ਗੱਲ ਕਰਨੀ ਹੋਵੇ ਤਾਂ ਮੈਨੂੰ ਲੱਗਦਾ 20 ਦਿਨ ਵੀ ਥੋੜੇ ਨੇ ਜੇ ਆਪਾਂ ਨੂੰ ਡਿਟੇਲ ਕਰੀਏ। ਸੋ ਆਮ ਜਸਟ ਟ੍ਰਾਈਂਗ ਟੂ ਗਿਵ few things which I think might interest some of the readers, especially the students, to include this book in your summer vacation list. ਜੇ ਤੁਹਾਨੂੰ ਛੁੱਟੀਆਂ ਹੈਗੀਆਂ ਨੇ ਅਗਲੇ 2 ਮਹੀਨੇ, ਤੁਸੀਂ ਕੁਝ ਪੜ੍ਹਨਾ ਚਾਹੁੰਦੇ ਹੋ, I think that's what you should be getting. ਇਸ ਦੇ ਨਾਲ ਹੀ ਪਹਿਲੀ ਕਿਤਾਬ ਦੇ ਵਿੱਚ ਜਿਹੜੀ ਤਸਵੀਰ ਆਉਂਦੀ ਹੈ ਬੜੀ ਇੰਟਰਸਟਿੰਗ ਹੈ, ਪੋਰਟਰੇਟ ਆਫ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। I'll just show the readers right here. ਇਸ ਦੇ ਨਾਲ ਜਿਹੜੀ ਚੀਜ਼ ਲਿਖੀ ਹੋਈ ਹੈ ਉਹ ਲਿਖਿਆ ਹੋਇਆ ਸਰਵ ਸਿਧਾਂਤ ਵਾਕੂਦਾਮਨੀ। ਇਹ ਜਦੋਂ ਨਾਮ ਹੈਗਾ ਪਤਾ ਲੱਗ ਜਾਂਦਾ ਸੰਸਕ੍ਰਿਤ ਦਾ ਨੇਮ ਹੈਗਾ, ਐਂਡ ਫਸਟ ਆਈ ਡਿਡਨਟ ਗੈਟ ਇਟ, ਲਾਈਕ ਯੂ ਨੋ what is this name, ਮੈਨੂੰ ਕੋਈ ਸਮਝ ਨਹੀਂ ਆਈ ਵੀ ਤਸਵੀਰ ਦੇ ਵਿੱਚ ਕੋਈ, ਜਦੋਂ ਮੈਂ ਇਹਦੀ ਟ੍ਰਾਂਸਲੇਸ਼ਨ ਕਰਕੇ ਦੇਖੀ it was about astronomy, ਮੈਨੂੰ ਕੁਝ ਲੱਗਾ ਵੀ ਕੋਈ ਗੱਲ ਜੀ, I thought maybe it's a mistake or something, but I will come back to this point that it was not a mistake, you know, it was my mistake that I couldn't get this one. But when I go to some another chapter in next 10 minutes, then I will come back to what is the purpose of this portrait of Guru Gobind Singh Ji, right in that is the first portrait he has given in this book. So us to baad he goes, this all was in the introduction of the book, you know, before the book starts he's building the basis, the foundation before the actual Sikh warriors, as we say, that starts warriorship as it starts after the demise of Guru Gobind Singh Ji Maharaj. So this all he included in the intro part about the Sikh gurus and building the concept of Sikh warriors in there. So ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੱਲ ਕਰਦੇ ਹਾਂ, ਆਪਾਂ ਬੰਦਾ ਬਹਾਦਰ ਦਾ ਆਪਾਂ ਨੂੰ ਪਤਾ ਹੈ ਕਿ ਬਹੁਤ ਥੋੜਾ ਸਮਾਂ ਉਹਨਾਂ ਨੇ ਜਿਹੜਾ ਸੀ ਉਹਨਾਂ ਨੇ ਵਾਗਡੋਰ ਸੰਭਾਲੀ, ਐਂਡ ਦੈਟ ਟਾਈਮ ਪੂਰੀ ਜਿਹੜੀ ਸਿੱਖ ਮਿਲਟਰੀ ਸੀਗੀ ਉਹ ਪੂਰੀ ਵੈਲ ਫਾਰਮ ਜਿਹੜੀ ਹੋ ਚੁੱਕੀ ਸੀ। ਉਸ ਤੋਂ ਬਾਅਦ ਡਾਇਰੈਕਟਲੀ ਵੀ ਗੋ ਟੂ ਨਵਾਬ ਕਪੂਰ ਸਿੰਘ, ਬਟ ਆਈ ਲਰਨਡ ਆਫ ਅ ਵੈਰੀ ਇੰਟਰਸਟਿੰਗ ਕਰੈਕਟਰ ਦਰਬਾਰਾ ਸਿੰਘ। ਇਟ ਵਾਸ ਵੈਰੀ ਸ਼ਾਰਟ, but this is the first time I learned about this character, and I am so thankful to Gurinder ji for bringing these small things into the limelight, because otherwise they stay just as unsung heroes. ਸੋ ਇਹਨਾਂ ਕਿਤਾਬਾਂ ਦੇ ਨਾਲ ਆਪਾਂ ਨੂੰ ਉਹ ਚੀਜ਼ਾਂ ਉਭਾਰਨ ਚ ਬਹੁਤ ਹੈਲਪ ਮਿਲਦੀ ਹੈ ਇਸ ਕਿਤਾਬ ਦੇ ਨਾਲ, ਜਿਹੜੀਆਂ ਅਦਰਵਾਈਜ਼ ਕਹਿ ਲਓ ਪਈ ਸਮੇਂ ਨੇ ਅਣਗੌਲੀਆਂ ਕਰ ਦਿੱਤੀਆਂ। ਜੱਸਾ ਸਿੰਘ ਆਹਲੂਵਾਲੀਆ ਦੇ ਚੈਪਟਰ ਦੇ ਵਿੱਚ ਸਟਾਰਟਿੰਗ ਚ ਉਹ ਗੱਲ ਕਰਦੇ ਨੇ ਗੁਰਿੰਦਰ ਜੀ ਕਿ ਉਹਨਾਂ ਦੀ ਸਮਾਧੀ ਜਿਹੜੀ ਹੈਗੀ ਆ ਉਹ ਗੁਰਦੁਆਰਾ ਬਾਬਾ ਅਟਲ ਦੇ ਨਾਲ ਹੈਗੀ ਆ, ਵਿਦਿਨ ਦਾ ਪ੍ਰਸਿੰਕਟ ਆਫ ਹਰਿਮੰਦਰ ਸਾਹਿਬ। ਪਰ ਨੀਚੇ ਆਪਣੇ ਫੁੱਟ ਨੋਟਸ ਚ ਲਿਖਦੇ ਨੇ ਕਿ ਸਮਾਧੀ ਇਜ਼ ਨੋ ਲੋਂਗਰ ਦੇਅਰ, it must have been destroyed, presumably part of improvements of Harmandir Sahib. Much damage has been undertaken. ਇਹ ਜਦੋਂ ਮੈਨੂੰ ਲਾਈਨ ਲੱਗੀ ਪੜ੍ਹੀ, ਮੈਨੂੰ ਇਦਾਂ ਲੱਗਿਆ ਕਿ ਸ਼ਾਇਦ ਗੁਰਿੰਦਰ ਜੀ ਨੇ ਮਤਲਬ yes, the samadhi used to be inside the main parikrama. It was damaged, of course, but actually it was transferred to another place. I thought it was a mistake, genuine mistake by Gurinder ji, that he didn't know that it was moved to another place. But when I go towards the end of this chapter, he clarified it. He says that the privilege of this samadhi being possession with the precinct of Harmandir complex in Mandir, and ode footnotes book the chapter the end ch likhde ne ho, this is near the shrine of Baba Atal and next to Jassa Singh's mentor Nawab Kapoor Singh. These are rarely recognized by the congregation, as with many other important aspects of Harmandir complex. So though in the chapter of the book, you know, he's writing they got destroyed, pata nahi kithe chali gayiyan, but in another paragraph in the same chapter he clarifies that samadh of Jassa Singh Ahluwalia, which is very important, I would say, monument of Sikh history, actually it was moved away. You know, a lot of things happened during Singh Sabha Leher, all these things moved away due to, jida Gurinder ji ne bhi mention kita, due to lack of heritage or something. ਪਰ ਇੱਥੇ ਥੋੜਾ ਜਿਹਾ ਕ੍ਰੋਨੋਲੋਜੀਕਲੀ ਮੈਨੂੰ ਇਹ ਭੁਲੇਖਾ ਪਿਆ ਸੀਗਾ, ਕਿਉਂਕਿ ਜੋ ਆਪਾਂ ਚੈਪਟਰ ਵੀ ਆਰ ਗੋਇੰਗ ਈਅਰ ਬਾਈ ਈਅਰ ਜੱਸਾ ਸਿੰਘ ਆਹਲੂਵਾਲੀਆ, ਸੋ that was a little
I would say hiccup I felt regarding that particular point. ਜੱਸਾ ਸਿੰਘ ਆਹਲੂਵਾਲੀਆ ਦੇ ਚੈਪਟਰ ਦੇ ਵਿੱਚ ਉਹ ਬਹੁਤ ਡਿਟੇਲ ਦੇ ਵਿੱਚ ਜਾਂਦੇ ਨੇ। ਜੱਸਾ ਸਿੰਘ ਆਹਲੂਵਾਲੀਆ ਦਾ ਕਿਰਦਾਰ ਬਹੁਤ ਵੱਡਾ ਹੈ। ਉਹਨਾਂ ਦੀ ਸਾਰੀ ਜਿਹੜੀ ਦਾਸਤਾਨ ਹੈਗੀ ਉਹਦੇ ਵਿੱਚ ਜਿੱਥੇ ਵੀ ਮੈਂ ਕਿਤੇ ਸਾਰੀ ਕਿਤਾਬ 'ਚ ਨੋਟ ਕੀਤਾ ਕਿ ਗੁਰਿੰਦਰ ਜੀ ਨੂੰ ਜਦੋਂ ਵੀ ਕਦੀ ਮੌਕਾ ਮਿਲਿਆ he has not missed to take some quotes or get more little bit into ਦਸਮ ਗ੍ਰੰਥ because that is his field of research, that's what he has worked a lot. ਇੱਥੇ ਵੀ ਉਹ ਜਦੋਂ ਗੱਲ ਕਰਦੇ ਨੇ ਕਿ ਦਲ ਖਾਲਸਾ ਜਿਹੜਾ ਸੀਗਾ ਸਰਬੱਤ ਖਾਲਸਾ ਸੀ ਉਹ ਦੀਵਾਲੀ ਐਂਡ ਦੁਸ਼ਹਿਰੇ ਨੂੰ ਮਨਾਇਆ ਜਾਂਦਾ ਸੀ ਐਂਡ that time he tells ਕਿ ਜਿਹੜਾ ਦੁਸ਼ਹਿਰਾ ਸੀ ਉਹ ਜਦੋਂ ਸਿੰਘ ਸਭਾ ਲਹਿਰ ਆਈਆਂ ਜਾਂ ਮੁੜ ਕੇ ਸਿੱਖ ਰਿਫਾਰਮ ਮੂਵਮੈਂਟਸ ਆਈਆਂ ਉਸ ਤੋਂ ਬਾਅਦ ਦੁਸ਼ਹਿਰਾ ਸੀ ਜਿਹੜਾ ਕੱਟ ਹੋ ਗਿਆ and then he writes that Guru Gobind Singh Ji reinterpreted the passive nature of the story and instilled the military ethos of what the story was missing. See the composition Ram Avatar Dasam Granth. That just tells of Gurinder Ji's interest. That is always in the back of his mind. He tries to relate that with this very interesting topic with a scholarly touch. ਅੱਗੇ ਜਾ ਕੇ ਜੱਸਾ ਸਿੰਘ ਆਹਲੂਵਾਲੀਆ ਜੀ ਦੀਆਂ ਜਿਹੜੀਆਂ ਵੱਡੀਆਂ ਕੰਟਰੀਬਿਊਸ਼ਨਸ ਨੇ ਉਹਨਾਂ ਵਿੱਚੋਂ ਇੱਕ ਬੜੀ ਇੰਟਰਸਟਿੰਗ ਜਿਹੜੀ ਮੈਨੂੰ ਗੱਲ ਹੈ ਇਹਨਾਂ ਨੇ ਕੈਚ ਕੀਤੀ ਉਹ ਲੱਗਦੀ ਹੈ ਕਿ ਬਹੁਤ ਹੀ ਇੰਟਰਸਟਿੰਗ ਗੱਲ ਹੈ ਸਾਰੇ ਸਟੂਡੈਂਟਸ ਤੇ ਸੁਣਨ ਵਾਲੀ ਹੈ। ਅਦੀਨਾ ਬੇਗ ਜਿਹੜਾ ਕਿ ਜਲੰਧਰ ਦਾ ਫੌਜਦਾਰ ਸੀ ਉਹ ਕਦੀ ਸਿੱਖਾਂ ਦੀ ਅਥਾਰਟੀ ਮੰਨ ਲੈਂਦਾ ਸੀ ਕਦੀ ਨਹੀਂ ਮੰਨਦਾ ਸੀ। ਇੱਕ ਵਾਰੀ ਜਦੋਂ ਉੱਥੇ ਜਿਹੜਾ ਸੀ ਅਫਗਾਨਾਂ ਦਾ ਹਮਲਾ ਹੋਇਆ ਤੇ ਉਹਨੇ ਸਿੱਖਾਂ ਨੂੰ ਤੇ ਮਰਾਠਿਆਂ ਨੂੰ ਆਪਣੇ ਨਾਲ ਰਲਾਇਆ। 1758 ਦੀ ਗੱਲ ਹੈ। ਦੇਖੋ ਕਿੰਨੀ ਇੰਟਰਸਟਿੰਗ ਗੱਲ ਹੈ। ਹੁਣ ਕਈ ਵਾਰੀ ਆਪਾਂ ਗੱਲ ਕਰਦੇ ਰਹਿੰਦੇ ਹਾਂ ਸਿੱਖਾਂ ਦੀ ਤੇ ਮੁਗਲਾਂ ਦੀ ਲੜਾਈ ਆਪਾਂ ਭੁੱਲ ਜਾਂਦੇ ਹਾਂ ਕਿ ਮੁਗਲ ਤੇ ਅਫਗਾਨ ਵੀ ਆਪਸ ਚ ਲੜਦੇ ਹੁੰਦੇ ਸੀਗੇ। these are two separate parties, they were enemies of each other most of the time, Mughals and Afghans. ਇਸ ਵੇਲੇ ਜਿਹੜਾ ਅਦੀਨਾ ਬੇਗ ਸੀ ਇਹਨੇ ਅਫਗਾਨਾਂ ਦੇ ਨਾਲ ਲੜਾਈ ਕਰਨ ਲਈ ਸਿੱਖਾਂ ਨੂੰ ਆਪਣੇ ਨਾਲ ਰਲਾਇਆ ਤੇ ਮਰਾਠਿਆਂ ਨੂੰ ਆਪਣੇ ਨਾਲ ਲੜਾਇਆ। ਉਸ ਲੜਾਈ ਵਿੱਚ ਇਹਨਾਂ ਦੀ ਜਿੱਤ ਪ੍ਰਾਪਤ ਹੋਈ। ਜਿਹੜੇ ਸਿੱਖ ਸੀ ਉਹਨਾਂ ਨੇ ਜਿਹੜੇ ਅਫਗਾਨ ਫੜ ਲਏ ਤੇ ਕੁਝ ਮਹੀਨੇ ਪਹਿਲਾਂ ਹੀ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਤੇ ਹਮਲਾ ਕਰਕੇ ਉਹਦਾ ਨੁਕਸਾਨ ਕੀਤਾ ਸੀ ਉਹਦੀ ਸਫਾਈ ਉਹਨਾਂ ਨੇ ਉਹਨਾਂ ਤੋਂ ਲੋਕਾਂ ਤੋਂ ਕਰਵਾਈ ਜਿਹੜੇ ਕਿ ਇਸ ਜਥੇ ਨੇ ਮੁੜ ਕੇ ਕਾਬੂ ਕਰ ਲਏ। ਇਸ ਵੇਲੇ ਜਿਹੜੀ ਇਹ ਜਿੱਤ ਹੋਈ ਮਰਾਠਿਆਂ ਦੀ ਸਿੱਖਾਂ ਦੀ ਤੇ ਅਦੀਨਾ ਬੇਗ ਦੀ ਇਹ ਤੋਂ ਬਾਅਦ ਇੱਕ ਬਹੁਤ ਸੁਨਹਿਰੀ ਮੌਕਾ ਗੁਰਿੰਦਰ ਜੀ ਨੇ ਲਿਖਿਆ ਹੈ। ਉਹ ਕਹਿੰਦੇ ਵੀ ਇਹ ਮੌਕਾ ਸੀ ਜਿਹਦੇ ਨਾਲ ਕਿ ਹਿੰਦੁਸਤਾਨੀ ਨੇਸ਼ਨ ਬਿਲਡਿੰਗ ਐਂਡ ਮੈਟਰੀਮੋਨੀ 'ਚ ਹੈਲਪ ਹੋ ਸਕਦੀ ਸੀ। ਪਰ ਜਿਹੜੇ ਮਰਾਠੇ ਸੀ ਉਹਨਾਂ ਨੇ ਸਿੱਖਾਂ ਦੀ ਲਿਆਕਤ ਤੇ ਸ਼ੱਕ ਕੀਤਾ। ਉਹਨਾਂ ਨੂੰ ਕੋਈ ਏਦਾਂ ਲੱਗਾ ਨਹੀਂ ਵੀ ਜਿਹੜੇ ਸਿੱਖ ਹੈਗੇ ਆ ਪੰਜਾਬ ਦੀ ਵਧੀਆ ਵਾਗਡੋਰ ਸੰਭਾਲ ਸਕਦੇ ਆ। ਉਹਨਾਂ ਨੇ ਸਗੋਂ ਚੁੱਕ ਕੇ ਜਿਹੜਾ ਲਾਹੌਰ ਸੀ ਉਹ ਵੀ ਅਦੀਨਾ ਬੇਗ ਨੂੰ ਦੇ ਕੇ ਤੇ ਮੁੜ ਕੇ ਜਿਹੜੇ ਮਰਾਠੇ ਵਾਪਸ ਮੁੜ ਗਏ। ਇਸ ਕਰਕੇ ਸਿੱਖਾਂ ਨੂੰ ਬੜਾ ਗੁੱਸਾ ਲੱਗਾ ਵੀ ਅਸੀਂ ਤੇ ਮਰਾਠਿਆਂ ਦੀ ਹੈਲਪ ਕੀਤੀ ਸੀ। ਤੇ ਬਹੁਤ ਹੀ ਵਧੀਆ ਉਹਨਾਂ ਨੇ ਲਾਈਨ ਕੀਤੀ ਹੈ ਵੀ that left a distrust between the Sikhs and the Marathas and as a result no such alliance was ever undertaken again, much to the detriment of the Hindustani nation building and matrimony. I think that line is ਬਾਕਮਾਲ ਦੀ ਲਾਈਨ ਤੁਸੀਂ ਲਿਖਿਆ ਗੁਰਿੰਦਰ ਜੀ। ਬਹੁਤ ਹਿਸਟੋਰਿਕ ਟਰੁੱਥ ਹੈਗਾ। ਮੁੜ ਕੇ ਇਹ ਦੋ ਤਾਕਤਾਂ ਜਿਹੜੀਆਂ ਆਪਣੇ ਆਪ 'ਚ ਵੱਡੀਆਂ ਤਾਕਤਾਂ ਸੀਗੀਆਂ ਇਹ ਇਕੱਠੀਆਂ ਨਹੀਂ ਹੋ ਸਕੀਆਂ ਉਸ ਸ਼ੱਕ ਦੀ ਵਜ੍ਹਾ ਨਾਲ ਜਾਂ ਕਹਿ ਲਓ ਵੀ ਮਰਾਠਿਆਂ ਵੱਲੋਂ ਅੰਡਰ ਐਸਟੀਮੇਟ ਕਰਨ ਦੀ ਵਜ੍ਹਾ ਦੇ ਨਾਲ। ਮੈਂ ਤਾਂ ਕਹੂੰਗਾ ਜਿਹੜਾ ਉਹਨਾਂ ਨੇ ਇਹਨਾਂ ਤੇ ਯਕੀਨ ਨਹੀਂ ਕੀਤਾ। ਉਸ ਤੋਂ ਬਾਅਦ ਬੜੀ ਇੰਟਰਸਟਿੰਗ ਇੱਕ ਮੈਨੂੰ ਗੱਲ ਹੋਰ ਨੈਕਸਟ ਪੈਰਾਗ੍ਰਾਫ 'ਚ ਲੱਗੀ। 1759 ਦੀ ਗੱਲ ਹੈ। ਇਹ ਮੇਰੇ ਆਪਣੇ ਇਲਾਕੇ ਦੀ ਗੱਲ ਹੈ। ਮੇਰਾ ਪਿੰਡ ਮਾਲਪੁਰ ਦੇ ਕੋਲ ਹੈ ਫਰਾਲਾ। ਇਹ ਦੱਸਦੇ ਨੇ ਕਿ ਮਾਲਪੁਰ ਦੇ ਲਾਗੇ ਹੁਸ਼ਿਆਰਪੁਰ ਦੇ ਲਾਗੇ ਵੀ ਅਫਗਾਨਾਂ ਨੇ ਜਦੋਂ ਹਮਲਾ ਕੀਤਾ। ਮੈਂ ਕਈ ਵਾਰੀ ਸੋਚਦਾ ਹੁੰਦਾ ਸਾਰੀਆਂ ਲੜਾਈਆਂ ਇੱਧਰ ਮਾਝੇ 'ਚ ਮਾਲਵੇ 'ਚ ਹੀ ਹੁੰਦੀਆਂ ਰਹੀਆਂ ਸਾਡੇ ਪਿੰਡਾਂ ਨੂੰ ਕੋਈ ਲੜਾਈ ਲੜੂਈ ਹੋਈ ਨਹੀਂ। ਸੋ ਇਹ ਬੜਾ ਵਧੀਆ ਜ਼ਿਕਰ ਕਰਦੇ ਨੇ ਕਿ ਇਹ ਜਿਹੜਾ ਮਾਲਪੁਰ ਹੁਸ਼ਿਆਰਪੁਰ ਦਾ ਇਲਾਕਾ ਹੈਗਾ ਇੱਥੇ ਵੀ ਅਦੀਨਾ ਬੇਗ ਨੂੰ ਜੱਸਾ ਸਿੰਘ ਆਹਲੂਵਾਲੀਆ ਨੇ ਬੜੀ ਟ੍ਰਿਬਿਊਟ ਪੇਸ਼ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਮਾਲਪੁਰ ਦੀ ਜਿਹੜੀ ਲੜਾਈ ਸੀ ਉਹਦੇ ਵਿੱਚ ਅਫਗਾਨਾਂ ਨੂੰ ਦੂਰ ਰੱਖਿਆ। ਇਹ ਜਿਹੜੀ ਲੜਾਈ ਸੀਗੀ ਇੱਥੇ ਜਿਹੜੇ ਕਰਤਾਰਪੁਰ ਵਾਲੇ ਵਡਭਾਗ ਸਿੰਘ ਜੀ ਨੇ ਤੁਸੀਂ ਸੁਣਿਆ ਨੇ ਵਡਭਾਗ ਸਿੰਘ ਬਾਬਾ ਜੀ ਦਾ ਨਾਮ ਸੁਣਿਆ ਹੋਣਾ। ਉਹਨਾਂ ਨੇ ਵੀ ਸਪੋਰਟ ਕੀਤੀ ਤੇ ਉਹਨਾਂ ਦੇ ਨਾਲ ਪੰਜਗੜ੍ਹ ਵਾਲੇ ਜਿਹੜੇ ਖਾਲਸਾ ਚੀਫ ਸ਼ਾਮ ਸਿੰਘ ਸੀਗੇ ਜਿਨ੍ਹਾਂ ਨੇ ਮੁੜ ਕੇ ਕਰੋੜੀ ਸਿੰਘਪੁਰ ਮਿਸਲ ਜਿਹੜੀ ਸੀ ਉਹ ਬਣਾਈ। ਤੇ ਨਾਲ ਗੁਰਿੰਦਰ ਜੀ ਇਹ ਦੱਸਣਾ ਨਹੀਂ ਭੁੱਲਦੇ ਕਿ ਆਈ ਆਲਸੋ ਬਿਲੋਂਗ ਟੂ ਦਿਸ ਪਾਰਟ ਆਫ ਦਾ ਪੰਜਾਬ। ਦੇਖੋ ਜਿਹੜਾ ਆਥਰ ਹੈਗਾ ਉਹ ਇੰਗਲੈਂਡ 'ਚ ਬੈਠਾ। ਆਈ ਐਮ ਨਾਟ ਸ਼ੋਰ, ਆਈ ਥਿੰਕ ਹੀ ਵਾਜ਼ ਮੋਸਟ ਪ੍ਰੋਬਬਲੀ ਗੁਰਿੰਦਰ ਜੀ ਦਾ ਸ਼ਾਇਦ ਬਰਥ ਵੀ ਇੰਗਲੈਂਡ ਦਾ ਹੋਇਆ ਹੋਵੇ, but I'm not sure, but he's there for his early childhood for sure. But still he does not forget his ancestral village in that part of Punjab, and he writes this battle seems to have been forgotten. See, that's ਉਹ ਅੰਦਰੋਂ ਦਰਦ ਜਾਗਦਾ ਹੈ ਮਤਲਬ ਆਪਣੇ ਇਲਾਕੇ ਦੇ ਲਈ ਆਪਣੇ ਬਜ਼ੁਰਗਾਂ ਦੇ ਲਈ ਕਿਉਂਕਿ ਉਹ ਜਦੋਂ ਇਸ ਬਾਰੇ ਰਿਸਰਚ ਕਰਦੇ ਹੋਣਗੇ ਉਹਨਾਂ ਨੂੰ ਲੱਗਦਾ ਹੋਏਗਾ ਕਿ ਇਹ ਮੇਰੇ ਬਜ਼ੁਰਗਾਂ ਦਾ ਵੀ ਪਿੰਡ ਇਸ ਜਿਹੜੀ ਹੈਗੀ ਉਹ ਬੈਲਟ ਦੇ ਵਿੱਚ ਲਿਖਦਾ ਹੈ। And he is not hesitant to mention it in the footnote. That just connects the reader more at a personal level with the author. Like we are talking to a human person. We are not just dealing with the statistics from a survey book. We are dealing with someone who is putting it down the story as he's walking through this.
ਅੱਗੇ ਜਾ ਕੇ ਜਸਟ ਸਿੰਘ ਆਹਲੂਵਾਲੀਆ ਦੇ ਚੈਪਟਰ ਤੋਂ ਬਾਅਦ ਲੈਟਸ ਗੋ ਟੂ ਦ ਨੈਕਸਟ ਚੈਪਟਰ। ਮੈਂ ਕੁਝ ਇਹ ਜਿਹੜੇ ਨੋਟਸ ਹੈਗੇ ਬੁੱਕਸ 'ਚ ਲਿਖੇ ਹੋਏ ਆ, ਸੋ ਸੌਰੀ ਆਮ ਸਕਿਪਿੰਗ ਦ ਪੇजेस ਫਰਮ ਹਿਸ ਬੁੱਕ ਐਜ਼ ਆਮ ਰੀਡਿੰਗ। ਆਈ ਡਿਡ ਨਾਟ ਗੈਟ ਅ ਚਾਂਸ ਟੂ ਰਾਈਟ ਔਨ ਸਮ ਅਦਰ ਪੇਪਰ। ਇਹਦੇ ਵਿੱਚ ਨੈਕਸਟ ਹੀ ਗੋਜ਼ ਟੂ ਚੜਤ ਸਿੰਘ। ਚੜਤ ਸਿੰਘ ਬਹੁਤ ਕਰੈਕਟਰ ਇੰਟਰਸਟਿੰਗ ਹੈ। ਮੇਰਾ ਸਾਰਾ ਕੰਮ ਇਹ ਗੁਜਰਾਂਵਾਲਾ ਏਰੀਆ ਦੇ ਉਹਦੇ ਵਿੱਚ ਰਿਹਾ, ਸੋ ਚੜਤ ਸਿੰਘ ਜੀ ਦਾ ਨਾਮ ਡਾਇਰੈਕਟ ਆ ਜਾਂਦਾ। ਹੀ ਇਜ਼ ਦ ਗ੍ਰੈਂਡਫਾਦਰ ਆਫ ਮਹਾਰਾਜਾ ਰਣਜੀਤ ਸਿੰਘ। ਸੋ ਉਹਦੀ ਜਿਹੜੀ ਇੰਟਰਸਟਿੰਗ ਸਟੋਰੀ ਸ਼ੁਰੂ ਕਰਦੇ ਨੇ ਉਸ ਚੈਪਟਰ ਦੀ, ਹੀ ਸਟਾਰਟ ਆਲ ਦੈਟ ਵੇ ਫਰੋਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਹਦੇ ਵਿੱਚ ਉਹ ਗੱਲ ਕਰਦੇ ਨੇ ਇੱਕ ਬੁੱਧ ਸਿੰਘ। ਜਿਹੜੇ ਬੁੱਧ ਸਿੰਘ ਹੋਏ ਨੇ ਉਹਨਾਂ ਦੇ ਦੋ ਬੱਚੇ ਨੇ, ਨੌਦ ਸਿੰਘ ਤੇ ਚੰਦਾ ਸਿੰਘ। ਜਿਹੜੇ ਨੌਦ ਸਿੰਘ ਨੇ ਇਹ ਸ਼ੁਕਰ ਚੱਕੀਆ ਨੇ, ਉਹਨਾਂ ਦਾ ਪਿੰਡ ਸ਼ੁਕਰ ਚੱਕ ਪਿੰਡ ਹੈਗਾ ਅੰਮ੍ਰਿਤਸਰ ਦੇ ਵਿੱਚ, ਜ਼ਿਲ੍ਹੇ 'ਚ ਜਿੱਥੇ ਉਹਨਾਂ ਦਾ ਜਨਮ ਹੋਇਆ। ਤੇ ਚੰਦਾ ਸਿੰਘ ਜਿਹੜੇ ਕਿ ਸੰਧਨਵਾਲੀਆ ਪਿੰਡ 'ਚ ਜਾ ਕੇ ਸੈਟਲ ਹੋਏ ਨੇ, ਜਿਹੜਾ ਹੁਣ ਸਿਆਲਕੋਟ ਜ਼ਿਲ੍ਹੇ ਦੇ ਵਿੱਚ ਹੈਗਾ। ਸੋ ਇਹ ਜਿਹੜੀਆਂ ਦੋ ਬ੍ਰਾਂਚਿਸ ਨੇ, ਨੌਦ ਸਿੰਘ ਤੇ ਚੰਦਾ ਸਿੰਘ, ਇਹਨਾਂ ਦਾ ਬਹੁਤ ਇੰਪੋਰਟੈਂਟ ਰੋਲ ਹੈਗਾ ਸਿੱਖ ਹਿਸਟਰੀ ਦੇ ਵਿੱਚ। ਜਦੋਂ ਇਹਨਾਂ ਦੀ ਡੈਥ ਹੁੰਦੀ ਹੈ ਨੌਦ ਸਿੰਘ ਜੀ ਦੀ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਮਿਸਲ ਸੀ ਉਹ ਚੜਤ ਸਿੰਘ ਜੀ ਜਿਹੜੀ ਉਹ ਸੰਭਾਲਦੇ ਆ। ਔਰ ਉਸ ਤੋਂ ਬਾਅਦ ਜਦੋਂ ਚੜਤ ਸਿੰਘ ਜੀ ਇਹ ਜਿਹੜੀ ਮਿਸਲ ਹੈਗੀ ਹੈ ਸਿੰਘਪੁਰੀਆ, ਉਹ ਸਟਾਰਟਿੰਗ ਈਅਰਸ ਦੇ ਵਿੱਚ, ਦੇਖੋ ਜਿਹੜੀ ਮਿਸਲਾਂ ਹੈਗੀਆਂ ਉਸ ਵੇਲੇ ਇਹਨਾਂ ਦੀ ਆਪਸ ਵਿੱਚ ਵੀ ਲੜਾਈ ਕਹਿ ਲਓ ਵੀ ਉਹ ਸਟਾਰਟਿੰਗ ਸ਼ੁਰੂ ਹੋ ਚੁੱਕੀ ਹੈ ਸਾਰੇ ਜ਼ਿਲ੍ਹੇ ਵਾਈਜ਼। ਜਦੋਂ ਹੁਣ ਕਹਿ ਲਓ ਵੀ ਆਪਣੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹੇ ਹੈਗੇ ਨੇ, ਇਵੇਂ ਹੀ ਜਿਹੜੀਆਂ ਸਿੱਖ ਮਿਸਲਾਂ ਹੈਗੀਆਂ, ਸਿੱਖ ਡਿਫਰੈਂਟ ਗਰੁੱਪਸ ਹੈਗੇ, ਸਾਰਿਆਂ ਦਾ ਆਪਣਾ ਕਬਜ਼ਾ ਹੋ ਗਿਆ। ਮੁਗਲ ਸੀ ਜਿਹੜੇ ਭੱਜ ਗਏ ਨੇ, ਅਫਗਾਨ ਵੀ ਕਦੀ ਆਉਂਦੇ ਨੇ ਚਲੇ ਗਏ ਨੇ। ਪੰਜਾਬ ਵਾਜ਼ ਆਲਮੋਸਟ ਕੋਈ ਐਡਮਿਨਿਸਟ੍ਰੇਸ਼ਨ ਰਹੀ ਨਹੀਂ ਸੀਗੀ 40-50 ਸਾਲ। ਉਸ ਵੇਲੇ ਜਿਹੜੇ ਸਿੱਖ ਮਿਸਲਾਂ ਸੀ ਇਹਨਾਂ ਦਾ ਉਭਾਰ ਹੋਣਾ ਸ਼ੁਰੂ ਹੋਇਆ, ਤੇ ਆਪਸ ਦੇ ਵਿੱਚ ਵੀ ਇਹਨਾਂ ਦੀ ਆਪਸ ਵਿੱਚ ਜਿਹੜੀ ਖੈਬੜਬਾਜ਼ੀ ਹੁੰਦੀ ਰਹਿੰਦੀ ਸੀ। ਪਰ ਜਿਹੜੀ ਸਟਾਰਟਿੰਗ ਹੈਗੀ ਆ, ਗੁਰਿੰਦਰ ਜੀ ਦੱਸਦੇ ਆ ਕਿ ਜਿਹੜੀ ਪਹਿਲੀ ਕੈਂਪੇਨ ਸੀ ਚੜਤ ਸਿੰਘ ਦੀ, ਦੈਟ ਵਾਜ਼ ਇਨ ਯੂਨੀਸਨ ਵਿਦ ਜੈ ਸਿੰਘ ਕਨਈਆ। ਹੁਣ ਕਨਈਆ ਕੀ ਹੈ, ਮਤਲਬ ਕਨਈਆ ਲੱਗਦਾ ਇਹਦਾ ਨਾਮ ਸ਼ਾਇਦ ਕਨਈਆ ਕਾਨਾ ਪਿੰਡ ਹੈਗਾ ਲਾਹੌਰ ਦੇ ਕੋਲ ਹੀ, ਕਾਨਾ ਕਾਛਾ ਕਰਕੇ ਕਿਹਾ ਜਾਂਦਾ। ਉੱਥੇ ਆਪਣੇ ਨਾਮਧਾਰੀ ਗੁਰਦੁਆਰਾ ਵੀ ਬਹੁਤ ਵੱਡਾ ਹੈਗਾ, ਹਾਲੇ ਵੀ ਉਹਦੇ ਰੂਇਨਸ ਉਸ ਪਿੰਡ ਦੇ ਵਿੱਚ ਹੈਗੇ ਆ। ਸੋ ਕਾਨਾ ਇਜ਼ ਅ ਵਿਲੇਜ ਨੀਅਰ ਲਾਹੌਰ, ਇਟਸ ਅਬਾਊਟ ਆਈ ਥਿੰਕ 20 ਕਿਲੋਮੀਟਰਸ ਔਰ ਸੋ, ਜਿੱਥੋਂ ਦੇ ਇਹ ਸੀਗੇ ਜੈ ਸਿੰਘ ਜੀ ਕਨਈਆ ਆਫ ਕਨਈਆ ਮਿਸਲ। ਉਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਕੈਂਪੇਨ ਸ਼ੁਰੂ ਕੀਤੀਆਂ। ਐਂਡ ਗੁਰਿੰਦਰ ਜੀ ਇਜ਼ ਨਾਟ ਹੈਜ਼ੀਟੈਂਟ ਟੂ ਯੂਜ਼ ਦ ਵਰਡ, they together plundered the area near Lahore, because that's what used to happen. You know, these are missile holders, so landlord ne, you know, ek duje di jagah fad ke ਉਹਨਾਂ ਤੇ ਕਬਜ਼ਾ ਕਰ ਲੈਣਾ, ਮਤਲਬ that's what all the looting also used to happen. And he is quoting it from some very historic documentation, giving the citation properly, that he's not, you know, minting his words. He's capturing from very authentic data. Right next on the same page in the footnotes, that really helps us to see, ਕਿਉਂਕਿ ਮੈਨੂੰ ਜਦੋਂ ਵੀ ਕੋਈ ਲਾਈਨ ਕਹਿ ਲਓ ਪਈ ਸ਼ੱਕੀ ਜੀ ਲੱਗਦੀ ਹੁੰਦੀ, ਮੈਂ ਹਮੇਸ਼ਾ ਦੇਖਦਾ ਵੀ ਆਥਰ ਨੇ ਉਹ ਲਾਈਨ ਕਿੱਥੋਂ ਲਈ ਹੈ। ਐਂਡ ਹੀ ਹੈਜ਼ ਗਿਵਨ ਦੈਟ ਸੋ ਮਚ ਇਨ ਡਿਟੇਲ that really helps us tremendously. ਜਸਟ ਸਿੰਘ ਆਹਲੂਵਾਲੀਆ ਦੀ ਉਹ ਜਿਹੜੀ ਡਿਟੇਲ ਹੈਗੀ, ਜਿਹੜੀ ਵਹੀਰ ਨੂੰ ਉਹਨਾਂ ਨੇ ਬਚਾਇਆ ਸੀ। ਵਹੀਰ ਹੁੰਦੀ ਹੈ ਜਿਹੜਾ ਕਿ ਮਤਲਬ ਇੱਕ ਪੂਰਾ ਬੱਚਿਆਂ ਦੀ, ਬਜ਼ੁਰਗਾਂ ਦੀ, ਲੇਡੀਜ਼ ਦੇ ਇੱਕ ਬਹੁਤ ਵੱਡਾ ਗਰੁੱਪ ਸੀ, ਬਹੁਤ ਵੱਡਾ ਕਾਫਲਾ ਸੀਗਾ। ਜਦੋਂ ਆਪਣਾ ਵੱਡਾ ਘੱਲੂਘਾਰਾ ਹੋਇਆ, ਉਹਦੇ ਵਿੱਚ ਵਹੀਰ ਵਰਡ ਬਹੁਤ ਯੂਜ਼ ਕੀਤਾ ਜਾਂਦਾ। ਉਹਨੂੰ ਕਾਰਵਾਂ ਜਿਹੜਾ ਸੀਗਾ ਸਿੱਖਾਂ ਦਾ, ਉਹ ਵਹੀਰ ਨੂੰ ਬਚਾਉਣ ਦੇ ਵਿੱਚ ਜਸਟ ਸਿੰਘ ਆਹਲੂਵਾਲੀਆ ਦਾ ਜੋ ਰੋਲ ਹੈਗਾ, ਉਹਦੀ ਜਿੰਨੀ ਬਿਊਟੀਫੁਲ ਡਿਸਕ੍ਰਿਪਸ਼ਨ ਕਹਿ ਲਓ ਵੀ 3D ਬਣਾ ਕੇ ਇਹਨਾਂ ਨੇ ਆਪਣੀ ਚੈਪਟਰ ਦੇ ਵਿੱਚ ਕੀਤੀ ਹੈ, ਮੈਂ ਅੱਜ ਤੱਕ ਨਹੀਂ ਨੋਟ ਕੀਤੀ। ਮੈਂ ਪੂਰਾ ਤੁਹਾਨੂੰ ਡਿਟੇਲ ਨਹੀਂ ਦੱਸ ਸਕਦਾ। ਉਹਦੇ ਵਿੱਚ ਸਾਰਾ ਇਹ ਜਿਹੜੀ ਹੈਗੀ ਡਿਟੇਲ ਦੱਸਦੇ ਨਾਲ ਕਿ ਜਿਹੜਾ ਚੜਤ ਸਿੰਘ ਸੀ ਉਹਨੇ ਕਿਵੇਂ ਉਹਨਾਂ ਦੇ ਨਾਲ ਹੈਲਪ ਕੀਤੀ। ਸੋ ਚੜਤ ਸਿੰਘ ਦਾ ਜਿਹੜਾ ਕਰੈਕਟਰ ਸੀਗਾ ਇਸ ਘਟਨਾ ਤੋਂ ਬਾਅਦ ਜਿਹੜਾ ਸੀ ਬਹੁਤ ਜ਼ਿਆਦਾ ਉੱਭਰ ਗਿਆ, ਤੇ ਜਿਹੜੀਆਂ ਬਾਕੀ ਮਿਸਲਾਂ ਵਾਲੇ ਸੀ ਉਹਨਾਂ ਦੇ ਵਿੱਚ ਇਹਨਾਂ ਦੇ ਜਿਹੜਾ ਸੀ ਮਾਣ ਆਦਰ ਬਹੁਤ ਜ਼ਿਆਦਾ ਵੱਧ ਗਿਆ। ਉਹਦੇ ਵਿੱਚ ਕੀ ਹੋਇਆ ਕਿ ਇੱਕ ਵਾਰੀ ਹਰੀ ਸਿੰਘ ਭੰਗੀ, ਉਹ 1763 ਦੀ ਗੱਲ ਸੁਣਾਉਂਦੇ ਆ, ਆਪਣਾ ਸ਼ਹਿਰ ਕਸੂਰ ਬੁੱਲੇ ਸ਼ਾਹ ਮਸ਼ਹੂਰ ਹੈ, ਬਹੁਤ ਸਾਰੇ ਦੋਸਤ ਜਿਹੜੇ ਪਾਕਿਸਤਾਨ ਜਾਂਦੇ ਆ ਜ਼ਰੂਰ ਕਸੂਰ ਜਾਂਦੇ ਆ। ਹੁਣ ਜਦੋਂ ਕਸੂਰ ਜਾਵਾਂਗੇ ਤਾਂ ਆਹ ਸਟੋਰੀ ਜ਼ਰੂਰ ਯਾਦ ਆਏਗੀ ਜਿਹੜੀ ਗੁਰਿੰਦਰ ਮਾਨ ਜੀ ਨੇ ਇਸ ਕਿਤਾਬ ਦੇ ਵਿੱਚ ਲਿਖੀ ਹੈ। ਉਹ ਲਿਖਦੇ ਵੀ ਕਸੂਰ ਦੇ ਇਲਾਕੇ ਦੇ ਵਿੱਚ ਇੱਕ ਬ੍ਰਾਹਮਣ ਔਰਤ ਸੀ, ਉਹਨੂੰ ਕੱਢ ਕੇ ਲੈ ਗਏ, ਤੇ ਉਹਨੇ ਜਿਹੜਾ ਸੀ ਕੰਪਲੇਂਟ ਕੀਤੀ ਹਰੀ ਸਿੰਘ ਭੰਗੀ ਨੂੰ। ਹਰੀ ਸਿੰਘ ਭੰਗੀ ਉਹਨੂੰ ਛਡਾਉਣਾ ਚਾਹੁੰਦਾ ਸੀ, ਬਚਾਉਣਾ ਚਾਹੁੰਦਾ ਸੀ, ਪਰ ਉਹਦੇ ਕੋਲ ਨੂਮੈਰੀਕਲ ਡਿਸਐਡਵਾਂਟੇਜ ਸੀ, ਇੰਨੀ ਫੌਜ ਹੈ ਨਹੀਂ ਸੀ। ਸੋ ਹੀ ਟੁੱਕ ਦ ਹੈਲਪ ਆਫ ਚੜਤ ਸਿੰਘ। ਚੜਤ ਸਿੰਘ ਨੇ ਉਹਦੀ ਹੈਲਪ ਕੀਤੀ, ਤੇ ਦੋਵਾਂ ਨੇ ਇਕੱਠਿਆਂ ਨੇ ਮਿਲ ਕੇ ਜਿਹੜਾ ਸੀ ਇਹ ਕਸੂਰ ਦੇ ਉੱਤੇ ਕਬਜ਼ਾ ਕੀਤਾ, ਉਸ ਲੇਡੀ ਨੂੰ ਆਜ਼ਾਦ ਕਰਵਾਇਆ। ਤੇ ਉਹ ਜਿਹੜੀ ਸੀ ਉਹ ਬ੍ਰਾਹਮਣ ਲੇਡੀ ਸੀ, ਉਹਨੂੰ ਮੁੜ ਕੇ ਜਿਹੜਾ ਹੈਗਾ ਆਪਾਂ ਆਪਣੀ ਫੈਮਿਲੀਜ਼ ਨੂੰ ਦਿੱਤਾ ਗਿਆ। ਆਪਾਂ ਕਈ ਵਾਰੀ ਅੱਜ ਕੱਲ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਸੁਣਦੇ ਰਹਿੰਦੇ ਆ ਕਿ ਸਿੱਖਾਂ ਨੇ ਹਿੰਦੂ ਲੇਡੀਜ਼ ਨੂੰ ਬਚਾਇਆ, ਬ੍ਰਾਹਮਣਾਂ ਨੂੰ ਬਚਾਇਆ, ਔਰ ਕਈ ਲੋਕੀ ਇਹਦੇ ਤੇ ਕਰਦੇ ਕੁਐਸਚਨ ਕਰਦੇ ਰਹਿੰਦੇ ਵੀ ਕਿੰਨੀ ਤਰੀਕ ਨੂੰ ਛਡਾਇਆ। But this book has so many examples of exactly same thing on the same topic that I think there is no question that can be left behind after you read this, that how it happened, exactly happened. This book includes multiple incidences of that with proper references, I would say. So that was about Chart Singh. Chart Singh ji ਦੀ ਇੱਕ ਹੋਰ ਬੜੀ ਇੰਟਰਸਟਿੰਗ ਆਪਾਂ ਨੂੰ ਪਤਾ ਹੈ ਕਿ ਜਿਹੜਾ ਰੋਹਤਾਸ ਕਿਲਾ ਹੈਗਾ,
ਉੱਥੇ ਉਹਨਾਂ ਦੀ ਵੱਡੀ ਲੜਾਈ ਹੋਈ, ਜਿਹਦੇ ਬਿਲਕੁਲ ਨਾਲ ਹੀ ਗੁਰਦੁਆਰਾ ਚੋਆ ਸਾਹਿਬ ਹੈਗਾ ਆ। ਬਹੁਤ ਸਿੱਖ ਸੰਗਤਾਂ ਹੁਣ ਜਾ ਕੇ ਗੁਰਦੁਆਰਾ ਸਾਹਿਬ ਦਰਸ਼ਨ ਵੀ ਕਰਦੀਆਂ। ਉਹ ਜਿਹੜਾ ਰੋਹਤਾਸ ਕਿਲਾ ਹੈਗਾ, ਉੱਥੋਂ ਸਰ ਬੁਲੰਦ ਖਾਨ ਜਿਹੜਾ ਕਿ ਉੱਥੇ ਦਾ ਉਸ ਵੇਲੇ ਫੌਜਦਾਰ ਸੀਗਾ, ਉਹਦਾ ਚਾਚਾ ਸੀ ਉਹ ਆਪਣਾ ਅਹਿਮਦ ਅਬਦਾਲੀ ਦਾ ਮੇਰੇ ਖਿਆਲ ਚ, ਉਹਨੂੰ ਜਿਹੜਾ ਸੀ ਉਹ ਫੜ ਲਿਆ, ਮੁੜ ਕੇ ਕੁਝ ਦੇਰ ਬਾਅਦ ਛੱਡ ਦਿੱਤਾ। that also built a lot of credibility and area under control of ਚੜਤ ਸਿੰਘ। ਇਹ ਜਿਹੜਾ ਇਲਾਕਾ ਸੀ ਮੁੜ ਕੇ ਜਿਹੜਾ ਨੇੜੇ ਪਿੰਡੀ ਦਦਨ ਖਾਨ, ਉੱਥੇ ਬਹੁਤ ਸਿੱਖ ਹਵੇਲੀਆਂ ਹੁਣ ਹੈਗੀਆਂ। ਇਹ ਸਾਰਾ ਜਿਹੜਾ ਇਲਾਕਾ ਸੀ ਚੱਕਵਾਲ ਦੇ ਆਲੇ ਦੁਆਲੇ ਦਾ, ਇੱਥੇ ਜਿਹੜੀ ਸਿੱਖ ਕਹਿ ਲਓ ਪਈ ਇਨਫਲਕਸ ਹੋਣ ਲੱਗਾ, ਸਿੱਖਾਂ ਦੀ ਜਿਹੜੀ ਪਕੜ ਹੋਣ ਲੱਗੀ, that happened during this time from ਚੜਤ ਸਿੰਘ। ਇੱਥੇ ਹੀ ਪਹਿਲੀ ਵਾਰੀ ਜਿਹੜਾ ਜ਼ਿਕਰ ਆਉਂਦਾ ਹੈ ਗੁਰਿੰਦਰ ਜੀ ਦੇ ਬੁੱਕ ਦੇ ਵਿੱਚ ਜਾਂ ਇਤਿਹਾਸ ਦੇ ਵਿੱਚ ਕਹਿ ਲਓ, ਸਿੱਖ ਹਿਸਟਰੀ ਵਿੱਚ, ਉਹ ਜਿਹੜਾ ਚੜਤ ਸਿੰਘ ਤੇ ਭੰਗੀ ਜਿਹੜੇ ਪਹਿਲਾਂ ਦੋਸਤੀ ਸੀਗੀ, ਇੱਥੇ ਉਹਨਾਂ ਦੀ ਆਪਸ ਵਿੱਚ ਇੱਕ ਲੜਾਈ ਦਾ ਜ਼ਿਕਰ ਆਉਂਦਾ ਹੈ ਡਿਊਰਿੰਗ ਏ ਫੈਮਿਲੀ ਡਿਸਪਿਊਟ ਇਨ ਜੰਮੂ। ਹੁਣ ਜਿਹੜੀ ਸਿੱਖ ਹਿਸਟਰੀ ਉਹ ਜਾ ਕੇ ਜੰਮੂ ਦੇ ਨਾਲ ਜੁੜਨ ਲੱਗੀ ਹੈ। ਜਦੋਂ ਆਪਾਂ ਕਈ ਵਾਰੀ ਹੁਣ ਕਹਿੰਦੇ ਆ ਫਿਰ ਸੋਸ਼ਲ ਮੀਡੀਆ ਤੇ, ਹਾਂਜੀ ਜਿਹੜਾ ਇਹ ਜੰਮੂ ਕਸ਼ਮੀਰ ਹੈ ਇਹ ਸਿੱਖਾਂ ਨੇ ਹਿੰਦੁਸਤਾਨ ਨੂੰ ਦਵਾਇਆ, ਇਹਦੀ ਜਿਹੜੀ ਬਿਗਨਿੰਗ ਹੈਗੀ ਉਹ ਹੁਣ ਹੁੰਦੀ ਹੈ ਇਸ ਵੇਲੇ when these all Misls they are trying to support each other and they have some family affiliations with each other, ਸਾਰਿਆਂ ਦੇ ਇੱਕ ਦੂਜੇ 'ਚ ਵਿਆਹ ਹੋਏ ਨੇ। ਔਰ ਉਹ ਉੱਥੇ ਜਿਹੜੀਆਂ ਸਾਲਟ ਮਾਈਨਸ ਨੇ ਖਿਓੜਾ ਤੇ ਮਿਆਣੀ, ਹਾਲੇ ਵੀ ਉੱਥੇ ਦੀ ਸਾਲਟ ਮਾਈਨਸ ਬਹੁਤ ਮਸ਼ਹੂਰ ਨੇ। ਆਫ ਕੋਰਸ ਉੱਥੋਂ ਰੈਵਨਿਊ ਆਉਂਦਾ, ਉੱਥੇ ਰੈਵਨਿਊ ਦੇ ਲਈ ਦੋਹਾਂ ਦਾ ਆਪਸ ਵਿੱਚ ਰੱਪੜ ਪੈ ਗਿਆ। ਉਹ ਹੈਗੇ ਤਾਂ ਦੋਸਤ ਸੀਗੇ ਪਰ ਦੇ ਆਲ ਵਾਂਟਡ ਟੂ ਗੈਟ ਦਾ ਇਨਫਲੂਐਂਸ ਔਨ। ਜਿਵੇਂ ਹੁਣ ਕੋਈ ਵੀ ਵੱਡੀ ਚੀਜ਼ ਆਉਂਦੀ ਹੈ ਇਲਾਕੇ ਦੇ ਵਿੱਚ ਸੇਮ ਦੇ ਵਿੱਚ ਆ ਗਈ, ਫਿਰ ਦੋਨੋਂ ਮਿਸਲਾਂ ਦਾ ਧਿਆਨ ਉੱਧਰ ਹੋ ਜਾਂਦਾ ਕਿ ਇਹ ਤਾਂ ਸਾਡਾ ਤੇ ਕਬਜ਼ਾ ਹੋਣਾ ਚਾਹੀਦਾ, ਸਾਡਾ ਹੁਣ ਕਬਜ਼ਾ ਚਾਹੀਦਾ। ਸੋ ਹੀ ਐਕਸਪਲੇਨਡ ਦਿਸ ਵੈਰੀ ਡਿਟੇਲ ਵੀ ਆਪਸ ਵਿੱਚ ਜਿਹੜਾ ਲੜਾਈ ਝਗੜਾ ਹੁੰਦਾ ਸੀ ਉਹਦਾ ਵੀ ਕੀ ਕਾਰਨ ਹੁੰਦਾ ਸੀ। ਮੁੜ ਕੇ ਜਦੋਂ ਫਿਰ ਚੜਤ ਸਿੰਘ ਦੀ ਡੈਥ ਹੁੰਦੀ ਹੈ ਐਟ ਏ ਆਈ ਵੁੱਡ ਸੇ ਵੈਰੀ ਯੰਗ ਏਜ ਆਫ 45, ਉਸ ਤੋਂ ਬਾਅਦ ਜਿਹੜੀ ਉਹਨਾਂ ਦੇ ਇਹਦੇ 'ਚ ਲਿਖਦੇ ਵੀ ਉਹਨਾਂ ਦੀ ਜਿਹੜੀ ਵਾਈਫ ਸੀਗੀ ਦੇਸਾਂ ਕੌਰ, ਉਹਨੇ ਮੁੜ ਕੇ ਜਿਹੜੀ ਵਾਗਡੋਰ ਸੰਭਾਲ ਲਈ। ਤੇ ਖਾਸੀਅਤ ਕੀ ਸੀ ਚੜਤ ਸਿੰਘ ਜੀ ਚੜਾਈ ਦੀ ਸੀ ਕਿ ਜਿਹੜੇ ਉਹਦੇ ਕੋਲ ਕੰਮ ਕਰਨ ਵਾਲੇ ਕਿਰਦਾਰ ਸੀਗੇ ਉਹਨਾਂ ਨੂੰ ਬਹੁਤ ਵਧੀਆ ਸਲੀਕੇ ਨਾਲ ਰੱਖਦਾ ਸੀ, ਕਿਉਂਕਿ ਪਾਪੂਲੇਸ਼ਨ ਉੱਥੇ ਸਾਰੀ ਮੁਸਲਮਾਨ ਸੀ। ਬਹੁਤ ਔਖਾ ਕੰਮ ਸੀ ਪਾਪੂਲੇਸ਼ਨ ਮੁਸਲਮਾਨ ਨੂੰ, ਤੁਸੀਂ ਸਿੱਖ ਹੋਵੋ, ਪਹਿਲੀ ਵਾਰੀ ਹੋਇਆ ਹੋਵੇ ਇਤਿਹਾਸ ਦੇ ਵਿੱਚ, ਕਿਉਂਕਿ ਮੁਸਲਮਾਨਾਂ ਦਾ ਰਾਜ ਬਹੁਤ ਦੇਰ ਰਿਹਾ ਜਾਂ ਹਿੰਦੂਆਂ ਦਾ ਵੀ ਪਹਿਲਾਂ ਰਿਹਾ, ਸਿੱਖ ਪਹਿਲੀ ਵਾਰੀ ਤੁਸੀਂ ਆ ਕੇ ਰੂਲਰ ਬਣੇ ਹੋ। ਹਾਊ ਟੂ ਕੰਟਰੋਲ ਦਿਸ ਪਾਪੂਲੇਸ਼ਨ। ਸੋ ਉਹਦੇ ਲਈ ਜਿਹੜੇ ਆਪਣੇ ਕਿਰਦਾਰ ਸੀਗੇ ਉਹਨਾਂ ਤੋਂ ਬਹੁਤ ਵਧੀਆ ਜਿਹੜਾ ਸੀ ਇਹਨਾਂ ਨੇ ਕੰਮ ਲਿਆ ਚੜਤ ਸਿੰਘ ਨੇ। ਦੈਟ ਵਾਸ ਦਾ ਰੀਜ਼ਨ ਫॉर ਹਿਸ ਗੁੱਡ ਮੈਨੇਜਮੈਂਟ। ਹੁਣ ਜਿਵੇਂ ਕਹਿ ਲਓ ਆਪਾਂ ਕਾਰਪੋਰੇਟ ਸੂਈਟ ਸੈੱਟ ਕਰਦੇ ਆ ਕਈ ਕੰਪਨੀਆਂ ਵਾਲੇ, ਕਈ ਬਹੁਤ ਵਧੀਆ ਸੈੱਟ ਕਰ ਲੈਂਦੇ। ਸੋ ਦੈਟਸ ਵਾਟ ਗੁਰਿੰਦਰ ਇਜ਼ ਟ੍ਰਾਈਂਗ ਟੂ ਟੈਲ ਕਿ the way he set up that system from the top with the help of kirdars or governors or revenue officers, jo bhi unhu keh lo, that was exemplary and which was continued by his wife desan kaur। ਮੁੜ ਕੇ ਦੇਸਾਂ ਕੌਰ ਜਿਹੜੇ ਮੁੜ ਕੇ later on ਜਦੋਂ ਇਹਨਾਂ ਦੀ ਡੈਥ ਹੋ ਗਈ ਚੜਤ ਸਿੰਘ ਦੀ ਵਾਈਫ ਦੀ, ਉਹਨੇ ਮੁੜ ਕੇ ਆਪਣਾ ਜਿਹੜਾ ਅੱਗੇ ਬੇਟਾ ਸੀ ਮਹਾ ਸਿੰਘ, ਉਹਦੇ ਨਾਲ ਜਿੱਦਾਂ ਉਹ ਬੱਚਾ ਮਾਈਨਰ ਸੀ, ਸੋ she became the regent, ਉਹਦੇ ਨਾਲ ਉਹ she continued to do ਜਿਹੜੀਆਂ ਅੱਗੇ ਫਰਦਰ ਐਕਸਪੈਂਸ਼ਨ ਸੀਗੀਆਂ। ਉਸ ਵੇਲੇ ਪਹਿਲੀ ਵਾਰੀ ਜ਼ਿਕਰ ਇਹਨਾਂ ਨੇ ਕੀਤਾ ਆਪਣੀ ਕਿਤਾਬ ਵਿੱਚ ਮਹਾ ਸਿੰਘ ਦੀ ਗੜੀ। ਹੁਣ ਵੀ ਤੁਸੀਂ ਗੁਜਰਾਂਵਾਲਾ ਕਦੀ ਜਾਓ, ਬਹੁਤ ਖੂਬਸੂਰਤ ਇਹ ਜਗ੍ਹਾ ਹੈਗੀ ਹੈ ਗੁਜਰਾਂਵਾਲੇ ਅੱਜ ਦੀ ਤਰੀਕ ਦੇ ਵਿੱਚ ਵੀ। ਮਹਾ ਸਿੰਘ ਦੀ ਮੜੀ ਸ਼ੇਰਾਂ ਵਾਲਾ ਬਾਗ ਦੇ ਬਿਲਕੁਲ ਲਾਗੇ ਹੈ, ਜਿਹਦੇ ਲਾਗੇ ਹਰੀ ਸਿੰਘ ਨਲੂਆ ਦਾ ਘਰ ਵੀ ਹੈ। ਬਹੁਤ ਖੂਬਸੂਰਤ ਬਾਗ ਹੈ, ਬਹੁਤ ਦੇਰ ਉਹ ਇਲੀਗਲ ਸਕੁਐਟਰਸ ਤੋਂ ਆਕੂਪਾਈਡ ਸੀ, ਪਰ ਹੁਣ ਰੀਸੈਂਟਲੀ ਪਾਕਿਸਤਾਨ ਗਵਰਨਮੈਂਟ ਨੇ 2-3 ਸਾਲ ਹੋਏ, ਉੱਥੇ ਦੇ ਡੀਸੀ ਸਾਹਿਬ ਬਹੁਤ ਅੱਛੇ ਨੇ, ਉਹਨਾਂ ਨੇ ਹਿੰਮਤ ਕਰਕੇ ਬਹੁਤ ਲੀਗਲ ਫਾਈਟ ਕਰਕੇ ਉਹ ਜਿਹੜੀ ਮੜੀ ਹੈ ਉਹਨੂੰ ਆਜ਼ਾਦ ਕਰਵਾਇਆ। ਇਟਸ ਬਿਊਟੀਫੁਲ ਪਲੇਸ। ਸੋ ਉਹ ਉਸ ਮੜੀ ਦੀ ਜਿਹੜੀ ਹੈਗੀ ਉਹ ਗੱਲ ਕਰਦੇ ਆ ਕਿ ਉਹ ਮੜੀ ਬਣਵਾਈ। ਇਸ ਤਰ੍ਹਾਂ ਕਰਦਿਆਂ ਹੋਇਆਂ ਇੱਕ ਚੀਜ਼ ਹੋਰ ਬੜੀ ਨੋਟ ਕਰਦੇ ਆ ਕਿ ਮਹਾ ਸਿੰਘ ਉਹ ਜਦੋਂ ਵੀ ਉਹਨੂੰ ਕੋਈ ਚੀਜ਼ਾਂ ਕਿਤੇ ਜਾ ਕੇ ਹਮਲਾ ਕਰਦਾ ਸੀ, ਕੁਛ ਲੈਂਦਾ ਸੀ, ਕਿਸੇ ਨਾਲ ਲੜਾਈ ਕਰਦਾ ਸੀਗਾ, ਬ੍ਰਿਜ ਰਾਜ ਦੇ ਉਹਦੇ ਨਾਲ ਲੜਾਈ ਦੀ ਗੱਲ ਕਰਦੇ ਆ ਕਿ ਉਹ ਐਕੁਜ਼ੀਸ਼ਨ ਉਹਨੂੰ ਕਰਨ ਦਾ ਬਹੁਤ ਸ਼ੌਂਕ ਸੀ। ਕੁਝ ਆਰਟੀਫੈਕਟਸ, ਇਹਨਾਂ ਆਰਟੀਫੈਕਟਸ ਦੇ ਵਿੱਚ ਕਈ ਇਸਲਾਮਿਕ ਫੇਥ ਦੇ ਆਰਟੀਫੈਕਟਸ ਵੀ ਆਏ। ਉਹਨਾਂ ਵਿੱਚੋਂ ਕੁਝ ਜਿਹੜੇ ਆਰਟੀਫੈਕਟਸ ਆਏ, he writes with reference to Dr. Ganda Singh's book Muslim Relics, he writes that the relics pertain to Prophet Muhammad and his immediate successors. Now that is a very big statement, and he writes these relics shifted from place to place and Ranjit Singh showed them to the visitors. ਸਾਡੇ ਬਹੁਤ ਸਾਰੇ ਭਰਾ, ਬਹੁਤ ਹਿਸਟੋਰੀਅਨ ਸਕਾਲਰ ਪਾਕਿਸਤਾਨ 'ਚ ਇਹ ਅਕਸਰ ਹੀ ਗੱਲ ਹੁੰਦੀ ਰਹਿੰਦੀ ਹੈ ਕਿ ਰਣਜੀਤ ਸਿੰਘ ਨੇ ਸਤਿਕਾਰ ਨਹੀਂ ਕੀਤਾ, but here we are talking about relics from Prophet which Maharajah Ranjit Singh kept them with full respect and he was proudly showing them to the visitors. Now ਉਹਨਾਂ ਦੇ ਲਈ ਇਹ ਵੀ ਲਿਖਿਆ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਪੈਸੇ ਵੀ ਦਿੱਤੇ ਜਾਂਦੇ ਸੀ ਕਿ ਇਹ ਚੀਜ਼ਾਂ ਕਿਸੇ ਨੂੰ ਦੇ ਦਿਓ ਜਾਂ ਕਰ ਦਿਓ, but he never refused to part with them. So these are very important things ਜਿਹੜੀਆਂ ਇਸ ਕਿਤਾਬ ਦੇ ਵਿੱਚ ਸਾਨੂੰ ਕਹਿ ਲਓ ਵੀ ਧਰਮ ਦੀ ਸਹਿਣਸ਼ੀਲਤਾ ਬਾਰੇ ਵੀ ਦੱਸਦੀਆਂ। It helps to build the modern character of religious leaders also, how they can respect the other religions. Now I tried, I just learned, I read this chapter, I won't lie, just yesterday, so I didn't get enough time to
look further, but I'm very interested to find out where those relics are, especially if anything related to Islam, and where did they go? So that is something which I would like to maybe talk to Gurinder ji afterwards. Okay, next chapter comes to Sahib Kaur. The name caught my attention, protector of the Patiala state. मैं क्या पटियाले इन्नी बारी गए ना साहिब कौर दा नाम सुनिया ना साहिब कौर दा कदी बुत देखिया. Who is साहिब कौर? मतलब या मेरा कह लो इंटरेस्ट ही पाकिस्तान वाली साइड पे हैगा, इस करके मैंने I was unaware of this. But when I started reading the chapter, he again starts, every chapter he starts with from way back, ताकि जेड़ा रीडर हैगा उन्हें आइडिया लगन लगे. वो गुरु गोबिंद सिंह जी महाराज तो शुरू करते हैं कि गुरु गोबिंद सिंह जी महाराज ने यह जेड़ा इलाका सीगा पटियाले दा इलाका दी कह लो भी लगदा है कि ये इलाके दा जेड़ा कमांड सी या पैट्रोनेज सी, he gave to चौधरी फूल ਤੇ ਉਹਦੇ ਬੱਚੇ ਜਿਹੜੇ ਸੀ ਰਾਮ ਸਿੰਘ ਐਂਡ ਤਲੋਕ ਸਿੰਘ. ਜਿਹੜਾ ਹੁਣ ਫੂਲ ਹੈ ਉਹ ਤੋਂ ਜਿਹੜੀ ਸੀ ਇਹ ਫੂਲਕੀਆਂ ਮਿਸਲ ਬਣੀ. ਫੂਲਕੀਆਂ ਮਿਸਲ ਬੜੀ ਮਸ਼ਹੂਰ ਹੈ ਐਂਡ ਇਟਸ ਸੋ ਹੀ ਕਨੈਕਟਸ ਇਟ ਵਿਦ ਚੌਧਰੀ ਫੂਲ. ਜਿਹੜਾ ਰਾਮ ਸਿੰਘ ਸੀ ਉਹਦਾ ਬੇਟਾ ਸੀ ਆਲਾ ਸਿੰਘ, ਜਿਹਨੇ ਮੁੜ ਕੇ ਪਟਿਆਲੇ ਦੀ ਸਟੇਟ ਬਣਾਈ ਜਦੋਂ ਉਹਨਾਂ ਨੇ ਸਰਹੰਦ ਨੂੰ ਕੈਪਚਰ ਕੀਤਾ ਸੀ 1764 ਦੇ ਵਿੱਚ. ਹੁਣ ਜਿਹੜਾ ਆਲਾ ਸਿੰਘ ਸੀ ਉਹਨਾਂ ਨੇ ਉਹਨਾਂ ਦਾ ਜਿਹੜਾ ਹੀ ਵਾਸ ਸਕਸੀਡਡ ਬਾਈ ਅਮਰ ਸਿੰਘ. ਇਹਦੇ ਵਿੱਚ ਇਹ ਬੜੀ ਇੰਟਰਸਟਿੰਗ ਗੱਲ ਲਿਖਦੇ ਆ ਕਿ ਅਮਰ ਸਿੰਘ added to the glory of the Patiala state by siding with Ahmad Shah Abdali as well as occupied Bathinda. And ਅਗਲੀ ਲਾਈਨ ਚ ਲਿਖਦੇ ਨੇ Mughal conquest were thwarted by the Patiala chief. ਹੁਣ ਮੈਨੂੰ ਜਦੋਂ ਮੈਂ ਥੋੜਾ ਹਿਸਟਰੀ ਜ਼ਿਆਦਾ ਪੜ੍ਹਨ ਦਾ ਸ਼ੌਂਕ ਹੈ, ਮੈਨੂੰ ਇਹ ਗੱਲ ਸਮਝ ਲੱਗ ਗਈ ਕਿ ਇੱਥੇ ਇੱਕ ਸਾਈਡ ਤੇ ਤਾਂ ਲਿਖਦੇ ਨੇ ਗੁਰਿੰਦਰ ਜੀ ਕਿ ਜਿਹੜਾ ਅਹਿਮਦ ਸ਼ਾਹ ਅਬਦਾਲੀ ਦੀ ਸਾਈਡ ਲਈ ਅਮਰ ਸਿੰਘ ਨੇ, ਨਾਲ ਹੀ ਦੂਜੀ ਲਾਈਨ ਚ ਲਿਖਦੇ ਨੇ ਕਿ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਮੁਗਲ ਸੀਗੇ ਉਹਨਾਂ ਦਾ ਜਿਹੜਾ ਸੀ ਦਬਦਬਾ ਇੱਥੋਂ ਘਟ ਗਿਆ, ਉਹਨਾਂ ਨੂੰ ਜਿਹੜਾ ਸੀ ਉਹਨਾਂ ਦੇ ਹਮਲੇ ਪਛਾੜ ਦਿੱਤੇ ਗਏ. ਪਰ ਜਿਸ ਧਿਆਨ ਨਾਲ ਸੋਚਦੇ ਜਿਹੜਾ ਅਹਿਮਦ ਸ਼ਾਹ ਅਬਦਾਲੀ ਹੀ ਇਜ਼ ਫਰੋਮ ਦਾ ਦੁਰਾਨੀਜ਼, ਹੀ ਇਜ਼ ਅਫਗਾਨ, ਸੋ ਹੀ ਇਜ਼ ਨਾਟ ਮੁਗਲ. ਸੋ ਥੀਸ ਆਰ ਟੋਟਲੀ ਟੂ ਡਿਫਰੈਂਟ ਥਿੰਗਸ. ਆਪਾਂ ਨੂੰ ਸਾਰੇ ਵੈਸੇ ਕਈ ਵਾਰੀ ਮੁਸਲਮਾਨ ਹੀ ਲੱਗਦੇ ਹੁੰਦੇ, ਦੇ ਆਰ ਮੁਸਲਿਮਸ, but they are totally different forces. Ahmad Shah Abdali was a Afghan. He comes from that Durrani, the modern Afghanistan. They consider him I think there is a name for him, the building father or something, like a big credit is given to Ahmad Shah Abdali in Afghanistan today. So he comes from that line. Whereas the Mughals, as apan nu pata hai, Mughals ta mud ke India de vich is, Babur, Humayun, these were the Mughals. So jada hai Ahmad Shah Abdali, so I wish Gurinder ji had added little more to this. This is a very interesting line. But he wrote the whole summary of this, that Amar Singh added to the glory of Patiala state by siding with Ahmad Shah Abdali as well as occupying Bathinda and occupying land south of Patiala. ਪਰ ਨਾਲ ਹੀ ਉਹਨਾਂ ਨੇ ਇਹ ਵੀ ਕੀਤਾ ਕਿ ਇਹਦੇ ਨਾਲ ਜਿਹੜੇ ਮੁਗਲ ਸੀ ਉਹਨਾਂ ਦੇ ਹਮਲੇ, ਉਹਨਾਂ ਤੋਂ ਜਿਹੜਾ ਬਚਾਅ ਹੋ ਗਿਆ, ਉਹਦੇ ਲਈ ਉਹਨਾਂ ਨੇ ਬੁੱਢਾ ਦਲ ਤੇ ਤੁਰਨਾ ਦਲ ਦੀ ਜਿਹੜੀ ਆ ਉਹ ਨਾਲ ਹੈਲਪ ਲਈ ਹੈ. ਇਸ ਕਰਕੇ ਯਮਨਾ ਤੇ ਸਤਲੁਜ ਦੇ ਜਿਹੜੀਆਂ ਟੈਰੀਟਰੀ ਸੀਗੀਆਂ ਉਹ ਸਿੱਖਾਂ ਦੇ ਕਵਰੇਜ ਦੇ ਵਿੱਚ ਜਿਹੜੀਆਂ ਹੈਗੀਆਂ ਉਹਨਾਂ ਦੇ ਅਧੀਨ ਆ ਗਈਆਂ. ਦਿਸ ਇਜ਼ ਵੈਰੀ ਇੰਪੋਰਟੈਂਟ ਪਾਰਟ ਆਫ ਦਾ ਹਿਸਟਰੀ which he included in the Sahib Kaur chapter. ਚਲੋ ਆਪਾਂ ਗੱਲ ਕਰਦੇ ਹਾਂ ਕਿ ਸਾਹਿਬ ਕੌਰ, who is ਸਾਹਿਬ ਕੌਰ. ਹੁਣ ਜਿਹੜੇ ਅੱਗੇ ਅਮਰ ਸਿੰਘ ਜਿਨ੍ਹਾਂ ਦੀ ਹੁਣੇ ਆਪਾਂ ਗੱਲ ਕਰਕੇ ਹਟੇ ਹਾਂ, ਜਿਨ੍ਹਾਂ ਨੇ ਕਿ ਅਫਗਾਨ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਹੱਥ ਮਿਲਾਏ ਸੀਗੇ, ਉਹਨਾਂ ਦਾ ਜਿਹੜਾ ਅੱਗੇ ਬੇਟਾ ਸੀਗਾ ਸਾਹਿਬ ਸਿੰਘ, ਉਹ ਬਣਿਆ ਕਿੰਗ. ਐਂਡ ਸਾਹਿਬ ਸਿੰਘ ਸਿਸਟਰ ਵਾਜ਼ ਸਾਹਿਬ ਕੌਰ, ਜਿਹਦੀ ਉਹਨਾਂ ਨੇ ਹੈਲਪ ਲਈ ਟੂ ਬਿਕਮ ਅ ਪ੍ਰਾਈਮ ਮਿਨਿਸਟਰ. ਉਹਦੀ ਜਿਹੜੀ ਵਾਰੀਅਰਸ਼ਿਪ ਹੈਗੀ ਆ, ਉਹਦੀ ਜਿਹੜੀ ਜਿਵੇਂ ਗੱਲ ਕੀਤੀ, the rise of a Sikh soldier. So that's why he's crediting, I think, to Sahib Kaur, because he's trying to bring those Sikh soldiers, and he's including Sahib Kaur as a individual chapter built on her name. और ਉਹਦੀ ਗੱਲ ਵਾਕਈ ਪੜ੍ਹ ਕੇ ਲੱਗਦਾ ਹੈ ਕਿ ਵਾਹ ਯਾ she was very valiant soldier. ਉਹਦੇ ਤੇ ਗੱਲਾਂ ਹੀ ਨਹੀਂ ਲਿਖੀਆਂ ਹੋਈਆਂ, ਮਤਲਬ she was intelligent and brilliant, not only mastering languages but learning horse riding and the use of arms. ਉਹ ਉਹਨਾਂ ਦਾ ਜੈਮਲ ਸਿੰਘ ਦੇ ਨਾਲ ਵਿਆਹ ਹੋਇਆ, ਤੇ ਉਹ ਜਦੋਂ ਇੱਕ ਵਾਰੀ ਉਹ ਗੱਲ ਕਰਦੇ ਆ ਵੀ ਕੁੰਭ ਦੇ ਮੇਲੇ ਤੇ ਹਿੰਦੂ ਸਿੱਖ ਸਾਰੇ ਜਿਹੜੇ ਹੈਗੇ ਪਹਿਲਾਂ ਬਣੇ ਜਾਂਦੇ ਹੁੰਦੇ ਸੀ, ਉੱਥੇ ਗੱਲ ਦੀ ਇੰਟਰਸਟਿੰਗ ਗੱਲ ਸੁਣਾਉਂਦੇ ਕਿ ਉਦਾਸੀਆਂ ਤੇ ਗੁਸਾਈਆਂ ਦੀ ਲੜਾਈ ਹੋ ਗਈ. ਜਿਹੜਾ ਉਸ ਵੇਲੇ ਸਾਹਿਬ ਸਿੰਘ ਸੀਗਾ, ਉਹਨੇ ਉਦਾਸੀਆਂ ਦੀ ਸਾਈਡ ਲੈ ਲਈ. ਜਿੱਦਾਂ ਹੁਣ ਮੌਕਾ ਕਹਿ ਲਓ ਵੀ ਉੱਥੇ ਕੰਮ ਵਿਗੜ ਜਾਣਾ ਸੀ, ਉਸ ਵੇਲੇ ਜਿਹੜੀ ਸਾਹਿਬ ਕੌਰ ਸੀ, she was away in the state, she rushed in with the enforcement and saved the situation. ਜਿਹੜਾ ਚੰਗਾ ਸ਼ਾਸਕ ਹੈ ਉਹੀ ਹੈ ਜਿਹੜਾ ਮੌਕੇ ਦੀ ਨਜ਼ਾਕਤ ਨੂੰ ਸੰਭਾਲ ਲਵੇ. ਇੱਕ ਸਾਈਡ ਤੇ ਤੁਸੀਂ ਕਈ ਵਾਰੀ ਇੱਕੋ ਪਾਸਾ ਤੇ ਨਹੀਂ ਲੈ ਸਕਦੇ ਹੁੰਦੇ. ਸੋ ਸ਼ੀ ਸੇਵਡ ਦੈਟ ਸਿਚੁਏਸ਼ਨ. ਅੱਗੇ ਜਾ ਕੇ ਜਿਹੜਾ ਉਹ ਜ਼ਮਾਨਾ ਸੀਗਾ ਦੁਰਾਨੀ ਜਿਹੜਾ ਸੀਗਾ ਉਹਨਾਂ ਦਾ ਜ਼ਮਨ ਸ਼ਾਹ, ਉਹ ਜਿਹੜਾ ਸੀ ਬਹੁਤ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ ਪੰਜਾਬ ਤੇ. ਸਾਰੀਆਂ ਮਿਸਲਾਂ ਸੀ ਜਿਹੜੀਆਂ ਉਹ ਇਕੱਠੀਆਂ ਹੁੰਦੀਆਂ ਸੀ. ਉਸ ਵੇਲੇ ਜਿਹੜੀ ਆਪਣੀ ਸਾਹਿਬ ਕੌਰ ਸੀਗੀ, ਸ਼ੀ ਵਾਜ਼ ਐਟ ਸ਼ੱਕਰਗੜ੍ਹ ਨੀਅਰ ਸਿਆਲਕੋਟ, ਹੁਣ ਪਾਕਿਸਤਾਨ ਚ ਪੈ ਗਿਆ ਇਹ ਜਗ੍ਹਾ. ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਬਿਲਕੁਲ ਨੇੜੇ ਇਹ ਤਹਿਸੀਲ ਹੈਗੀ ਹੈ. ਮੇਰੀ ਬੁੱਕ ਦਾ ਸਿੱਖ
ਹੈਰੀਟੇਜ ਬਿਯੋਂਡ ਬਾਰਡਰਸ ਦੇ ਵਿੱਚ ਜਿਹੜਾ ਬਿਲਕੁਲ ਲਾਸਟ ਚੈਪਟਰ ਹੈਗਾ ਉਹ ਇਸ ਜਗ੍ਹਾ ਬਾਰੇ ਹੈ, ਬਿਕੋਜ਼ ਦੈਟਸ ਰਿਲੇਟਡ ਟੂ ਆਲਾ ਸਿੰਘਸ ਅੱਗੇ ਜਿਹੜੀ ਫਰਦਰ ਫੈਮਿਲੀ ਹੈਗੀ। ਨਾਓ ਇਟ ਮੇਕ ਸੈਂਸ why this family used to get very much attached with the Shakkargarh area. From this line I can now connect the dots which were missing in my head ਕਿ ਇਹ ਪਟਿਆਲੇ ਵਾਲੇ ਹੈਗੇ ਤੇ ਇਹਨਾਂ ਦੀ ਇੰਨੀ ਪੈਟਰਨੇਜ ਉੱਥੇ ਕਿਉਂ ਸ਼ੱਕਰਗੜ੍ਹ ਤਹਿਸੀਲ ਦੇ ਨਾਲ ਹੈਗੀ ਹੈ। ਸੋ ਐਨੀਵੇਜ਼ ਜਿਹੜਾ ਪਟਿਆਲੇ ਦੀ ਪਾਲਿਸੀ ਸੀ, ਪਟਿਆਲਾ ਦੀ ਜਦੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਦੀ ਗੱਲ ਕਰਕੇ ਹਟੇ, ਇਹਨਾਂ ਦੀ ਥੋੜੀ ਉਹਦੇ ਨਾਲ ਪਹਿਲਾਂ ਉਹਦੀ ਦੋਸਤੀ ਸੀਗੀ, ਪਰ ਦਿਸ ਵਾਸ ਦਾ ਫਰਸਟ ਟਾਈਮ ਜਦੋਂ ਜਿਹੜੇ ਜ਼ਮਨ ਸ਼ਾਹ ਦੇ ਵਕੀਲ ਆਏ ਪਟਿਆਲੇ ਤੇ ਜਿਹੜਾ ਸਾਹਿਬ ਸਿੰਘ ਸੀ ਉਹਨੇ ਤਾਂ ਪ੍ਰੋਮਿਸ ਕੀਤਾ ਪਹਿਲਾਂ ਵਾਂਗੂ ਕਿ ਹਾਂਜੀ ਤੁਹਾਡਾ ਸਾਥ ਦੇਵਾਂਗੇ, ਪਰ ਜਿਹੜੀ ਸਾਹਿਬ ਕੌਰ ਸੀ she told her brother no we should this time unite the forces with Kethel ਦਾ ਜਿਹੜਾ ਲਾਲ ਸਿੰਘ ਹੈ। so that time they listened and then their choice, ਉਹਨਾਂ ਦੀ choice ਕੀ ਸੀ, ਜਾਂ ਤਾਂ ਦੁਰਾਨੀ ਨਾਲ ਉਹਦੇ ਅੱਗੇ ਆਪਣੇ ਹਥਿਆਰ ਟੇਕ ਦੋ ਜਾਂ ਫਿਰ ਜਿਹੜਾ ਸੀ ਇਹ ਆਪਣੇ ਕੈਥਲ ਦੇ ਨਾਲ ਲਾਲ ਸਿੰਘ ਦੇ ਨਾਲ ਜੁੜ ਜਾਓ। so this was the first time when this Patiala family joined their hands with Kethel family, and luckily during that time the Durrani chief he did not go any further and left back for Kabul. ਇਦਾਂ ਹੀ ਇੱਕ ਹੋਰ ਬੜਾ ਇੰਟਰਸਟਿੰਗ ਹੈ ਕਿੱਸਾ ਸੁਣਾਉਂਦੇ ਨੇ ਸਾਹਿਬ ਕੌਰ ਦਾ ਤੇ ਇੱਕ ਆਇਰਿਸ਼ ਐਡਵੈਂਚਰਰ ਦਾ ਜਾਰਜ ਥਾਮਸ ਦਾ। ਉਹਨੇ ਜਦੋਂ ਇੱਕ ਵਾਰੀ ਸੋਚਿਆ ਈਸਟ ਇੰਡੀਆ ਕੰਪਨੀ ਵੀ ਆਪਣੇ ਪੈਰ ਪਸਾਰ ਰਹੀ ਸੀ, ਉਹਨਾਂ ਜ਼ਮਾਨੇ 'ਚ ਬਹੁਤ ਕੁਝ ਹੋ ਰਿਹਾ ਪੰਜਾਬ ਵਿੱਚ ਕਿਉਂਕਿ ਕੋਈ ਵਧੀਆ ਕੰਟਰੋਲ ਨਹੀਂ ਹੈਗਾ। ਸੋ ਜਾਰਜ ਥਾਮਸ ਅਟੈਕਡ ਜੀਂਦ ਬਾਰਡਰਿੰਗ ਪਟਿਆਲਾ, ਜਿਹੜੇ ਫੁਲਕੀਆਂ ਚੇਪ ਸੀਗੇ ਉਹ ਸਾਰੇ ਇਕੱਠੇ ਹੋ ਗਏ। ਜਿਹੜੀ ਸਾਹਿਬ ਕੌਰ ਸੀਗੀ she was assisted by 6 of other troops, she forced George Thomas to withdraw। ਇਹਦੇ ਵਿੱਚ ਉਹਨਾਂ ਨੇ ਕੋਟ ਕੀਤਾ, ਮੈਂ ਉਹ ਲਾਈਨ ਤੁਹਾਨੂੰ ਪੜ੍ਹ ਕੇ ਸੁਣਾਉਣਾ। the sister of Sahib Singh of Patiala, a woman of a masculine and intrepid spirit, attended by a large force, arrived to score the place। with her also came Baghel Singh, another chief of Sikhs। ਮਤਲਬ ਕਿ ਉਹ ਜਿਹੜੇ ਆਪਣੇ ਮੇਲ ਕਾਊਂਟਰਪਾਰਟਸ ਵੀ ਸੀਗੇ ਬਾਕੀ ਮਿਸਲਾਂ ਵਾਲੇ ਸੀ, she had the ability to get them along with। being a female was not any issue with her while getting support from other counterparts from the different things। so that's what it is written। and ਫਿਰ ਉਹ ਮਹਾਨ ਕੋਸ਼ ਕਾਨ ਸਿੰਘ ਨਾਭਾ ਨੂੰ ਵੀ ਕੋਟ ਕਰਦੇ ਆ, if Sahib Kaur had not protected the state, undoubtedly many disasters would have befallen it। so that is the credit that is given to Sahib Kaur। next chapter is about Sada Kaur, Kanhaiya Queen। ਆਪਾਂ ਨੂੰ Sada Kaur ਦਾ character most of us know very well। she was from the Kanha village, ਜਿਹੜਾ ਪਹਿਲਾਂ ਮੈਂ ਗੱਲ ਕਰ ਰਿਹਾ ਕਾਨਾ ਕਾਛਾ ਜਿਹੜਾ ਵਿਲੇਜ ਹੈਗਾ ਲਾਹੌਰ ਤੋਂ 15-20 ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੋਂ ਦੇ ਜਿਹੜੇ ਸੀਗੇ ਆਪਣੇ ਜੈ ਸਿੰਘ ਜੀ, ਉਹ ਇਸ ਲੀਡਰ ਦੇ ਮਿਸਲ ਸੀ। ਜੈ ਸਿੰਘ ਦਾ ਬੇਟਾ ਜਿਹੜਾ ਸੀ ਗੁਰਬਖਸ਼ ਸਿੰਘ ਸੀ, ਉਹਨੇ ਬੜੀ ਮਿਹਨਤ ਕਰਕੇ ਇਸ ਮਿਸਲ ਨੂੰ ਉੱਪਰ ਲਿਆਇਆ ਐਂਡ ਹੀ ਮੈਰਿਡ ਸਦਾ ਕੌਰ। ਔਰ ਉਹਨਾਂ ਦੀ ਫੇਰ ਮੁੜ ਕੇ there is a mention of another dispute in which he passed away, ਗੁਰਬਖਸ਼ ਸਿੰਘ। ਉਸ ਤੋਂ ਬਾਅਦ ਜਿਹੜੀ ਸਦਾ ਕੌਰ ਸੀਗੀ, she became the leader of this missile after her father-in-law ਜਿਹੜਾ ਜੈ ਸਿੰਘ ਸੀ he passed away। ਤੇ ਉਹਨੇ ਨਾਲ ਜਿਹੜੀਆਂ ਆਪਣੀਆਂ ਨਸ਼ਹਿਰਾ ਤੇ ਹੈਤਗਰ ਕਲਾਂ ਜਿਹੜੇ ਸੀ ਕਨਈਆ ਕਨਫੈਡਰੇਸੀ ਤੋਂ ਜਿਹੜੀਆਂ ਸੀ ਜਗ੍ਹਾ ਉਹਨੇ ਆਪਣੇ ਨਾਲ ਰਲਾ ਲਈਆਂ। ਸੋ ਸਦਾ ਕੌਰ became a very prominent character। ਔਰ ਕੁਝ ਦੇਰ ਪਹਿਲਾਂ 1786 ਵਿੱਚ she had married her daughter ਮਹਿਤਾਬ ਕੌਰ to whom? to the young Ranjit Singh। Maharajah Ranjit Singh's wife ਮਹਿਤਾਬ ਕੌਰ, she was the daughter of this ਸਦਾ ਕੌਰ। ਸੋ ਜਿਹੜੇ ਪਹਿਲੇ ਕੁਝ ਸਾਲ ਹੈਗੇ ਮਹਾਰਾਜਾ ਰਣਜੀਤ ਸਿੰਘ ਦੇ, ਜਦੋਂ ਉਹ ਮਿਸਲਦਾਰ ਤੋਂ ਹਾਲੇ ਪੰਜਾਬ ਦਾ ਮਹਾਰਾਜਾ ਵੀ ਨਹੀਂ ਸੀ ਬਣਿਆ, ਉਸ ਵੇਲੇ ਦੀ ਜਿਹੜੀ ਟਾਈਮਿੰਗ ਹੈਗੀ ਆ ਉਹਦੇ ਵਿੱਚ ਸਦਾ ਕੌਰ ਦਾ ਬਹੁਤ ਰੋਲ ਹੈਗਾ to groom him or to prepare him। he used to take a lot of advice from Sada Kaur in the beginning, though the things changed later on। and Gurinder ji has very beautifully, and I think as a author it's painful also to see this happening in the family। there was he includes that very touchy point that Ranjit Singh's conquest also included additional matrimonial alliances। ਕਿ ਉਹਨੇ ਉੱਥੇ ਜਿਹੜੀ ਮਹਿਤਾਬ ਕੌਰ ਸੀ ਉੱਥੇ ਹੀ ਮਤਲਬ that was not his last wife, he continued marrying more females and of course that began the gradual decline in relation between the two parties। ਉਹਦੀ ਜਿਹੜੀ ਆਪਣੀ ਸੱਸ ਸੀ ਸਦਾ ਕੌਰ, ਉਹਦੇ ਨਾਲ ਜਿਹੜੀ ਸੀ ਬਣਨੀ ਘੱਟ ਹੋ ਗਈ ਇਸ ਕਰਕੇ। if Mehtab Kaur was the only wife of Ranjit Singh, then that would have been ideal situation for Sada Kaur। so anyways, even there was one rumor later on which he has included in his chapter, so I'll like to read it। according to Cunningham, ਇਹ ਮੁੜ ਕੇ ਦੀ later on ਦੀ ਗੱਲ ਹੈਗੀ ਆ। 1813 ਵਿੱਚ ਜਦੋਂ ਮਹਿਤਾਬ ਕੌਰ ਦੀ ਡੈਥ ਹੋ ਗਈ, ਉਦੋਂ ਜਿਹੜਾ ਕ੍ਰੀਮੇਸ਼ਨ ਹੋਈ, ਉਦੋਂ ਮਹਾਰਾਜਾ ਖੁਦ ਉੱਥੇ ਗਿਆ ਵੀ ਨਹੀਂ ਸੀ। ਸੋ ਉਹ ਬ੍ਰਿਟਿਸ਼ ਦੇ ਨਾਲ ਜਿਹੜੀ ਆਪਣੀ ਕੁਝ ਕੋਰਸਪੋਂਡੈਂਸ ਹੈਗੀ ਆ, ਉੱਥੋਂ ਉਸ ਤੋਂ ਪਹਿਲਾਂ ਲਿਖਦੇ ਆ ਕਿ ਵੈਸੇ ਦੀਵਾਨ ਮੋਹਕਮ ਚੰਦ ਦੇ ਕਹਿਣ ਤੇ ਉਹ ਚਲਾ ਗਿਆ ਸੀ। ਮਤਲਬ there was some family issues going on around that cremation time, which Gurinder explained quite well। Cunningham ਦੇ ਮੁਤਾਬਕ ਸੀ Sada Kaur perceived that she could obtain no power in the names of the children, and the disappointed woman addressed the English authorities
and denounced her son-in-law as having usurped her rights and as resolved on war with his new allies। ਕੀ ਮਤਲਬ 1810 ਚ ਚਿੱਠੀ ਲਿਖਦੀ ਅੰਗਰੇਜ਼ਾਂ ਨੂੰ ਆਪਣੇ ਜਵਾਈ ਤੋਂ ਇੰਨੀ ਖਫਾ ਹੋ ਕੇ ਤੇ ਜਿਹੜੇ ਉਹਦੇ ਵਿਰੋਧੀ ਹੈਗੇ ਉਹਨਾਂ ਦੇ ਨਾਲ ਜਿਹੜੀ ਹੈਗੀ ਉਹ ਰਲਣ ਦੀ ਜਿਹੜੀ ਹੈਗੀ ਆ ਉਹ ਖਬਰ ਆਉਂਦੀ ਹੈ। ਸੋ ਐਨੀਵੇਜ਼ ਉਸ ਵੇਲੇ ਜਿਹੜੀ ਸਦਾ ਕੌਰ ਸੀ ਉਹਨੇ ਆਪਣੇ ਗ੍ਰੈਂਡ ਸਨ ਸ਼ੇਰ ਸਿੰਘ ਮਹਾਰਾਜ ਜੀ ਸ਼ੇਰ ਸਿੰਘ ਜੀ ਉਹਦੇ ਵਿਆਹ ਦੀ ਗੱਲ ਹੈਗੀ ਹੈ, ਬਟ ਇਟ ਵਾਸ ਨਾਟ ਐਜ਼ pomp and ceremony ਜਿਹੜੀ ਪਹਿਲਾਂ ਆਪਾਂ ਪ੍ਰਿੰਸ ਖੜਕ ਸਿੰਘ ਦੇ ਵਿਆਹ ਤੇ ਜਿਹੜੀ ਹੈਗੀ ਉਹ ਕੀਤੀ ਗਈ ਸੀਗੀ। ਸੋ ਐਨੀਵੇਜ਼ he writes at the end of Sadakor's chapter, Sadakor died in 1832 while still closely confined by Ranjit Singh, who had risen to a pinnacle on her shoulders. So this was a kind of sad chapter, I would say, but that's where a lot of downfall of the Sikh Empire also starts, when you start getting into towards the death of Sadakor. From 1830s, the family dispute starts. The next chapter tells about military system under Maharajah Ranjit Singh। ਇਹਦੇ ਵਿੱਚ ਸਾਰੀ ਕਿਤਾਬ ਦੇ ਵਿੱਚ ਫੋਟੋਆਂ ਬਹੁਤ ਕਮਾਲ ਨੇ। ਗੁਰਿੰਦਰ ਜੀ ਮੈਂ ਤੁਹਾਨੂੰ ਬਹੁਤ ਵਧਾਈ ਦੇਣਾ, ਤੁਸੀਂ ਫੋਟੋਜ਼ ਜਿਹੜੀ ਇੱਕ ਸਿਲੈਕਸ਼ਨ ਕੀਤੀ ਹੈ ਬਹੁਤ ਬਾ ਕਮਾਲ ਹੈ। ਇਸ ਚੈਪਟਰ ਦੇ ਵਿੱਚ ਫੋਟੋ ਇੱਕ ਬੈਲਟ ਦੇ ਬੱਕਲ ਦੀ ਹੈ ਫੌਜੀ ਦੀ, ਜਿਹਦੇ ਵਿੱਚ ਕਿ ਆਰਟਿਲਰੀ, ਇਨਫੈਂਟਰੀ, ਕੈਵਲਰੀ ਦੀ ਜਿਹੜੀ ਫੋਟੋ ਹੈਗੀ ਹੈ, ਔਰ ਬਕਾਇਦਾ ਨਾਲ ਕਰਟਸੀ ਦੱਸਿਆ ਹੋਇਆ ਕਿ ਕਿਤਾਬ ਜਿਹੜੀ ਪਿਕਚਰਸ ਹੈਗੀਆਂ ਉਹਨਾਂ ਨੇ ਕਿੱਥੋਂ ਕਾਪੀਰਾਈਟਸ ਉਹਨਾਂ ਦੇ ਲਏ ਨੇ। ਅੱਗੇ ਜਾ ਕੇ ਇਸੇ ਚੈਪਟਰ ਦੇ ਵਿੱਚ ਡਿਫਰੈਂਟ ਟਾਈਪਸ ਆਫ ਫੌਜ ਜਿਹੜੀਆਂ ਹੈਗੀਆਂ ਉਹਦੇ ਬਾਰੇ ਹੈ। ਜਗੀਰਦਾਰੀ ਫੌਜ ਜਿਹੜੀ ਕਿ ਵੈਲ ਕੰਟਰੋਲਡ ਹੁੰਦੀ ਸੀਗੀ, ਘੋੜਚੂਰਾ ਫੌਜ ਹੁੰਦੀ ਸੀ ਜਿਹੜੀ ਮਤਲਬ ਉਹਦੇ ਕੋਈ ਕਹਿ ਲਓ ਵੀ ਪੁਰਾਣੇ ਵਧੀਆ ਕੋਈ ਅਸੂਲ ਨਹੀਂ ਸੀ ਹੁੰਦੇ, ਮਤਲਬ ਦੇ ਵਰ ਕਾਈਂਡ ਆਫ ਇਰਰੈਗੂਲਰ। ਤੇ ਮੁੜ ਕੇ ਜਿਹੜੇ ਅਕਾਲੀ ਸਿੰਘ ਸੀਗੇ ਉਹ ਵੀ ਕਈ ਇਹਦੇ ਵਿੱਚ ਆ ਗਏ ਸੀ। ਇਹਦੇ 'ਚ ਬੜੀ ਇੰਟਰਸਟਿੰਗ ਗੱਲ ਲਿਖਦੇ ਆ ਵੀ ਅਕਾਲੀਆਂ ਨੂੰ ਇਹ ਗੱਲ ਪਸੰਦ ਨਹੀਂ ਸੀ ਵੀ ਮਹਾਰਾਜਾ ਰਣਜੀਤ ਸਿੰਘ ਦੀ ਅੰਗਰੇਜ਼ਾਂ ਨਾਲ ਕਿਉਂ ਬਣਦੀ ਹੈ, ਕਿਉਂਕਿ ਅੰਗਰੇਜ਼ਾਂ ਦੇ ਨਾਲ ਆਉਣੀ ਜਾਣੀ ਸੀ ਤੇ ਅਕਾਲੀ ਨਿਹੰਗ ਅੰਗਰੇਜ਼ਾਂ ਨੂੰ ਬਿਲਕੁਲ ਵੀ ਲਾਈਕ ਨਹੀਂ ਸੀ ਕਰਦੇ ਹੁੰਦੇ। ਬਟ ਵੈਨ ਹੀ ਯੂਜ਼ ਟੂ ਕਮ ਟੂ ਸਿੱਖ ਐਮਪਾਇਰ, ਫਿਰ ਜਿਹੜੇ ਅਕਾਲੀ ਨਿਹੰਗ ਸੀਗੇ ਦੇ ਯੂਜ਼ ਟੂ ਪਲੇ ਬਿਗ ਰੋਲ ਇਨ ਮਹਾਰਾਜਾ ਰਣਜੀਤ ਸਿੰਘ's ਆਰਮੀ। ਸੋ ਦੇ were part of aforementioned ਘੋੜਚੂਰਾ ਫੌਜ ਜਿਹੜੀ ਸੀ। ਜਿਹੜੀ ਫੌਜੇ ਖਾਸ ਸੀਗੀ that was more from the French, ਜਿਹੜੇ ਫਰੰਗੀ ਸੀਗੇ ਆਉਣ ਲੱਗ ਪਏ, ਮਤਲਬ that's where this was। ਇਸ ਚੈਪਟਰ 'ਚ ਬੜਾ ਇੰਟਰਸਟਿੰਗ ਉਹਨਾਂ ਨੇ ਜਿਹੜਾ ਫਲੈਗ ਹੈਗਾ ਕਿ ਖਾਲਸਾ ਫਲੈਗ ਕਿਹੜਾ ਸੀ ਉਹਦੇ ਬਾਰੇ ਬਹੁਤ ਹੀ ਡਿਟੇਲਡ ਚਰਚਾ ਕੀਤੀ ਹੈ। ਅਕਸਰ ਇਹਦੇ ਬਾਰੇ ਰਿਸਰਚ ਹੁੰਦੀ ਰਹਿੰਦੀ ਹੈ, ਬਟ ਆਈ ਥਿੰਕ ਹੀ ਸਮਰਾਈਜ਼ਡ ਇਟ ਰੀਅਲੀ ਵੈਲ। ਅਲੱਗ-ਅਲੱਗ ਉਹਨਾਂ ਨੇ ਫਲੈਗਸ ਜਿਹੜੇ ਉਸ ਸਮੇਂ ਤੇ ਜਿਹੜੇ ਸੀਗੇ ਉਹ ਦਰਸਾਏ ਸੀ, ਉਹਨਾਂ ਵਿੱਚ ਦੱਸਿਆ ਗਿਆ ਸੀ। ਔਰ ਬੜਾ ਕਲੀਅਰਲੀ ਗੁਰਿੰਦਰ ਲਿਖਦੇ ਆ ਵੀ ਨਿਸ਼ਾਨ ਸਾਹਿਬ ਨੂੰ ਇਹ ਨਾਲ ਕਨਫਿਊਜ਼ ਕਰਨਾ ਠੀਕ ਨਹੀਂ ਹੈ। ਜਿਹੜਾ ਨਿਸ਼ਾਨ ਸਾਹਿਬ ਹੈ that is hosted in the ਗੁਰਦੁਆਰਾਸ। ਜਿਹੜੀ ਮਿਲਟਰੀ ਸੀਗੀ ਖਾਲਸਾ ਸਰਕਾਰ ਦੀ ਜਾਂ ਕਹ ਲਓ ਮਹਾਰਾਜਾ ਰਣਜੀਤ ਸਿੰਘ ਦੀ ਜਾਂ ਲਾਹੌਰ ਦਰਬਾਰ ਦੀ, ਉਹਦਾ ਆਪਣਾ ਅਲੱਗ ਫਲੈਗ ਸੀ that has not to be confused with the Sikh ਨਿਸ਼ਾਨ ਸਾਹਿਬ, which is more of a religious thing। ਫਿਰ ਉਹ ਕਹਿੰਦੇ ਆ ਕਿ while traditionally the color of Khalsa attire flag has known to be blue, at least in the 18th century। ਜ਼ਿਆਦਾਤਰ ਜਿਹੜੇ ਪੁਰਾਣੇ ਨਿਸ਼ਾਨ ਸਾਹਿਬ ਸੀਗੇ ਉਹ ਨੀਲੇ ਹੁੰਦੇ ਸੀਗੇ, ਪਰ ਇੱਥੇ ਜਿਹੜਾ Sikh Empire ਦਾ flag ਸੀਗਾ it was different। This is due to the Hindu motifs employed on the Khalsa flags, which should not be the argument being that those would not have been used by Sikhs। The fluidity of the motifs should be seen in the light of Khalsa commonwealth representing different denominations as opposed to a strict Sikh sentiments। ਬਹੁਤ ਹੀ ਵਧੀਆ ਲਾਈਨ ਹੈ। ਅਗੇਨ ਕਹਿ ਲਓ ਵੀ ਸਹਿਣਸ਼ੀਲਤਾ ਦੀ ਗੱਲ ਜਿਹੜੀ ਹੈਗੀ ਆਥਰ ਆਪਣੇ ਵੱਲੋਂ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਆਪਣੀ ਵੱਲੋਂ ਐਕਸਪਲੇਨੇਸ਼ਨ ਦੇਣ ਦੀ ਕੋਸ਼ਿਸ਼ ਕਰ ਰਿਹਾ ਕਿ what could have been the reason। we are talking about a larger secular Sikh commonwealth, ਤਾਂ ਕਿ ਜਿਹੜੇ ਸਾਰੇ ਹੈਗੇ ਆ ਵਿੱਚ ਇਨਕਲੂਡ ਹੋ ਜਾਣ। ਹੁਣ ਜਿਹੜਾ ਕੋਈ ਮੰਤਰੀ ਹੈਗਾ ਜਾਂ ਕੁਛ ਹੈਗਾ ਉਹਨਾਂ ਨੇ ਆਪਣੇ ਮੋਟਿਵ ਵਿੱਚ ਲਾਏ ਹੋਏ ਨੇ, ਜਿਵੇਂ ਮਹਾਰਾਜ ਜੀ ਦੀ ਆਪਾਂ ਨੂੰ ਪਤਾ ਹੀ ਹੈ ਕਿ lot of his ministers were Muslim also, so there were a lot of Hindus too, so the flag is kind of accompanying all those pieces little by little। Also in his footnotes again he writes, another erroneous argument made is those flags belong to Dogra regiment, ਕਿ ਜਦੋਂ ਵੀ ਕੋਈ ਹਿੰਦੂ ਮੋਟਿਵ ਆ ਜਾਂਦਾ ਲੋਕੀ ਕਹਿਣ ਲੱਗ ਪੈਂਦੇ ਕਿ ਨਹੀਂ ਇਹ ਤਾਂ ਡੋਗਰਾ ਰੈਜੀਮੈਂਟ ਸੀ। and he writes again there was no such thing as a Dogra regiment, at least at that point ਕੋਈ ਇਹੋ ਜਿਹੀ ਗੱਲਬਾਤ ਨਹੀਂ। ਤਾਂ ਸਾਰੇ ਕਰਿੰਦੇ ਸੀਗੇ ਹਾਲੇ ਤਾਂ ਉਹ ਜਿਹੜੇ ਮਹਾਰਾਜੇ ਦੇ ਸੀਗੇ, ਮਤਲਬ later on of course after his death in the decades to come things starts changing and all। next chapter he talks about Farangis of the Sikh Empire। ਇੱਥੇ ਸਾਰੇ ਵੀ ਜਿੰਨੇ ਬਹੁਤ ਫੋਰਨਰ ਸੀਗੇ, ਜੀਨ ਬੈਪਟਿਸਟ ਵੈਂਟੂਰਾ, ਇਹਨਾਂ ਸਾਰਿਆਂ ਦੀ ਜਿਹੜੀ ਜਗ੍ਹਾ ਹੈਗੀਆਂ ਆਪਣੇ ਪਾਕਿਸਤਾਨ ਦੇ ਇਲਾਕੇ ਵਿੱਚ ਆਪਾਂ ਨੂੰ ਮਿਲ ਜਾਂਦੀਆਂ, ਜਿੱਥੇ ਰਹਿੰਦੇ ਸੀਗੇ, ਪੈਲੇਸ ਸੀਗੇ, ਵੈਲ ਪ੍ਰੀਜ਼ਰਵਡ ਹੈਗੀਆਂ ਕਿਉਂਕਿ ਇਹਨਾਂ ਦੀ ਕੰਸਟਰਕਸ਼ਨ ਵਧੀਆ ਹੈਗੀ ਆ। ਇਹਨਾਂ ਬਾਰੇ ਜਦੋਂ ਤੁਸੀਂ ਵਿਜ਼ਿਟ ਕਰਦੇ ਹੋ ਜਗ੍ਹਾ ਉਹ ਚੈਪਟਰ ਪੜ੍ਹਦੇ ਆ ਤੁਹਾਨੂੰ ਬਹੁਤ ਮਜ਼ਾ ਆਉਂਦਾ ਦੇਖਣ ਲਈ ਕਿ ਹੁਣ ਆਪਾਂ ਅੱਜ ਕੱਲ੍ਹ ਇੰਗਲੈਂਡ, ਅਮਰੀਕਾ, ਇੰਡੀਆ ਤੋਂ ਕਿੱਥੋਂ ਤੁਰ ਕੇ ਜਾਂਦੇ ਆ, ਤੇ ਉਸ ਵੇਲੇ ਇਹ ਲੋਕੀ ਵਿਦੇਸ਼ਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਸੀ ਨੌਕਰੀ ਲੱਭਣ ਜਾਂਦੇ ਸੀ। ਇੰਨੇ ਵੱਡੇ ਜਰਨੈਲ ਮਤਲਬ ਬੜੇ ਇਹ ਕਹਿ ਲਓ ਵੀ ਮੰਨੇ ਪਰਮੰਨੇ ਹੁੰਦੇ ਸੀ, ਜਿਹੜੀਆਂ ਹੋਰ ਲੜਾਈਆਂ ਉਹਨਾਂ ਨੇ ਦੁਨੀਆ ਭਰ ਜਿਹੜੀਆਂ ਕੀਤੀਆਂ ਹੁੰਦੀਆਂ ਸੀਗੀਆਂ। ਇੱਥੇ ਇੱਕ ਫ੍ਰੈਂਚ ਫਲੈਗ ਦੀ ਵੀ ਬੜੀ ਇੰਟਰਸਟਿੰਗ ਗੱਲ ਕਰਦੇ ਆ ਕਿ ਜਿਹੜਾ
this is the only known flag of the Fauj Khas surviving today. That's another wonderful thing to read for the readers. कि एक French flag हैगा या. I want to include it in the talk, but मुझे लग रहा है कि my time is not. I don't have enough time to cover all these details. I wish I had. Next chapter is about Laina Singh Majithia. This is one character I'm always very interested in, because he's the only person I see in the ancient history which is lot related to science, to astronomy. ਉਹਨਾਂ ਨੂੰ ਬਹੁਤ ਸ਼ੌਂਕ ਸੀਗਾ. ਉਹਨਾਂ ਦਾ ਰੋਲ ਆਪਾਂ ਨੂੰ ਪਤਾ ਹੈ ਕਿ he was one of the administrators and also military journal ਵੀ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੀ ਸੀ ਆਪਣੀ ਫੌਜ ਸੀਗੀ. ਉਹਨਾਂ ਦੀਆਂ ਜਿਹੜੀਆਂ ਸਭ ਤੋਂ ਖਾਸੀਅਤ ਹੈਗੀ ਦਰਬਾਰ ਸਾਹਿਬ ਦੀ ਜਿਹੜੀ ਆਲੇ ਦੁਆਲੇ ਸੰਗਮਰਮਰ ਦੀ ਪਰਿਕਰਮਾ ਕੀਤੀ ਗਈ ਹੈ, ਉਹਦੇ ਵਿੱਚ ਲਹਿਣਾ ਸਿੰਘ ਮਜੀਠੀਆ ਦਾ ਜਿਹੜਾ ਬਹੁਤ ਤਕੜਾ ਰੋਲ ਹੈਗਾ. ਆਪਾਂ ਸਾਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੀ ਸਲੈਬ ਤੇ ਦਰਬਾਰ ਸਾਹਿਬ ਜਾ ਕੇ ਪੜ੍ਹੀ ਹੋਣੀ ਹੈ, ਪਰ ਇਹ ਗੁਰਿੰਦਰ ਸਿੰਘ ਮਾਨ ਜੀ ਦੀ ਅੱਖ ਹੈਗੀ ਆ ਜਿਨ੍ਹਾਂ ਨੇ ਬਹੁਤ ਛੋਟੀ ਜਿਹੀ ਪਲੈਕ ਉੱਥੇ ਲੱਭੀ ਹੈ ਜਿਹਦੇ ਵਿੱਚ ਲਿਖਿਆ ਹੋਇਆ ਕਿ it reads that the pavement around the Harmandir Sahib was constructed by ਸਰਦਾਰ ਲਹਿਣਾ ਸਿੰਘ ਮਜੀਠੀਆ through ਗੁਰਮੁਖ ਸਿੰਘ ਗਿਆਨੀ. ਉਹਨਾਂ ਨੇ ਸੁੰਦਰ ਸਿੰਘ ਰਾਮਗੜੀਆ ਨੂੰ ਕੋਟ ਕਰਕੇ ਜਿਹੜਾ ਹੈਗਾ 1903 ਦੀ ਕਿਤਾਬ ਦੇ ਵਿੱਚੋਂ ਜਿਹੜੀ ਹੈਗੀ ਇਹ ਲਾਈਨ ਲੱਭ ਕੇ ਲਿਖਿਆ, which is very important. So ਮਹਾਰਾਜਾ ਰਣਜੀਤ ਸਿੰਘ ਹੁਣ ਆਪ ਤਾਂ ਮਤਲਬ you know he is the king. So these are the different people who are thinking ahead of time, ਜਾਂ ਕਹਿ ਲਓ ਕਿ ਉਹਨਾਂ ਦਾ ਆਪਣਾ ਪੈਸ਼ਨ ਵੀ ਹੈਗਾ. So they need to be credited back in the history. ਔਰ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਹੈ, ਉਹ ਕਹਿੰਦੇ ਵੀ ਇਹ ਜਿਹੜੀ ਪ੍ਰਦਖਣਾ ਸੀਗੀ ਇਹਨਾਂ ਨੇ ਆਪਣਾ ਇੱਕ ਅਹਿਮਦ ਯਾਰ, ਇਹ ਮੁਹੰਮਦ ਯਾਰ ਮਿਸਤਰੀ ਦਾ ਦੋਸਤ ਸੀ, ਉਹਨੂੰ ਮਕਰਾਣਾ ਰਾਜਸਥਾਨ ਚ ਭੇਜਿਆ ਮਾਰਬਲ ਲੈਣ ਦੇ ਲਈ. ਹੁਣ ਕਈ ਕਿਤਾਬਾਂ ਹੈਗੀਆਂ ਮੇਰੇ ਦੋਸਤ ਪਾਕਿਸਤਾਨ ਚ ਹਿਸਟੋਰੀਅਨ ਅਗੇਨ ਕਈ ਬੁੱਕਸ ਹੈਗੀਆਂ ਜਿਨ੍ਹਾਂ ਚ ਇਹ ਬੜਾ ਸ਼ਰੇਆਮ ਲਿਖਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਮਾਰਬਲ ਜਿਹੜਾ ਸੀ ਮਸਜਿਦਾਂ ਤੋਂ ਲਾਹੌਰ ਦੀਆਂ ਤੇ ਚੋਰੀ ਕਰਕੇ ਦਰਬਾਰ ਸਾਹਿਬ ਲਾਇਆ. It's said repeatedly. And now with this particular line, of course, I'm gonna dig further into it, because when the name comes of a city, Makrana Query ਦੀ ਗੱਲ ਹੋ ਰਹੀ ਹੈ, ਅਹਿਮਦ ਯਾਰ ਦੀ ਗੱਲ ਹੋ ਰਹੀ ਹੈ, ਮੁਹੰਮਦ ਯਾਰ ਮਿਸਤਰੀ ਦੀ ਗੱਲ ਹੋ ਰਹੀ ਹੈ, Muslim names ਆ ਗਏ, it makes my job easy. Not only mine, ਮਤਲਬ ਹੋਰ ਵੀ ਜਦੋਂ ਵੀ ਸਾਨੂੰ ਕਦੇ, and we don't want to be always defensive. ਕਈ ਵਾਰੀ ਸਾਨੂੰ ਇਹ ਲੱਗਦਾ ਵੀ ਯਾਰ ਬਾਕੀ ਇੰਨੇ ਲੋਕੀ ਕਹਿ ਰਹੇ ਆ, ਇੰਨੇ ਬ੍ਰਿਟਿਸ਼ ਡਿਪਟੀ ਕਮਿਸ਼ਨਰਸ ਦੀ ਜਿਹੜੀ ਉਹ ਡਿਟੇਲ ਹੁੰਦੀ ਹੈ ਗਜ਼ਟੀਅਰ ਚ, ਉਹ ਵੀ ਕਹਿ ਰਿਹਾ ਕਿ ਮਾਰਬਲ ਚੋਰੀ ਕੀਤਾ, ਸ਼ਾਇਦ ਕਿਤੇ ਸੱਚੀ ਨਾ ਹੋਵੇ. But this point by Gurinder Singh Mann helps a lot for us to investigate this further, because Laina Singh Majithia is commissioning someone to go to Makrana Quarry in Rajasthan to get the marble for Golden Temple. ਹੋ ਸਕਦਾ ਜਦੋਂ ਆਪਾਂ further research ਕਰਾਂਗੇ we will go back to that quoted ਜਿਹੜਾ reference ਦਿੱਤਾ ਹੋਏਗਾ ਬੜਾ clear. We can start going further down and it helps. That's how the things get cleared in history. ਇੱਕ ਹੋਰ ਜਿਹੜੀ ਆਪਣੀ ਦਰਬਾਰ ਸਾਹਿਬ ਚ ਘੜੀ ਹੈਗੀ ਹੈ, ਉਹ ਉਹਨਾਂ ਦੀ ਇਨਵੈਂਸ਼ਨ ਹੈਗੀ ਹੈ. ਹੁਣ ਆਪਾਂ ਉਹਨੇ ਗੱਲ ਮੈਂ ਸ਼ੁਰੂ ਚ ਕਿਤਾਬ ਚ ਕਿਹਾ ਸੀ ਕਿ ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ ਪੇਂਟਿੰਗ ਹੈਗੀ ਹੈ ਉਹਦੇ ਨਾਲ ਲਿਖਿਆ ਹੋਇਆ ਸਰਵ ਸਿਧਾਂਤ ਵਾਕੂਦਾਮਨੀ. ਮੈਨੂੰ ਤਾਂ ਸਮਝ ਨਹੀਂ ਆਈ ਕਿ what is this, ਪਰ ਇਹਦੇ ਵਿੱਚ ਇਸ ਚੈਪਟਰ ਚੋਂ ਲਿਖਦੇ ਆ ਕਿ ਇੱਕ ਇਹਦੀ ਇਨੋਵੇਸ਼ਨ ਇਹ ਵੀ ਸੀ ਕਿ ਇਹਨੇ ਸੰਸਕ੍ਰਿਤ ਦੀ ਐਸਟ੍ਰੋਲੋਜੀਕਲ ਚਾਰਟ ਬਣਾਇਆ. ਇਹਨੂੰ ਐਸਟ੍ਰੋਲੋਜੀ ਦਾ ਬਹੁਤ ਸ਼ੌਂਕ ਸੀ, ਤਾਰਿਆਂ ਦੀ, ਚੰਦਰਮਾ, ਸੂਰਜ, ਗ੍ਰਹਿਾਂ ਦੀ ਜਿਹੜੀ ਚਾਲ ਦਿਸ਼ਾ ਹੈਗੀ ਉਹਦੇ ਬੇਸ ਤੇ ਹੀ ਮੇਡ ਅ ਚਾਰਟ which that was the name. ਔਰ ਉਹ ਜਿਹੜੀ ਬੁੱਕ ਸੀ it was written actually by ਦੁਰਗਾ ਸ਼ੰਕਰ ਪਾਠਕ. ਉਹਦੇ ਨਾਲ ਮਿਲ ਕੇ he took it further, he kind of patronized that thing and he built that chart. ਉਹਦੇ ਵਿੱਚ ਮੈਨੂੰ ਲੱਗਦਾ ਵੀ ਉਸ ਕਿਤਾਬ ਦੇ ਵਿੱਚ ਇੱਕ one of the pictures ਹੈਗੀ ਆ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ which is given on the very in the book. So it is the name of the book, ਸਰਵ ਸਿਧਾਂਤ ਵਾਕੂਦਾਮਨੀ, ਜਿਹਦੀ ਇੰਗਲਿਸ਼ ਮੀਨਿੰਗ ਬਣਦੀ the crystal jewel of the essence of all systems of astronomy. So that is one picture from that particular book. ਉਸ ਹੁਣ ਇਸੇ ਕਿਤਾਬ ਦੇ ਵਿੱਚ ਦੇ ਮਿਡਲ ਵਿੱਚ ਗੁਰਿੰਦਰ ਜੀ ਨੇ ਕਾਫੀ ਕਲਰਡ ਪਿਕਚਰ ਲਗਾਈਆਂ. ਇੱਕ ਪਿਕਚਰ ਜਿਹੜੀ ਬਹੁਤ ਹੀ ਤੁਹਾਨੂੰ ਅਟਰੈਕਟ ਕਰਦੀ ਹੈ, ਬਾਕੀ ਨਾਲੋਂ ਅਲੱਗ ਹੈਗੀ ਹੈ. ਉਹਦੇ ਵਿੱਚ ਇਹ ਦੋਨੋਂ ਜਾਣੇ ਦਿਖਾਏ ਹੋਏ ਨੇ ਇਕੱਠੇ ਬੈਠੇ, ਦੁਰਗਾ ਸ਼ੰਕਰ ਪਾਠਕ ਤੇ ਲਹਿਣਾ ਸਿੰਘ ਮਜੀਠੀਆ. ਨਾਲ ਉਹਨਾਂ ਦੇ ਸਫੀਅਰ ਹੈਗਾ, ਦੋ ਗਲੋਬ ਪਏ ਨੇ, ਇੱਕ ਸਾਈਨ ਕੁਆਡਰੈਂਟ ਹੈਗਾ, ਇੱਕ ਜੈਕਬਸ ਸਟਾਫ ਹੈਗਾ, ਤੇ ਨਾਲ ਉਹ ਟੈਲੀਸਕੋਪ ਦੇ ਨਾਲ ਦੇਖ ਰਹੇ ਆ, ਤੇ ਇੱਕ ਸਨ ਡਾਇਲ ਵੀ ਕੋਲ ਹੈਗਾ, ਤੇ ਉਹਨਾਂ ਦੀਆਂ ਪਾਕਟ ਵਾਚਿਸ ਵੀ ਉਹ ਸਾਹਮਣੇ ਪਈਆਂ. ਮਤਲਬ that is a totally scientific type of personality being shown by the artist. ਜਿਹੜਾ ਵੀ ਆਰਟਿਸਟ ਪੋਰਟਰੇ ਕਰ ਰਿਹਾ ਪੂਰਾ ਉਹਨਾਂ ਨੂੰ ਕਹਿ ਲਓ ਵੀ ਅੱਜ ਦੀ ਮਾਡਰਨ ਫਿਜ਼ਿਕਸ ਦੀ ਲੈਬ ਦੇ ਵਿੱਚ ਬੈਠਿਆ ਉਹਨੂੰ ਦਿਖਾ ਰਿਹਾ. that is the picture which we typically don't see in the Sikh art typically. ਮਤਲਬ you know ਉਹ background ਅਲੱਗ ਤਰ੍ਹਾਂ ਦੀ ਹੁੰਦੀ ਆ. So this is a very unique thing which has been brought forward by. ਔਰ ਨਾਲ ਹੀ ਉਹ ਇੱਕ ਚੀਜ਼ ਹੋਰ ਲਿਖਦੇ ਆ, ਦੇਖੋ ਕਿੰਨੀ ਕਮਾਲ ਦੀ ਚੀਜ਼ ਹੈ ਕਿ ਯੂਕਲਿਡ ਦੀ ਜਿਹੜਾ ਆਪਣਾ 3rd 4th century ਦਾ ਗ੍ਰੀਕ ਮੈਥਮੈਟੀਸ਼ੀਅਨ ਹੋਇਆ, ਉਹਦਾ ਜਿਹੜਾ ਮੈਥਮੈਟਿਕਸ ਦਾ ਕੰਮ ਹੋਇਆ, ਐਲੀਮੈਂਟਸ ਉਹਦੀ ਬੁੱਕ ਹੈਗੀ ਆ, ਜਿਹੜੀ ਕਿ ਅਰੇਬਿਕ ਤੋਂ ਪੰਜਾਬੀ ਚ ਟ੍ਰਾਂਸਲੇਸ਼ਨ ਕਰਵਾਈ ਗਈ ਲਹਿਣਾ ਸਿੰਘ ਮਜੀਠੀਆ ਵੱਲੋਂ. ਕੈਨ ਯੂ ਬਲੀਵ ਇਟ? ਅੱਜ ਦੇ ਜ਼ਮਾਨੇ ਚ ਵੀ ਅਰਬੀ ਤੋਂ ਪੰਜਾਬੀ ਚ ਕਰਨ ਵਾਲੇ ਕਿੰਨੇ ਸਕਾਲਰ ਹੋਣਗੇ ਦੁਨੀਆ ਚ? ਮਤਲਬ ਉਸ ਜ਼ਮਾਨੇ ਚ ਉਹਨਾਂ ਨੇ ਅਰਬੀ ਵਾਲਾ ਸਕਾਲਰ ਪੰਜਾਬੀ ਵਾਲਾ ਸਕਾਲਰ ਮਿਲਾ ਕੇ ਉਹ ਜਿਹੜੀ ਮੈਥਮੈਟਿਕਸ ਦੀ 3rd century ਦੀ ਟੈਕਸਟ ਸੀਗੀ
ਗ੍ਰੀਕ ਮੈਥਮੈਟੀਸ਼ੀਅਨ ਦੀ ਉਹਨੂੰ ਜਿਹੜਾ ਹੈਗਾ ਉਹ ਟ੍ਰਾਂਸਲੇਟ ਕਰਾਇਆ। ਦੈਟ ਇਜ਼ ਅ ਸਕੋਲਰਸ਼ਿਪ by someone who is into astronomy, who is into building Darbar Sahib, who is a military general, who is the administrator. That is Lana Singh Majeethia. ਫਿਰ ਉਹਨਾਂ ਦੀ ਅੱਗੇ military inventions ਬਹੁਤ ਹੈਗੀਆਂ, barrel, cannons, ਜਿੰਨੇ ਵੀ ਉਹਨਾਂ ਨੇ ਜਿਹੜੀ ਆਪਣੇ ਕਹ ਲਓ ਵੀ ਆਰਟਿਲਰੀ ਸੀ, ਜਿੰਨੀਆਂ ਵੀ ਇਹ ਬੰਦੂਕਾਂ ਸੀ, ਇਹਨਾਂ ਨੂੰ ਮਾਡਰਨ ਕਰਨ ਦੇ ਵਿੱਚ ਜਿਹੜਾ ਹੈਗਾ ਉਹ ਕੀ ਰੋਲ ਅਦਾ ਕੀਤਾ। ਸੋ ਦੈਟਸ ਵਾਟ ਫਰਦਰ ਗੋਜ਼ ਇਨ ਦਿਸ ਚੈਪਟਰ। ਦੈਨ ਇਜ਼ ਹਰੀ ਸਿੰਘ ਨਲੂਆ। ਆਪਾਂ ਸਾਰਿਆਂ ਨੂੰ ਉਸ ਮਹਾਨ ਯੋਧੇ ਦੇ ਬਾਰੇ ਪਤਾ ਹੈ। ਉਹਦੇ in his chapter, you know, it's very long chapter, it's one of my favorite chapters in the book. ਮੈਨੂੰ ਬੜਾ ਇੰਟਰਸਟਿੰਗ ਲੱਗਾ, ਬੈਟਲ ਆਫ ਬਾਲਾਕੋਟ ਦਾ ਜ਼ਿਕਰ ਹੈਗਾ, ਜਿਹੜਾ ਅਕਸਰ ਨਹੀਂ ਕੀਤਾ ਜਾਂਦਾ। ਬਾਲਾਕੋਟ ਉਹੀ ਜਿੱਥੇ ਤੁਸੀਂ 2-4 ਸਾਲ ਪਹਿਲਾਂ, ਮੈਨੂੰ ਸੌਰੀ ਭੁੱਲ ਜਾਂਦਾ ਹੈ, 2 ਸਾਲ ਪਹਿਲਾਂ ਜਦੋਂ ਪੁਲਵਾਮਾ ਅਟੈਕ ਹੋਇਆ ਸੀ, ਉਸ ਤੋਂ ਬਾਅਦ ਇੰਡੀਆ ਨੇ ਜੋ ਸਟ੍ਰਾਈਕ ਕੀਤੀ, that was in the ਬਾਲਾਕੋਟ ਰੀਜਨ। ਸੋ ਉਸ ਰੀਜਨ ਦੀ ਗੱਲ ਹੈਗੀ ਹੈ ਜਿੱਥੇ ਬੈਟਲ ਆਫ ਬਾਲਾਕੋਟ ਹੋਈ ਸੈਯਦ ਅਹਿਮਦ ਬਰੇਲਵੀ ਦੇ ਨਾਲ। ਉਹ ਯੂਸਫ ਜ਼ਾਈ ਸੀ। ਯੂਸਫ ਜ਼ਾਈ ਹਾਲੇ ਵੀ ਬੜਾ ਪ੍ਰੋਮੀਨੈਂਟ ਟ੍ਰਾਈਬ ਜਾਂ ਲਾਸਟ ਨੇਮ ਹੈਗਾ ਪਾਕਿਸਤਾਨ 'ਚ, ਮੇਰੇ ਬਹੁਤ ਦੋਸਤ ਨੇ। ਸੋ ਇਹ ਸਾਰੇ ਜਿਹੜੇ ਨਾਮ ਹੈਗੇ ਮਿਲ ਜਾਂਦੇ ਨੇ, ਨਾਓ ਇਟਸ ਅ ਗਲੋਬਲ ਵਰਲਡ। ਉੱਥੇ ਦੀ ਗੱਲ ਕਰਦੇ ਆ, ਇਹ ਪਹਿਲਾਂ ਕਹਿ ਲਓ ਵੀ ਜਿਹਾਦ ਮੂਵਮੈਂਟ ਸੀਗੀ ਆਪਣੇ ਰੀਜਨ ਦੇ ਵਿੱਚ, ਇੰਡੀਆ ਪਾਕਿਸਤਾਨ ਰੀਜਨ ਦੇ ਵਿੱਚ ਜਿਹੜੀ ਪਹਿਲੀ ਜਿਹਾਦ ਮੂਵਮੈਂਟ ਸੀ, ਦੈਟਸ ਵੇਅਰ ਇਟ ਸਟਾਰਟਡ ਫਰੋਮ ਦੈਟ ਟਾਈਮ। ਐਂਡ ਦੈਟ ਵਾਸ ਦਾ ਟਾਈਮ ਜਦੋਂ ਹਰੀ ਸਿੰਘ ਨਲੂਆ ਦੀ ਉੱਥੇ ਲੜਾਈ ਹੋਈ ਔਰ ਮੁੜ ਕੇ ਜਿਹੜਾ ਇਹ ਸੈਯਦ ਅਹਿਮਦ ਸ਼ਾਹ ਬਰੇਲਵੀ ਜਿਹੜਾ ਉਹ ਮਾਰਿਆ ਗਿਆ ਸੀ। ਉਹਦੇ ਨਾਲ ਜਿਹੜਾ ਉਸ ਵੇਲੇ ਉਹਨੂੰ ਹੀ ਹਿਮਸੈਲਫ ਹਰੀ ਸਿੰਘ 2-3 ਸਾਲ ਉੱਥੇ ਉਹਨਾਂ ਜੰਗਲਾਂ 'ਚ ਜਿਹੜੇ ਸੀ ਉਹ ਲੜਾਈ ਚੱਲਦੀ ਰਹੀ ਸੀ। ਦਿਸ ਆਲ ਰੀਜਨ ਇਜ਼ ਨੀਅਰ ਜਿਹੜਾ ਹੁਣ ਇਸ ਵੇਲੇ ਮਾਡਰਨ ਜੰਮੂ ਕਸ਼ਮੀਰ ਦਾ, ਯੂ ਨੋ, that region is close to that particular area. ਸੋ ਉਹ ਗੱਲ ਕਰਦੇ ਆ ਉੱਥੇ ਕਿ ਇੱਕ ਵਾਰੀ ਜਦੋਂ ਉੱਥੇ ਲੜਾਈ ਚੱਲਦੀ ਸੀ, ਹਰੀ ਸਿੰਘ ਨੂੰ ਨਲੂਆ ਨੂੰ ਵਾਪਸ ਆਉਣਾ ਪੈ ਗਿਆ ਟੂ ਮੀਟ ਗਵਰਨਰ ਜਨਰਲ ਵਿਲੀਅਮ ਬੈਂਟਿਕ। ਉਹ ਪਿੱਛੇ ਜਿਹੜਾ ਮਹਾਰਾਜਾ ਸ਼ੇਰ ਸਿੰਘ ਸੀ ਉਹਨੂੰ ਕਮਾਂਡ ਦੇ ਕੇ ਆ ਗਏ, ਤੇ ਪਿੱਛੋਂ ਲੜਾਈ ਹੋਈ ਇੱਕ ਦਿਨ, ਤੇ ਜਿਹੜਾ ਸੈਯਦ ਅਹਿਮਦ ਸ਼ਾਹ ਸੀ ਉਹਦਾ ਜਿਹੜਾ ਸਰ ਸੀ ਇਹਨੇ ਕਲਮ ਕਰ ਦਿੱਤਾ ਪ੍ਰਿੰਸ ਸ਼ੇਰ ਸਿੰਘ ਨੇ। ਤੇ ਉਹ ਇਸ ਗੱਲ ਤੋਂ ਖੁਸ਼ ਤਾਂ ਬਹੁਤ ਹੋਏ ਹਰੀ ਸਿੰਘ ਨਲੂਆ, ਪਰ ਉਹ ਮੁੜ ਕੇ ਉਹਨੇ ਇਹ ਵੀ ਗੱਲ ਕਹੀ ਵੀ ਕਾਸ਼ ਕਿ ਮੈਂ ਹੁੰਦਾ ਵੀ ਮੈਂ ਉਹਨੂੰ ਖੁਦ ਆਪਣੇ ਹੱਥਾਂ ਨਾਲ ਮਾਰਿਆ ਹੁੰਦਾ। ਸੋ ਦੈਟ ਵਾਜ਼ ਵਨ ਡਿਟੇਲ। ਔਰ ਇਸੇ ਚੈਪਟਰ ਦੇ ਵਿੱਚ ਦਿਖਾਉਂਦੇ ਨੇ ਜਿਹੜਾ ਟੌਮ ਆਫ ਹਰੀ ਸਿੰਘ ਨਲੂਆ। he got the picture from Bobby Singh Bansal, ਬਹੁਤ ਅੱਛੇ ਦੋਸਤ ਨੇ ਔਰ ਬਹੁਤ ਜ਼ਬਰਦਸਤ ਰਿਸਰਚਰ ਨੇ ਇਸ ਟੌਪਿਕ ਦੇ ਉੱਤੇ। So that is very unique picture. It's a rare picture. It's very difficult to capture that scene from that particular angle. Next chapter is about ਅਕਾਲੀ ਫੂਲਾ ਸਿੰਘ। ਉੱਥੇ ਬਿਲਕੁਲ ਨੇੜੇ, ਇਸੇ ਜਗ੍ਹਾ ਦੇ ਨੇੜੇ ਸ਼ੌਣੀ ਨਿਹੰਗਾਂ ਕਰਕੇ ਉਹਨੂੰ ਕਿਹਾ ਜਾਂਦਾ, ਉਹਦੇ ਬਿਲਕੁਲ ਨਾਲ ਹੀ ਜਿਹੜੀ ਹੈਗੀ ਹੈ ਅਕਾਲੀ ਫੂਲਾ ਸਿੰਘ ਦੀ ਜਗ੍ਹਾ ਹੈ। ਬਿਲਕੁਲ ਇਹਦੇ ਨੇੜੇ ਇੱਕ ਬਹੁਤ ਵਧੀਆ ਦਰਿਆ ਹੈ, ਉੱਥੇ ਰੋਪ ਬਣੀ ਹੋਈ ਹੈ। ਬਹੁਤ ਸਾਡੇ ਦੋਸਤ ਫੋਟੋਗ੍ਰਾਫਰ, ਡਾਕੂਮੈਂਟਰੀ ਬਣਾਉਣ ਵਾਲੇ ਉੱਥੇ ਜਾਂਦੇ ਨੇ, ਤੇ ਉਹ ਕਾਫੀ ਏਰੀਆ ਜਿਹੜਾ ਹੈਗਾ ਰਮਣੀਕ ਜਿਹੜਾ ਏਰੀਆ ਹੈਗਾ। ਅਕਾਲੀ ਫੂਲਾ ਸਿੰਘ ਦੀ ਜਿਹੜੀ ਹੈਗੀ ਉੱਥੇ ਸ਼ਹੀਦੀ ਹੋਈ ਸੀਗੀ। ਉਹਨਾਂ ਦੇ ਬਾਰੇ ਕਾਫੀ ਡਿਟੇਲ ਦੇ ਵਿੱਚ ਦੱਸਦੇ ਨੇ। ਉਹਦੇ ਵਿੱਚ ਗੱਲ ਕਰਦੇ ਕਰਦੇ ਅਚਾਨਕ ਇਹ ਅਕਾਲੀਆਂ ਬਾਰੇ ਕਾਫੀ 3-4 ਪੇਜ ਜਿਹੜੇ ਹੈਗੇ ਨੇ ਗੁਰਿੰਦਰ ਜੀ ਇਨਕਲੂਡ ਕਰ ਦਿੰਦੇ ਨੇ। ਅਕਾਲੀ ਸਿੰਘਾਂ ਦੇ ਬਾਰੇ ਪਤਾ ਲੱਗ ਜਾਂਦਾ ਕਿ ਆਥਰ ਦਾ ਧਿਆਨ ਉਹ ਚ ਕਾਫੀ ਉਹ ਇੰਟਰਸਟ ਉਹਨਾਂ ਨੂੰ ਹੋਇਆ। ਐਂਡ ਹੀ ਗੋਜ਼ ਆਲ ਦਾ ਵੇ ਟੂ ਨੰਦੇੜ। ਜਿਹੜਾ ਹੁਣ ਨੰਦੇੜ ਦਾ ਇਲਾਕਾ ਹੈ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ, ਕੋਈ ਗੱਲ ਕਨੈਕਸ਼ਨ ਜਿਹਾ ਬਣਦਾ ਨਹੀਂ ਹੈ ਕਿ ਉਹ ਇੱਧਰਲਾ ਇਲਾਕਾ ਸੀ, ਪਰ ਆਪਾਂ ਨੂੰ ਇਹ ਪਤਾ ਹੈ ਕਿ ਉੱਥੇ ਵੀ ਉਹਨਾਂ ਦੀ ਡੋਨੇਸ਼ਨਸ ਕਾਫੀ ਸੀਗੀਆਂ। ਨਾਓ ਦੈਟ ਸਟਾਰਟਸ ਵਾਂਸ ਅਗੇਨ ਮੇਕਿੰਗ ਦ ਕਨੈਕਸ਼ਨਸ ਵੈਨ ਯੂ ਰੀਡ ਦਿਸ ਪਿਕਚਰ। ਉਹਦੇ ਵਿੱਚ ਉਹ ਗੱਲ ਕਰਦੇ ਨੇ, ਇੱਕ ਕੋਟੇਸ਼ਨ ਕਰਦੇ ਨੇ ਅਕਾਲੀ ਸਿੰਘਾਂ ਦੀ ਫਰੋਮ 1817 ਚ, ਕਿ ਜਦੋਂ ਅੰਗਰੇਜ਼ ਉੱਥੇ ਗਿਆ, ਉਹ ਨੰਦੇੜ ਦੇ ਵਿੱਚ ਕੀ ਦੇਖਦਾ ਹੈ ਕਿ ਉੱਥੇ 300 ਦੇ ਕਰੀਬ ਸਿੱਖ ਰਹਿੰਦੇ ਨੇ। ਸੇਜਸ, ਉਹਨਾਂ ਨੂੰ ਸੇਜਸ ਕਰਕੇ ਕਹਿੰਦਾ ਉਹ, the Sikh student always appear in public well dressed and in stature, deportment and habit, strikes the visitor at once with the prepossession in his favor. They generally dress in dark clothes with lofty blue turbans. ਤੇ ਅੱਗੇ ਜਿਹੜਾ ਬਹੁਤ ਵੱਡਾ ਪੈਰਾਗ੍ਰਾਫ ਹੈਗਾ, ਉਹ ਜਿਹੜਾ ਆਪਣੇ ਨਿਹੰਗ ਸਿੰਘਾਂ ਦੇ ਤੁਸੀਂ ਦੇਖਿਆ ਹੋਣਾ, ਹਾਲੇ ਵੀ ਸਿਰ ਪਗੜੀ ਦੇ ਉੱਪਰ ਉਹਨਾਂ ਦਾ ਚੱਕਰ ਹੁੰਦਾ ਇੱਕ, ਉਹ ਚੱਕਰ ਨੂੰ ਕਿਵੇਂ ਚਲਾਉਂਦੇ ਨੇ, ਕਿਵੇਂ ਹਵਾ ਚਲਾਉਂਦੇ ਨੇ, ਤੇ ਕਿਵੇਂ ਜਾ ਕੇ ਉਹ ਚੱਕਰ ਮਾਰ ਕਰਦਾ ਹੈ, ਉਹਦੀ ਬਹੁਤ ਡਿਟੇਲ ਹੈ। ਔਰ ਅੰਗਰੇਜ਼ ਨੇ ਬਹੁਤ ਉਹਦੀ ਪ੍ਰੇਜ਼ ਕੀਤੀ ਹੈ ਕਿ ਕਿੰਨਾ ਜ਼ਿਆਦਾ ਐਫੀਸ਼ੀਐਂਟ ਹਥਿਆਰ ਹੈਗਾ ਔਰ ਕਿੰਨੀ ਬਖੂਬੀ ਜਿਹੜੇ ਅਕਾਲੀ ਸਿੰਘ ਹੈਗੇ ਆ ਉਹਨਾਂ ਦੀ ਨੰਦੇੜ ਵਿਖੇ ਪਕੜ ਹੈਗੀ ਆ। ਉਹਦੇ ਵਿੱਚ ਬੜੀ ਇੰਟਰਸਟਿੰਗ ਇੱਕ ਹੋਰ ਲਾਈਨ ਛੋਟੀ ਜਿਹੀ ਉਹ ਅੰਗਰੇਜ਼ ਲਿਖਦਾ ਹੈ, this class of people bear the most deadly antipathy to the Mohammedans. So that is that ਜਿਹੜਾ British traveler ਉਸ ਵੇਲੇ ਲੰਘ ਰਿਹਾ, that is the point that he noticed in the Akali Nihangs of that time. ਉੱਥੋਂ ਹੀ ਫਿਰ ਨਾਲ ਹੀ ਉੱਥੇ ਬਬੂਲ ਦਾ ਜਿਹੜਾ ਟਰੀ ਹੈਗਾ, ਦਰਖਤ ਹੈਗਾ ਹਜੂਰ ਸਾਹਿਬ, ਉਹਨਾਂ ਦੀ ਗੱਲ ਕਰ ਦਿੰਦੇ ਨੇ ਵਿੱਚ ਇਸ ਚੈਪਟਰ ਦੇ, ਕਿ ਕਿਵੇਂ ਜਿਹੜੇ ਨਿਹੰਗ ਸਿੰਘ ਸੀਗੇ ਨੰਦੇੜ ਵਾਲੇ, ਉਹ ਉੱਥੋਂ ਕੁਝ ਕੀਲੇ ਵਗੈਰਾ ਬਣਾ ਕੇ ਜਾਂ ਕੁਝ ਇਹੋ ਜਿਹੀਆਂ ਚੀਜ਼ਾਂ ਦਰਖਤ ਦੇ ਨਾਲ ਉਹ ਕੱਟ ਕੇ, ਜਿਹੜੇ ਕਿ ਇੱਥੇ ਪੰਜਾਬ 'ਚ ਸਿੰਘਾਂ ਦੇ ਕੰਮ ਆਉਂਦੀਆਂ ਸੀ। ਇਹਦਾ ਮਤਲਬ ਕਿ ਇਹ ਸਾਰੇ ਹੀ
ਬੁੱਢਾ ਦਲ ਜਿਹੜਾ ਸੀ ਉੱਥੇ ਤੱਕ ਜਾ ਚੁੱਕਾ ਸੀ। ਸੋ ਦੇ ਆਲ ਵਰ, ਦੈਟਸ ਵਾਟ ਹੀ ਇਜ਼ ਟ੍ਰਾਈਂਗ ਟੂ ਕਨੈਕਟ, ਕਿ ਅਲੱਗ-ਅਲੱਗ ਨਹੀਂ ਸਕੇ, ਦੇ ਆਲ ਵਰ ਸਪੋਰਟਿੰਗ ਈਚ ਅਦਰ। ਭਾਵੇਂ ਤੁਸੀਂ ਇੱਧਰ ਪਿਸ਼ਾਵਰ ਤੱਕ ਚਲੇ ਜਾਓ ਜਾਂ ਇੱਧਰ ਪੰਜਾਬ ਦੀ ਗੱਲ ਹੋ ਰਹੀ ਹੈ ਜਾਂ ਨੰਦੇੜ ਦੀ ਗੱਲ ਹੋ ਰਹੀ ਹੈ, ਹੁਣ ਤੇ ਆਪਾਂ ਹਵਾਈ ਜਹਾਜ਼ ਚਲੇ ਜਾਂਦੇ ਹਾਂ, ਟ੍ਰੇਨ 'ਚ ਚਲੇ ਜਾਂਦੇ ਹਾਂ, ਉਦੋਂ ਸਭ ਸਿਰਫ ਘੋੜਿਆਂ ਤੇ ਜਾਂ ਪੈਦਲ ਦੇ ਥਰੂ ਹੀ ਦੇ ਆਲ ਵਰ ਅਫੀਲੀਏਟਡ ਐਂਡ ਦੇ ਯੂਜ਼ ਟੂ ਸਪੋਰਟ ਈਚ ਅਦਰ। ਔਰ ਇਸ ਕਰਕੇ ਜਿਹੜੇ ਅੰਗਰੇਜ਼ ਸੀ ਉਹਨਾਂ ਨੂੰ ਵੀ ਨੰਦੇੜ ਦੇ ਇਹ ਜਿਹੜੇ ਨਿਹੰਗ ਸਿੰਘ ਸੀ ਇਹ ਪਸੰਦ ਨਹੀਂ ਸੀ, ਔਰ ਉਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ ਇਸੇ ਕਰਕੇ, ਬਿਕੋਜ਼ they used to send the materials, and that was one reason that Maharajah Ranjit Singh was also heavily connected with the Sikhs of Nanded, ਕਿਉਂਕਿ ਜਿਹੜੇ ਟੈਂਟ ਪੈਗਸ ਸੀਗੇ ਜਿਹਨਾਂ ਨਾਲ ਟੈਂਟ ਬਣਦੇ ਆਪਣੇ ਜਿਹੜੇ ਸਾਈਡ ਤੇ ਹੁਣ ਆਪਾਂ ਸਪੋਰਟ ਐਂਕਰਸ ਜਿਹੜੇ ਹੁੰਦੇ ਆ, they were being supplied by the Nihang Singhs from Nanded। ਅਕਾਲੀ ਫੂਲਾ ਸਿੰਘ ਦੀ ਜਿਹੜੀ ਸ਼ਹੀਦੀ ਹੈਗੀ ਹੈ ਉਹਦੇ ਬਾਰੇ ਅਸੀਂ ਵੀ ਪੜ੍ਹਿਆ, ਪਰ ਇੱਕ ਬੜੀ ਇੰਟਰਸਟਿੰਗ ਗੱਲ ਗੁਰਿੰਦਰ ਜੀ ਨੇ ਆਪਣੀ ਕਿਤਾਬ 'ਚ ਲਿਖੀ ਹੈ ਕਿ ਜਦੋਂ ਇਹ ਲਾਸਟ ਦਿਨ ਦੀ ਗੱਲ ਹੈ, ਜਦੋਂ ਲੜਾਈ ਗਹਿ-ਗਚ ਹੋ ਰਹੀ ਹੈ, ਕਿ ਜਿਹੜਾ ਮਾਹੌਤ ਸੀਗਾ, ਜਿਹੜਾ ਹਾਥੀ ਨੂੰ ਚਲਾਉਣ ਵਾਲਾ ਕਹਿ ਲਓ ਜਾਂ ਹਾਥੀ ਨੂੰ ਕੰਟਰੋਲ ਕਰਨ ਵਾਲਾ ਬੰਦਾ ਹੁੰਦਾ, ਉਹਨੂੰ ਡਾਇਰੈਕਟ ਕੀਤਾ ਅਕਾਲੀ ਫੂਲਾ ਸਿੰਘ ਜੀ ਨੇ ਕਿ ਸਿੱਧਾ ਅੱਗੇ ਜਾ, ਬਿਲਕੁਲ ਲੜਾਈ ਹੋ ਰਹੀ ਹੈ। ਜਿਹੜਾ ਉਹ ਸੀ ਉਹ ਡਰ ਗਿਆ, ਜਿਹੜਾ ਮਾਹੌਤ ਸੀ he kind of thought that is not the right thing, so he wanted to mediate a retreat। ਉਹਨੇ ਪਿੱਛੇ ਮੁੜਨ ਦਾ ਜਿਹੜਾ ਮਨ ਸੀ ਉਹ ਬਣਾ ਲਿਆ, ਮਤਲਬ ਪਤਾ ਹੀ ਸੀ ਕਿ ਅੱਗੇ ਜਾ ਕੇ ਜਿਹੜੀ ਉਹ ਮੌਤ ਸਾਹਮਣੇ ਦਿਖਦੀ ਹੈ। ਉਸ ਵੇਲੇ Gurinder writes, on this Phula Singh drew a pistol from his belt and shot him through the head. He then with the point of his sword urged the elephant forward towards the enemy. He had not however advanced much further when a bullet from an Afghan matchlock entered his forehead and he fell back in his howdah a corpse। matlab this is just to show ki bahadri di keh lo pe ਉਹ ਸਿਖਰ ਹੈਗੀ ਆ ਜਿੱਥੇ ਅਕਾਲੀ ਫੂਲਾ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਕਿ ਦਿਖਦਾ ਵੀ ਹੈ ਕਿ ਉੱਥੇ ਥੋੜਾ ਅੱਗੇ ਜਾਵਾਂਗੇ ਤਾਂ ਮੌਤ ਜਿਹੜੀ ਆ ਉਹ ਪਈ ਹੈ। ਈਵਨ ਉਹਨਾਂ ਜਿਹੜਾ ਕਹਿ ਲਓ ਵੀ ਹੁਣ ਇਸ ਵੇਲੇ ਮੌਜੂਦਾ ਕਹਿ ਲਓ ਤੁਸੀਂ ਕਾਰ 'ਚ ਬੈਠੇ ਹੋ, ਤੁਹਾਡਾ ਡਰਾਈਵਰ ਤੁਹਾਨੂੰ ਕਹਿ ਵੀ ਰਿਹਾ ਕਿ ਗੱਡੀ ਪਿੱਛੇ ਮੋੜ ਲਈਏ, ਤੇ ਉਹਦੀ ਵੀ ਜਿਹੜੀ ਹੈਗੀ ਅਵਗਿਆ ਕਰਕੇ he just went straight into and achieved the martyrdom। It's this thing kind of brought tears in my eyes when we think of these ਜਿਨ੍ਹਾਂ ਨੇ ਸਿੱਖੀ ਕਹਿ ਲਓ ਜਾਂ ਮਤਲਬ ਆਪਣੀ sovereignty ਕਹਿ ਲਓ, ਮਤਲਬ these are the people we have the foundation, strong foundation on। and then he shows the Akali Phula Singh Burj Amritsar। the reason I wanted to say it is ਕਿ ਆਪਾਂ ਜਿਹੜੇ ਅੰਮ੍ਰਿਤਸਰ 'ਚ ਦੋਸਤ ਰਹਿੰਦੇ ਨੇ ਉਹ ਬਹੁਤ ਵਾਰੀ ਇਸ ਜਗ੍ਹਾ ਤੋਂ ਲੰਘ ਕੇ ਜਾਂਦੇ ਨੇ, but we need to know ਕਿ ਇਹਨਾਂ ਪਿੱਛੇ ਹਿਸਟਰੀ ਕੀ ਹੈਗੀ ਹੈ। ਅਕਾਲੀ ਫੂਲਾ ਸਿੰਘ ਬੁਰਜ ਜਿਹੜਾ ਅੰਮ੍ਰਿਤਸਰ ਹੈਗਾ ਉਹਦੀ ਤਾਰਾਂ ਕਿੱਥੇ ਜਾ ਕੇ ਜੁੜਦੀਆਂ ਨੇ, ਔਰ ਉਹਦੇ ਪਿੱਛੇ ਜਿਹੜੀ ਹੈਗੀ ਨਸ਼ਹਿਰਾ ਜਿਹੜਾ ਇਲਾਕਾ ਹੈਗਾ ਹੈ ਉਹ that's what it is। next few chapters are about the Anglo-Sikh wars। Anglo-Sikh war, first Anglo-Sikh war 'ਚ ਬੜੀ ਇੰਟਰਸਟਿੰਗ ਲਾਈਨ ਲਿਖਦੇ ਨੇ, there was no shortage of successors of Ranjit Singh, but there was no one adequate to manage the affairs and bring about a peaceful transition। ਉਹ ਕਹਿੰਦੇ ਸੁਕਸੈਸਰ ਤਾਂ ਬਥੇਰੇ ਸੀ, ਇੰਨੇ ਬੱਚੇ ਸੀ ਮਹਾਰਾਜਾ ਸਿੰਘ ਦੇ, ਇੰਨੀਆਂ ਰਾਣੀਆਂ ਸੀ, ਪਰ ਕੋਈ ਇੱਕ ਵੀ ਇਹੋ ਜਿਹਾ ਨਹੀਂ ਸੀ ਵੀ ਜਿਹੜਾ ਪੀਸਫੁਲ ਟ੍ਰਾਂਜੀਸ਼ਨ ਕਰ ਸਕੇ ਜਾਂ ਮੈਨੇਜ ਦਾ ਅਫੇਅਰ ਕਰ ਸਕੇ। ਤਾਂ ਮੁੜ ਕੇ ਤੇ ਫਿਰ ਆਪਾਂ ਨੂੰ ਸਭ ਪਤਾ ਹੀ ਹੈ ਕਿ ਖਾਨਦਾਨ ਦੇ ਵਿੱਚ ਆਪਸ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਲੜਾਈਆਂ ਹੋਈਆਂ, ਔਰ ਕੋਈ ਅੰਗਰੇਜ਼ਾਂ ਦਾ ਸਾਥ ਕਰਨ ਲੱਗ ਪਿਆ। ਬੈਟਲ ਆਫ ਮੁਦਕੀ, ਈਵਨ ਇਹਨਾਂ ਜਿਹੜੀਆਂ ਛੋਟੀਆਂ ਬੈਟਲਸ ਵੀ ਹੈਗੀਆਂ, ਜਿੱਦਾਂ ਬੈਟਲ ਮੁਦਕੀ, ਫਿਰੋਜ਼ ਸ਼ਾਹ, ਇਹਨਾਂ ਸਭ ਦਾ ਆਪਾਂ ਨੂੰ ਪਤਾ ਹੈਗਾ, ਬਟ ਗੁਰਿੰਦਰ ਹੈਜ਼ ਇਨਕਲੂਡਡ ਬੁੱਦੋਵਾਲ ਦੀ ਲੜਾਈ, ਆਲੀਵਾਲ ਦੀ ਲੜਾਈ, ਔਰ ਉਹਨਾਂ ਦੇ ਬਕਾਇਦਾ ਮੈਪ ਬਣਾਏ ਹੋਏ ਨੇ। I'm trying to show here ਕਿ ਕਿੱਥੇ ਫੌਜ ਖੜੀ ਹੁੰਦੀ ਸੀਗੀ, ਕਿੱਥੋਂ ਫੌਜ ਤੁਰਦੀ ਸੀ, ਕਿਹੜੀ ਸਾਈਡ ਤੇ ਸੱਜਿਓਂ ਖੱਬਿਓਂ ਕਿੱਧਰੋਂ ਫਲੈਂਕ ਹੁੰਦੀ ਸੀ। these are the military maps, battles ਜਿਹੜੇ ਮੈਪ ਹੈਗੇ ਨੇ। we see it many times in some other Greek ਦੀਆਂ ਫਲਾਣੇ ਦੀਆਂ, ਮਤਲਬ this is a good explanation, depiction, graphics। his illustration ਤੁਹਾਡੀ ਬਹੁਤ ਵਧੀਆ ਜੀ ਗੁਰਿੰਦਰ ਜੀ, ਜਿਹੜਾ illustrator ਹੈਗਾ he has done a very good clear job। it helps to understand, ਉਹ ਗੱਲ ਸਾਹਮਣੇ ਕਲੀਅਰ ਆਉਂਦੀ ਹੈ। second Anglo-Sikh war ਹੈਗੀ ਹੈ, we are approaching towards the end। ਇਹ ਸਾਰੀਆਂ ਜਗ੍ਹਾ ਜਿਹੜੀਆਂ ਹੈਗੀਆਂ ਮੈਂ ਇੰਨੀਆਂ ਕੁ ਗਾਈਆਂ ਹੋਈਆਂ, ਬੈਟਲ ਆਫ ਰਾਮਨਗਰ, ਅੱਗੇ ਬੈਟਲ ਆਫ ਗੁਜਰਾਤ, ਮੁਲਤਾਨ, ਚਿਲਿਆਂਵਾਲਾ। if not myself, my team has been there so many times, ਔਰ ਇੱਥੇ ਮੈਂ ਇੰਨਾ ਟਾਈਮ ਇਹਨਾਂ ਜਗ੍ਹਾ ਸਪੈਂਡ ਕੀਤਾ ਹੋਇਆ। but when I read your book, this chapter, it makes me feel like like very emotional। ਆਪਣੀ ਉਸ ਵੇਲੇ ਕਹਿ ਲਓ ਵੀ ਜਿਹੜੀ ਮਿਹਨਤ ਹੈ ਮਹਾਰਾਜਾ ਸਿੰਘ ਦੀ ਉਹ ਉੱਥੇ ਖਤਮ ਹੋ ਰਹੀ ਹੈ ਇਹਨਾਂ ਲੜਾਈਆਂ 'ਚ। ਕਹਿ ਲਓ ਵੀ ਮੈਂ ਫੀਲ ਕਰਦਾ ਵੀ ਖਾਲਸਾ ਰਾਜ ਦਾ ਉਹ ਪਤਨ ਆਪਾਂ ਨੂੰ ਹੁਣ ਅੱਗੇ ਹਿਸਟਰੀ ਪਤਾ ਹੈ, ਪਰ ਉੱਥੇ ਇਹਨਾਂ ਲੜਾਈਆਂ ਤੋਂ ਪਤਾ ਲੱਗ ਰਿਹਾ ਕਿ ਹੁਣ ਕੀ ਹੋਣ ਜਾ ਰਿਹਾ। ਮਤਲਬ you can see in these events unfolding by reading through your book, you can't stop crying if you're really into Sikh history and you feel the pain। this is the chapter that tells you how treachery and gaddari and all the generals ਜਿਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਹੱਥਾਂ ਨਾਲ ਪਾਲਿਆ,
ਉਹ ਜਿਹੜਾ ਹੈਗਾ ਤੁਹਾਡੀ ਪਿੱਠ 'ਚ ਖੁਰਾ ਘੋਪ ਰਿਹਾ ਔਰ ਪਰਿਵਾਰ ਆਪਸ 'ਚ ਲੜਾਈਆਂ ਕਰੀ ਜਾ ਰਿਹਾ। ਮਤਲਬ ਈਵਨ ਮਹਾਰਾਣੀ ਜਿੰਦਾਂ ਦਾ ਵੀ ਤੁਸੀਂ ਇੱਕ ਜਗ੍ਹਾ ਜ਼ਿਕਰ ਕੀਤਾ ਹੈ, ਉਹਦੀ ਜਦੋਂ brother ਦੀ death ਹੁੰਦੀ ਹੈ, how the things are happening. So a lot of interesting things are happening here, which I think are something to be learned by modern Sikh students and scholars, to see what can be done in present context or in futures. This is an example ਜਿੱਥੇ ਸਭ ਕੁਝ ਬਣਿਆ ਬਣਾਇਆ ਸੀ, ਜਿਹੜਾ ਪਰਿਵਾਰ ਦੇ ਇਤਫਾਕ ਨਾ ਹੋਣ ਕਰਕੇ ਜਿਹੜਾ ਸੀ ਉਹ ਖਤਮ ਹੋ ਗਿਆ। ਇਦਾਂ ਲੱਗਦਾ ਹੈ ਕਿ ਜਿਵੇਂ ਜਿਹੜੇ the rise of Sikh soldiers ਇੱਥੇ ਖਤਮ ਹੋ ਜਾਣਾ ਚਾਹੀਦਾ। ਇਹ ਗੁਰਿੰਦਰ ਜੀ ਦੀ ਵਿਜ਼ਨ ਹੈਗੀ ਆ। He does not let it stop right there at Second Anglo-Sikh War. He takes it to the next level, Sikh conquests in the British Indian Army. I didn't think of that. ਜਿਵੇਂ ਉਹਨਾਂ ਨੇ ਸਟਾਰਟਿੰਗ ਵੀ 6ਵੇਂ ਪਾਤਸ਼ਾਹੀ ਤੋਂ ਸ਼ੁਰੂ ਕੀਤੀ, ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਸ਼ੁਰੂ ਕੀਤੀ ਆ। So he takes the book last chapter towards the British Indian Army ਕਿ ਜਿਹੜੇ ਸਿੱਖ ਸਰਦਾਰ ਫੌਜ 'ਚ ਭਰਤੀ ਹੋਏ। ਆਪਾਂ ਸਭ ਨੇ ਬਜ਼ੁਰਗ ਸੁਣੇ ਹੋਣੇ ਆ, ਕੋਈ ਫਲਾਨੀ ਮਲਾਇਆ ਚਲਾ ਗਿਆ ਲੜਨ ਵਾਸਤੇ, ਕੋਈ ਸਿੰਗਾਪੁਰ ਗਿਆ, ਕੋਈ ਇਰਾਕ ਗਿਆ, ਅਫਰੀਕਾ ਗਿਆ। He devoted a full chapter to it, and he also included a picture of Lieutenant Colonel Jeremy Brazier, ਜਿਹਨੇ ਕਿ ਤੁਸੀਂ ਫੋਟੋ ਦੇਖੋ, ਜਿਵੇਂ ਨਾਮ ਨਹੀਂ ਦੱਸਦਾ ਤੁਹਾਨੂੰ ਐਵੇਂ ਲੱਗਣਾ ਸੀ ਜਿਵੇਂ ਕੋਈ ਜਲੰਧਰ ਜਾਂ ਲੁਧਿਆਣੇ ਦਾ ਬਜ਼ੁਰਗ ਬੈਠਾ ਹੁੰਦਾ ਹੈ। ਸੋ ਉਹਨਾਂ ਨੇ ਆਪਣਾ ਜਿਹੜਾ ਹੈਗਾ ਸਰੂਪ ਵੀ ਕਹਿ ਲਓ ਜਾਂ ਆਪਣਾ ਜਿਹੜਾ ਪਹਿਰਾਵਾ ਵੀ, ਜਿਹੜੀ ਪਗੜੀ ਹੈ ਦੇਖੋ, ਬਿਲਕੁਲ ਆਪਣੇ ਬਜ਼ੁਰਗਾਂ ਵਾਂਗ ਜਿਹੜੀ ਹੈਗੀ ਆ ਉਹ ਪਗੜੀ ਜਿਹੜੀ ਆ ਉਹ ਬੰਨੀ ਹੋਈ ਹੈ। ਸੋ ਉਹ ਜਿਹੜਾ ਕਰਨਲ ਸੀ, ਇਦਾਂ ਦੇ ਬੰਦੇ ਬਹੁਤ ਸੀ ਫੌਜ ਦੇ ਵਿੱਚ ਜਿਨ੍ਹਾਂ ਨੇ ਸਿੱਖਾਂ ਨੂੰ ਮੋਟੀਵੇਟ ਕੀਤਾ। ਉਹਨਾਂ ਨੇ ਪੰਜਾਬੀ ਸਿੱਖੀ ਸੀ, ਉਹ ਪੰਜਾਬੀ 'ਚ ਜਾ ਕੇ ਲੋਕਾਂ ਦੇ ਨਾਲ ਘਰਾਂ ਘਰਾਂ 'ਚ ਗੱਲ ਕਰਦੇ ਸੀ। ਇਸ ਬੰਦੇ ਨੇ ਮਾਲਵਾ ਰੀਜਨ ਦੇ ਵਿੱਚ ਬਹੁਤ ਲੋਕਾਂ ਨੂੰ ਜਿਹੜਾ ਫੌਜ ਦੇ ਵਿੱਚ ਜਿਹੜਾ ਸੀ ਉਹ ਭਰਤੀ ਕੀਤਾ। ਰਿਕਰੂਟਮੈਂਟ ਟੈਕਟਿਕਸ ਦੇ ਵਿੱਚ ਗੁਰਿੰਦਰ ਜੀ ਦੱਸਦੇ ਆ ਕਿ ਅੰਗਰੇਜ਼, ਤੁਹਾਨੂੰ ਪਤਾ ਸਿਆਣੀ ਕੌਮ ਤਾਂ ਹੈਗੀ ਹੈ, ਬਲੈਤੀ ਬੜੇ ਇੰਟੈਲੀਜੈਂਟ ਨੇ। ਉਹ ਸਹੁੰ ਚੁਕਵਾਉਂਦੇ ਸੀ ਹਰ ਸਿੱਖ ਨੂੰ, ਆਈ ਨਾਮ ਇਨਹੈਬੀਟੈਂਟ ਆਫ ਸਵੀਅਰ ਬਾਏ ਗੁਰੂ ਗ੍ਰੰਥ ਸਾਹਿਬ ਜੀ, and if I tell a falsehood, may the Guru Granth Sahib cause misfortune to descend upon me. ਮਤਲਬ ਜੇ ਮੈਂ ਕੁਝ ਝੂਠ ਬੋਲਾਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਉੱਤੇ ਸਰਾਪ ਕਰਨ। That I will never forsake or abandon my colors, that I will march wherever I am directed within the company territories, and I will obey all the orders of my commanders, and everything behave myself and as become a good soldier and faithful servant of the company. ਮਤਲਬ ਜਿਹੜੇ ਸਾਰੇ ਆਪਣੇ ਜਿਹੜੇ ਕਰਨਲ ਸੀ, ਜਰਨੈਲ ਸੀ, ਮੈਂ ਮਤਲਬ ਉਹਨਾਂ ਦੀ ਪੂਰੀ ਜਿਹੜੀ ਆਗਿਆ ਮੰਨੂਗਾ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਜਿਹੜੀ ਹੈਗੇ ਸ਼ਪਥ ਲੈਣਾ। ਨਾਲ ਹੀ ਉਹਨਾਂ ਨੇ ਜਿਹੜਾ ਆਪਣਾ 1857 ਦਾ ਜਿਹੜਾ ਕਾਫੀ ਜ਼ਿਕਰ ਕੀਤਾ ਜਾਂਦਾ ਕਿ ਸਿੱਖਾਂ ਨੇ ਸਾਥ ਨਹੀਂ ਦਿੱਤਾ ਸੀਗਾ, ਉਹਦੇ ਲਈ ਬਹੁਤ ਡਿਟੇਲ ਦਿੱਤੀ ਹੈ। ਹੁਣ ਮੇਰੇ ਕੋਲ ਸਮਾਂ 2 ਮਿੰਟ ਹੀ ਰਹਿੰਦਾ ਹੈ, ਸੋ ਆਈ ਵਾਂਟ ਗੋ ਇਨਟੂ ਦੈਟ। ਉਹਦੇ 'ਚ ਉਹ ਹੀ ਡਿਸਕ੍ਰਾਈਬਸ ਐਗਜ਼ੈਕਟਲੀ ਮੰਗਲ ਪਾਂਡੇ ਵਾਲੀ ਸਟੋਰੀ ਐਂਡ ਹਾਊ Sikhs took certain sides and what not. Last ਦੇ ਵਿੱਚ ਬੁੱਕ ਦੇ ਵਿੱਚ ਕਾਫੀ ਹੋਰ ਜਿਹੜੇ ਕੰਟਰੀਜ਼ ਜਿੱਥੇ ਜਾ ਕੇ ਵੀ ਇੰਡੀਅਨ ਫੋਰਸਿਸ ਦੇ ਵਿੱਚ ਸਿੱਖ ਲੜੇ ਨੇ, ਮਾਲਟਾ ਐਕਸਪੀਡੀਸ਼ਨਰੀ ਫੋਰਸ, ਉਹਨਾਂ ਦਾ ਜ਼ਿਕਰ ਹੈਗਾ। ਫਿਰ ਸੈਕੰਡ ਅਫਗਾਨ ਵਾਰ ਦੇ ਵਿੱਚ ਹੈਗਾ ਡਿਫੈਂਸ ਆਫ ਕਾਬੁਲ ਰੈਜ਼ੀਡੈਂਸੀ। ਜਦੋਂ ਵੀ ਸਿੱਖਾਂ ਨੂੰ ਮਾਰਸ਼ਲ ਰੇਸ ਦੇ ਬਾਰੇ ਕਿਹਾ ਜਾਂਦਾ ਕਿ ਹਾਂਜੀ ਆਪਾਂ ਵੀ ਕਈ ਵਾਰੀ ਬੜੇ ਖੁਸ਼ ਹੁੰਦੇ ਹਾਂ ਕਿ ਹਾਂਜੀ ਸਿੱਖ ਮਾਰਸ਼ਲ ਕੌਮ ਹੈ, ਉਹਦੇ ਵਿੱਚ ਕੀ ਤਰੀਕਾ ਸੀ, ਅੰਗਰੇਜ਼ ਕਿਵੇਂ ਕਹਿ ਲਓ ਵੀ ਇਹਨੂੰ ਯੂਟੀਲਾਈਜ਼ ਕਰਦੇ ਸੀ ਜਾਂ ਐਕਸਪਲੋਇਟ ਕਰਦੇ ਸੀ। ਗੁਰਿੰਦਰ ਹੈਜ਼ ਟਰਾਈਡ ਟੂ ਗਿਵਨ ਅ ਗੁੱਡ ਆਈਡੀਆ। ਉਹਦੇ 'ਚੋਂ ਬੜੀ ਇੰਟਰਸਟਿੰਗ ਗੱਲ ਲਿਖਦੇ ਆ, ਜਿਵੇਂ ਪਹਿਲਾਂ ਕਹਿ ਕੇ ਹਟਿਆ, ਗੁਰਿੰਦਰ ਨੈਵਰ ਮਿਸ ਹਿਸ ਚਾਂਸ ਟੂ ਇਨਕਲੂਡ ਦਸਮ ਗ੍ਰੰਥ ਬਿਕਾਜ਼ ਦੈਟਸ ਹਿਸ ਰਿਸਰਚ ਟੌਪਿਕ। He writes, interestingly, many of the Sikh insignia and even phrases were borrowed from the traditional Khalsa vanguard, the Akali Nihangs, as well as the war slogans, which were employed from the martial scripture, the Dasam Granth. However, as noted earlier, the majority of soldiers undertaking oath did so in the presence of Guru Granth Sahib. The presence of both scriptures has been noted, but was not as frequent. ਮਤਲਬ ਕਿ ਭਾਵੇਂ ਸਹੁੰ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਚੁੱਕਦੇ ਸੀ, ਪਰ ਜਿਵੇਂ ਦੇਸ਼ ਬਾਬਰ ਬੋਏ ਇਹ ਹੈ, ਇਵੇਂ ਸ਼ਬਦ ਹੈ, ਜਾਂ ਹੋਰ ਜਿਹੜੇ ਨਾਅਰੇ ਸੀ, ਜਾਂ ਕਹਿ ਲਓ ਵੀ ਅੱਗੇ ਵਧਣ ਦੇ ਲਈ ਜੋ ਵੀ ਤੁਸੀਂ ਇੱਕ ਦੂਜੇ ਨੂੰ ਜਕਾਰਾ ਲਾਉਣਾ ਆ, ਉਹ ਜ਼ਿਆਦਾ ਜਿਹੜੀਆਂ ਗੱਲਾਂ ਹੈਗੀਆਂ ਉਹ ਦਸਮ ਗ੍ਰੰਥ ਦੇ ਵਿੱਚੋਂ ਲਈਆਂ ਕਹਿੰਦੀਆਂ ਸੀ। ਜਾਂ ਜਿਹੜੀ ਅਕਾਲੀ ਨਿਹੰਗਾਂ ਦੀ ਜਿਹੜੀ ਵੋਕੈਬਲਰੀ ਆਪਣੀ ਹੁੰਦੀ ਹੈ, ਜਿਹਨੂੰ ਉਹਨਾਂ ਦੀ ਆਪਣੀ ਟ੍ਰੈਡੀਸ਼ਨਲ ਵੋਕੈਬਲਰੀ ਹੈ, ਉਹਦੇ ਵਿੱਚ ਜਿਹੜੀਆਂ ਉੱਚ ਗੱਲਾਂ ਲਈਆਂ ਹੁੰਦੀਆਂ ਸੀ। ਦੈਨ ਹੀ ਟਾਕਸ ਅਬਾਊਟ ਬਰਮਾ, ਗੁਲਿਸਤਾਨ, ਸੈਂਟਰਲ ਅਫਰੀਕਾ, ਜਿੱਥੇ ਵੀ ਸਿੱਖ ਗਏ, ਐਂਡ ਹੀ ਕਨਕਲੂਡਸ ਇਟ, those battles proved that Sikhs were capable of adapting to different terrains far removed from their native villages or regular area of comfort. ਕਿ ਜਿੱਥੇ ਵੀ ਸਿੱਖ ਗਏ ਆ ਉਹ ਉੱਥੇ ਦੀ ਟ੍ਰੇਨ ਦੇ ਮੁਤਾਬਿਕ, ਉੱਥੇ ਦੀ ਜਿਓਗ੍ਰਾਫੀ ਦੇ ਮੁਤਾਬਿਕ ਲੜਨਾ ਜਾਣਦੇ ਸੀ। ਸਮਾਣਾ ਦੀ ਗੱਲ ਹੁੰਦੀ ਹੈ, ਜਿੱਥੇ ਸਾਰਾਗੜੀ ਦੀ ਗੱਲ ਹੈ, ਉੱਥੇ once again the map is excellent. ਉੱਥੇ ਫੋਰਟ ਲੌਕਹਾਰਟ ਤੇ ਫੋਰਟ ਗੁਲਿਸਤਾਨ ਦੇ ਵਿਚਕਾਰ ਕਿਵੇਂ ਸਾਰਾਗੜੀ ਲੁਕਿਆ ਹੋਇਆ। ਇਹ ਕਾਸ਼ ਇਹ ਤਸਵੀਰ ਸਾਨੂੰ ਮਿਲੀ ਹੁੰਦੀ
ਜਦੋਂ ਅਸੀਂ ਉੱਥੇ ਫੋਟੋਗ੍ਰਾਫੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਸਾਰਾਗੜ੍ਹ ਹੀ ਨਹੀਂ ਸੀ ਲੱਭ ਰਿਹਾ ਕਿ ਸਾਰਾਗੜ੍ਹ ਕਿੱਥੇ ਹੈਗਾ। ਉਹ ਇੰਨਾ ਵਧੀਆ ਇਹਨਾਂ ਨੇ ਉੱਪਰੋਂ ਏਰੀਅਲ ਵਿਊ ਬਣਾ ਕੇ ਦਿੱਤਾ ਹੋਇਆ। ਇਟਸ ਵੈਰੀ ਗੁੱਡ depiction once again of the Samana region. Last at the end of the book there are appendix, beautiful, बहुत ही historical document ने, बहुत ज्यादा ने। मैं उन्हें सिर्फ ਤੁਹਾਨੂੰ ਇੱਕ ਪੜ੍ਹ ਕੇ ਸੁਣਾਉਂਗਾ ਕਿ ਜਦੋਂ ਅਕਾਲੀ ਫੂਲਾ ਸਿੰਘ ਨੇ ਅਟੈਕ ਕੀਤਾ ਸਿੱਖ ਦੇ ਅੰਗਰੇਜ਼ ਦੇ ਉੱਪਰ, ਇੱਕ ਅੰਗਰੇਜ਼ ਦੂਜੇ ਨੂੰ ਚਿੱਠੀ ਲਿਖ ਕੇ ਦੱਸ ਰਿਹਾ, this is last paragraph of my review, ਉਹ ਹੈਗਾ ਜੀ from A Saturn ਵੱਲੋਂ 11 ਮਈ 1810 ਦੀ ਚਿੱਠੀ ਲਿਖੀ ਹੋਈ ਹੈ। ਉਹ ਲਿਖਦਾ ਹੈ ਅੰਗਰੇਜ਼, I had the honor to acquaint you that Phula Singh, the Akali who was the ringleader of the gang of bandits who attacked Lieutenant White's party, had fled from Damdama to Amritsar. In conjugation of subject, I now have the honor to acquaint you for the information of government that Ranjit Singh, on hearing that Phula Singh had taken refuge in the temple of Amritsar and being apprehensive that his being allowed to remain there would give offense to the British government, decide Fateh Singh of Allu to remove him from thence, but at the same time to give him 100 rupees for this sport. On receiving a message, Fateh Singh, Phula Singh sent a harsh and indignant reply declaring that Amritsar has been the place of residence of Guru Baba Nanak, that he, Phula Singh, was one of the Guru's priests and would not leave the place. Adding that in the event of an attempt being made to expel him by force, he and 40 or 50 Akalis who were devoted to him would resist to the last, being determined rather to perish than to yield. It now remains to be seen whether Ranjit Singh will support his first order against this desperate murderer. So this, I think, explains very well the Sikh spirit in this very last one. Once again, my heartiest congratulations to Gurinder Singh Mann ji for putting this valuable document for the generations to come, and more importantly, for Dr. Ravinder Singh Palla, Dr. S.B. Singh ji, and the entire management committee of Gujranwala Guru Nanak Khalsa College, who helped us to bring this book to the audience, which are your students. Mainu students de agge galbaat karke bahut maza aanda, because they are the ones who can take this work to the next level. So thank you so much, and I'm really sorry. I think I went little beyond, not a little, I think quite a bit beyond my time that was given to me. I'm really sorry for that. Thank you so much. Thank you so much, sir. Very interestingly, you have explained that this book considers the rise of military methods from the time of the Gurus, that too from the time of the first Guru, Guru Nanak Dev Ji. मिसल काल, मराठियां, मुगलों ਅਤੇ ਬ੍ਰਿਟਿਸ਼ ਕਾਲ ਦੇ ਦੌਰਾਨ ਬਹੁਤ ਸਾਰੇ ਇੰਪੋਰਟੈਂਟ ਇਨਸੀਡੈਂਟਸ ਨੂੰ ਬਿਆਨ ਕਰਦੇ ਆ। ਆਪਨੇ ਸਿੱਖ ਕੌਮ ਦੇ ਮਹਾਨ ਜਰਨੈਲਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਇਸ ਆਪਣੇ ਰਿਵਿਊ ਦੇ ਵਿੱਚ ਪੇਸ਼ ਕੀਤਾ ਹੈ ਅਤੇ ਦੱਸਿਆ ਹੈ ਕਿ ਕਾਫੀ ਨਵੇਕਲੇ ਤੱਤ ਸਾਨੂੰ ਇਸ ਪੁਸਤਕ ਵਿੱਚ ਮਿਲਦੇ ਹਨ। ਜਿਵੇਂ ਆਪ ਜੀ ਨੇ ਸਾਹਿਬ ਕੌਰ ਜੀ ਦਾ ਜ਼ਿਕਰ ਕੀਤਾ, ਉੱਥੇ ਬਹੁਤ ਸਾਰੇ ਅਜਿਹੇ ਤੱਥਾਂ ਦੀ ਵੀ ਪੁਸ਼ਟੀ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਸੱਚ ਸਮਝੀ ਬੈਠੇ ਸੀ। And by quoting extensively from the book and showing us the pictures, you have actually increased our curiosity and interest and proved that this book is a must read. Thank you so much. ਸਾਡੇ ਅਗਲੇ ਵਕਤਾ ਸਨ UK ਤੋਂ ਸਿੱਖ ਇਤਿਹਾਸਕਾਰ ਸਰਦਾਰ ਅਮਰ ਸਿੰਘ ਪਨੇਸਰ, ਹਿਸਟਰੀ ਐਂਡ ਲਾਅ ਗ੍ਰੈਜੂਏਟ, ਇੱਕ ਮਿਹਨਤੀ ਤੇ ਨਿਰੰਤਰ ਕਿਰਿਆਸ਼ੀਲ ਸਕਾਲਰ ਜੋ ਸੋਸ਼ਲ ਮੀਡੀਆ ਦੇ ਜ਼ਰੀਏ ਸਿੱਖ ਇਤਿਹਾਸ ਅਤੇ ਸਾਊਥ ਏਸ਼ੀਅਨ ਹਿਸਟਰੀ ਦੇ ਸ਼ਲਾਘਾਯੋਗ ਕਾਰਜ ਕਰ ਰਹੇ ਹਨ ਅਤੇ 200 ਦੇ ਕਰੀਬ ਐਪਲ ਪੋਡਕਾਸਟਸ ਚਲਾ ਰਹੇ ਹਨ। ਬਟ ਡਿਊ ਟੂ ਸਮ ਟੈਕਨੀਕਲ ਰੀਜ਼ਨ ਹੀ ਇਜ਼ ਅਨੇਬਲ ਟੂ ਜੁਆਇਨ ਅਸ ਟੁਡੇ, ਸੋ ਵੀ ਆਰ ਵੈਰੀ sorry for that. So next I would like to invite ਅੱਜ ਦੀ ਵਿਚਾਰ ਚਰਚਾ ਦੀ ਪੁਸਤਕ The Rise of the Sikh Soldier, the Sikh Warrior Through the Ages ਦੇ ਲੇਖਕ ਸਰਦਾਰ ਗੁਰਿੰਦਰ ਸਿੰਘ ਮਾਨ ਜੀ ਨੂੰ, ਜੋ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਸੀਨੀਅਰ ਸਿੱਖ ਇਤਿਹਾਸਕਾਰ ਅਤੇ ਡਾਇਰੈਕਟਰ ਸਿੱਖ ਮਿਊਜ਼ੀਅਮ ਇਨੀਸ਼ੀਏਟਿਵ UK ਸਰਦਾਰ ਗੁਰਿੰਦਰ ਸਿੰਘ ਮਾਨ ਸਿੱਖ ਵਿਰਸੇ ਨੂੰ ਸੰਭਾਲਣ ਅਤੇ ਇਸ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਲਈ ਨਿਰੰਤਰ ਕਾਰਜਸ਼ੀਲ ਹਨ। UK ਵਿੱਚ ਸਿੱਖ ਮਿਊਜ਼ੀਅਮ ਇਨੀਸ਼ੀਏਟਿਵ ਦੀ ਸਥਾਪਨਾ ਆਪਦੀ ਪ੍ਰਤਿਭਾ ਅਤੇ ਪ੍ਰਗਤੀਸ਼ੀਲ ਸੋਚ ਦੀ ਗਵਾਹੀ ਭਰਦਾ ਹੈ। The Rise of the Sikh Soldier ਤੋਂ ਇਲਾਵਾ ਆਪਦੀਆਂ ਦੋ ਬਹੁਤ ਚਰਚਿਤ ਪੁਸਤਕਾਂ ਹਨ, ਸ੍ਰੀ ਦਸਮ ਗ੍ਰੰਥ Questions and Answers and the ਗ੍ਰੰਥ of ਗੁਰੂ ਗੋਬਿੰਦ ਸਿੰਘ Essays, Lectures and Translations। ਆਪ ਹਰ ਸਾਲ ਯੂਨੀਵਰਸਿਟੀ ਆਫ ਵਾਰਵਿਕ ਵਿੱਚ ਹੋਣ ਵਾਲੀ ਇੰਟਰਨੈਸ਼ਨਲ ਸਿੱਖ ਰਿਸਰਚ ਕਾਨਫਰੰਸ ਦੇ ਕੋ-ਕਨਵੀਨਰ ਵੀ ਹਨ। ਰੇਡੀਓ, ਟੀਵੀ, BBC, ITV ਅਤੇ ਹੋਰਨਾਂ ਚੈਨਲਸ ਤੇ ਵਿਰਾਸਤੀ ਮੁੱਦਿਆਂ ਉੱਤੇ ਆਪ ਜੀ ਦੇ ਵਿਚਾਰ ਅਕਸਰ ਸੁਣੇ ਜਾਂਦੇ ਹਨ। ਪਿਛਲੇ 20 ਸਾਲਾਂ ਤੋਂ ਸਿੱਖ ਆਰਟੀਫੈਕਟਸ ਐਂਡ ਰਿਲਿਕਸ ਤੇ ਨਿਰੰਤਰ ਖੋਜ ਕਰਨ ਵਾਲੇ ਗੁਰਿੰਦਰ ਸਿੰਘ ਮਾਨ ਜੀ ਨੂੰ ਗੁਜ਼ਾਰਿਸ਼ ਹੈ ਕਿ ਆਪ The Rise of the Sikh Soldier ਪੁਸਤਕ ਨੂੰ ਸੰਪੂਰਨ ਕਰਨ ਦੇ ਆਪਣੇ ਸਫ਼ਰ ਨੂੰ ਸਾਡੇ ਨਾਲ ਸਾਂਝਾ ਕਰਨ। Thank you, Mandeep Kaur ji. Waheguru ji ka Khalsa, Waheguru ji ki Fateh.
ਥੈਂਕ ਯੂ ਸਾਡਾ ਕਾਲਜ ਵਾਸਤੇ ਡਾਕਟਰ ਰਵਿੰਦਰ ਸਿੰਘ, ਸਾਰੇ ਹੋਰ ਜਿਹੜੇ ਜਿੱਦਾਂ ਕਾਲਜ ਨਾਲ ਸੰਬੰਧ ਨਾਲ ਜਿੱਦਾਂ ਇਕੱਠੇ ਹੋਏ ਆ ਅੱਜ ਥੋੜ੍ਹੇ ਜਿਹੇ ਵਿਚਾਰ ਅੱਜ ਸੁਣਨ ਨੂੰ। ਪਹਿਲੀ ਗੱਲ ਜਿਹੜੀ ਮੈਂ ਕਹਿਣ ਲੱਗਾ ਸੀਗਾ, ਦਲਵੀਰ ਪੰਨੂ ਨੂੰ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਉਹਨੇ ਕਿਤਾਬ ਵਾਸਤੇ ਬਹੁਤ ਜਿੱਦਾਂ ਚੰਗੀ ਤਰ੍ਹਾਂ ਰਿਵਿਊ ਕੀਤਾ ਆ। ਸੋ ਥੈਂਕ ਯੂ ਵੈਰੀ ਮਚ ਟੂ ਯੂ ਦਲਵੀਰ ਸਾਹਿਬ। It was a very very great elucidation of the book। ਤਾਂ ਮੈਂ ਹੁਣ ਪਹਿਲਾਂ ਜਦੋਂ ਮੈਂ ਏਦਾਂ ਕਰਦਾ, ਮੈਂ ਆਪਣੀ ਸਕਰੀਨ ਸ਼ੇਅਰ ਕਰਦਾ ਆ, ਫਿਰ ਉਹਦੇ ਵਾਸਤੇ ਫਿਰ ਮੈਂ ਵਿਚਾਰ ਕਰਦਾ ਆ। ਪਹਿਲੀ ਚੀਜ਼ ਜਿਹੜੀ ਹੈਗੀ ਤੁਸੀਂ ਮੈਨੂੰ ਦੱਸ ਦਿਓ ਜੇ ਤੁਹਾਨੂੰ ਸਕਰੀਨ ਦਿਸਦੀ ਆ ਕਿ ਨਹੀਂ, ਕੋਈ ਇਸ਼ਾਰਾ ਦੇ ਦਿਓ। ਠੀਕ ਜੀ ਸਰ, ਇਟਸ ਵਿਜ਼ੀਬਲ। ਥੈਂਕ ਯੂ ਜੀ। ਓਕੇ, ਸੋ ਆਹ ਕਿਤਾਬ ਜਿਹੜੀ ਸੀ ਦ ਰਾਈਜ਼ ਆਫ ਦ ਸਿੱਖ ਸੋਲਜਰ, ਜਿੱਦਾਂ ਤੁਸੀਂ ਪਹਿਲਾਂ ਦੱਸਿਆ ਸੀ ਮਨਦੀਪ ਕੌਰ, ਤੁਸੀਂ ਐਂਡ ਡਾਕਟਰ ਰਵਿੰਦਰ ਸਿੰਘ, ਤੁਸੀਂ ਪੁੱਛਦੇ ਸੀਗੇ ਰੀਜ਼ਨ ਕਿਉਂ ਸੀ ਇਹ ਕਿਤਾਬ ਲਿਖਣ ਵਾਸਤੇ। ਇਹ ਸਿੰਪਲ ਗੱਲ, ਜਿਹੜੇ ਆਪਾਂ ਇੱਥੇ ਯੂਕੇ ਦੇ ਵਿੱਚ ਆਪਾਂ ਰਹਿੰਦੇ ਆ, ਇਹ ਕਿਤਾਬ ਇਹ ਗੋਰਿਆਂ ਵਾਸਤੇ ਵੀ ਸੀਗੀ, ਇਹ ਸਾਡੇ ਆਪਣੇ ਸਿੱਖ ਸੋਤੇ ਵਾਸਤੇ ਵੀ ਸੀਗੀ। ਸੋ ਇਹ ਸੰਬੰਧ ਵਿੱਚ ਮੈਂ ਚਾਹੁੰਦਾ ਸੀਗਾ ਜਿੱਦਾਂ ਇੱਥੇ ਇੰਗਲੈਂਡ ਦੇ ਵਿੱਚ ਤਾਂ ਪਹਿਲਾਂ ਤੋਂ ਹੀ ਜਿੱਦਾਂ ਸਿੱਖਾਂ ਨੂੰ ਜਿੱਦਾਂ ਸਮਝਦੇ ਜਿੱਦਾਂ ਇਹ ਭਰਤੀ ਹੋਏ ਸੀਗੇ World War I, World War II ਜੇ ਆਪਾਂ ਕਹਿ ਸਕਦੇ ਹਾਂ। ਸੋ ਮੇਰੀ ਸੋਚਣੀ ਦੇ ਵਿੱਚ ਸੀਗੀ ਚਾਹ ਆਪਾਂ ਇਹ ਸਟੋਰੀ ਜਿਹੜੀ ਹੈਗੀ ਹੈ, ਇਹ ਕਹਾਣੀ ਜਿਹੜੀ ਹੈਗੀ ਆਪਾਂ ਪਿੱਛੇ ਨੂੰ ਲੈ ਜਾਈਏ 17ਵੀਂ ਸਦੀ ਨੂੰ ਵੀ, ਜਿੱਦਾਂ ਪਹਿਲਾਂ ਵੀ ਜਿੱਦਾਂ ਡਾਕਟਰ ਪੰਨੂ ਸਾਹਿਬ ਨੇ ਜਿੱਦਾਂ ਦੱਸਿਆ ਸੀਗਾ। ਮੇਰੀ ਹੋ ਖਾਸ ਸੀਗੀ ਜਿੱਦਾਂ ਆਪਾਂ ਸਾਰਾ military history ਜਿਹੜੀ ਹੈਗੀ has to start from Guru Nanak Sahib, has to be from day one। ਇਹ ਏਦਾਂ ਨਹੀਂ ਜਿੱਦਾਂ ਆਪਾਂ ਜਿਹੜਾ ਪਹਿਲਾਂ ਆਪਾਂ ਸੰਤਾਂ ਦੇ ਵਿੱਚ ਹੀ ਸਾਡਾ ਮਨ ਸੀਗਾ ਜਾਂ ਕੋਈ ਸਿੰਪਲੀ ਗੱਲਾਂ ਦੇ ਵਿੱਚ ਸੀਗਾ ਮਨ। ਇਹ ਪਹਿਲਾਂ ਗੁਰੂ ਨਾਨਕ ਸਾਹਿਬ ਤੋਂ ਸਭ ਕੁਝ ਸ਼ੁਰੂ ਹੁੰਦਾ ਹੈ in terms of ਸਾਡਾ ਸੋਚਣੀ ਕਿੱਦਾਂ ਆ, ਇਹ ਆਈਡੀਆ ਆਫ ਮੇਰੀ ਪੀੜੀ। ਸੋ ਇਸ ਕਹਾਣੀ ਜਿਹੜੀ ਆਪਾਂ ਕਹਿ ਸਕਦੇ ਆ has to start from Guru Nanak Sahib and then goes down to ਜਿੱਦਾਂ ਆਪਾਂ ਕਹਿੰਦੇ Misls period and then to the Ranjit Singh period as well। ਤਾਂ ਅੱਜ ਆਪਾਂ ਹੁਣ ਸਾਰੇ ਇਕੱਠੇ ਹੋਏ ਆ ਜਿੱਦਾਂ ਬਰਸੀ ਮਹਾਰਾਜਾ ਰਣਜੀਤ ਸਿੰਘ ਨੂੰ ਜਿੱਦਾਂ ਕਮੈਮੋਰੇਟ ਕਰਨੇ ਨੂੰ। ਸੋ ਇਹ ਸਾਡਾ ਸਿੱਖ ਸੋਲਜਰੀ ਜਿਹੜੀ ਹੈਗੀ ਇਹ ਸਾਰਾ ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ ਵਿੱਚ ਆਪਾਂ ਹਾਈ ਲੈਵਲ ਤੇ ਆਪਾਂ ਪਹੁੰਚ ਜੰਨੇ ਆ। ਤਾਂ ਹੀ ਜਦੋਂ ਆਪਾਂ ਸਿੱਖ ਐਮਪਾਇਰ ਆਪਾਂ ਕਹਿੰਦੇ ਆ ਇਹ ਗ੍ਰੇਟੈਸਟ ਟੂ ਗ੍ਰੇਟੈਸਟ ਜਿੱਦਾਂ ਆਪਾਂ ਕਹਿ ਸਕਦੇ ਆ ਜ਼ੈਨਿਥ, ਇੰਗਲਿਸ਼ ਦਾ ਲਫ਼ਜ਼ ਹੈ ਜ਼ੈਨਿਥ, ਉਹ ਜਿਹੜਾ ਮਾਊਂਟੇਨ ਜਿਹੜਾ ਹੁੰਦਾ ਜਾਂ ਪਹਾੜ ਹੁੰਦਾ ਆ, ਇੱਥੇ ਆਪਾਂ ਸਿੱਖ ਐਮਪਾਇਰ ਦਾ ਆਪਾਂ ਪਹੁੰਚ ਗਏ ਸੀਗੇ। ਸੋ ਇਹ ਸੰਬੰਧ ਵਿੱਚ ਸਾਨੂੰ ਵੀ ਸ਼ੁੱਡ ਹੀਡ ਕੋਸ਼ਨ ਜੇ ਆਪਾਂ ਕਹਿੰਦੇ ਆ, ਸਾਨੂੰ ਪਤਾ ਹੋਣਾ ਚਾਹੀਦਾ ਕਿੰਨਾ ਸਾਡਾ ਸੋਵਰਨਟੀ ਸੀਗਾ ਸਿੱਖ ਐਮਪਾਇਰ ਵਾਸਤੇ। ਸੋ ਉਹ ਟਾਈਮ ਤੋਂ ਪਹਿਲਾਂ ਸ਼ੁਰੂ ਕਰਨਾ ਆ ਜਿੱਦਾਂ ਮੈਪ, ਜਿੱਦਾਂ ਦਲਵੀਰ ਪੰਨੂ ਨੇ ਜਿੱਦਾਂ ਸਾਨੂੰ ਹੁਣੇ ਦੱਸਿਆ ਸੀਗਾ, ਇਹ ਮੈਪ ਤਾਂ ਉਦਾਂ ਇਹ ਪਹਿਲਾਂ ਜਿਹੜੀ ਕਿਤਾਬ ਮੇਰੀ ਸੀਗੀ ਬ੍ਰਿਟਿਸ਼ ਐਂਡ ਦ ਸਿੱਖਸ, ਉਹਦੇ ਵਿੱਚ ਮੈਂ ਇਨਕਲੂਡ ਕੀਤਾ ਸੀਗਾ। ਉਹਦਾ ਇਹ ਹੋਲ ਆਈਡੀਆ ਸਾਡਾ ਹੋਣਾ ਚਾਹੀਦਾ, ਸਾਨੂੰ ਪਤਾ ਹੋਣਾ ਚਾਹੀਦਾ ਸਾਡਾ ਕੌਂਕੁਐਸਟ ਕਿੰਨੀ ਦੂਰ ਤੱਕ, ਕਿੰਨੀ ਸਾਡਾ ਟੈਰੀਟਰੀ ਹੁੰਦਾ ਸੀਗਾ। ਜਦੋਂ ਆਪਾਂ ਪੰਜਾਬ ਨੂੰ ਦੇਖਦੇ ਆ ਵੀ ਆਰ ਵੈਰੀ ਵੈਰੀ ਜਿੱਦਾਂ ਸਮਟਾਈਮਸ ਆਪਾਂ ਬਲਾਈਂਡ ਸਾਈਡਡ ਹੋ ਜਾਂਦੇ ਆ। ਬਲਾਈਂਡ ਸਾਈਡਡ ਦਾ ਮੈਂ ਹੁੰਦਾ ਆਪਾਂ ਜਸਟ ਪੰਜਾਬ ਦੇਖੀ ਜਾਂਦੇ ਆ, ਪੰਜਾਬ ਨੂੰ ਦੇਖੀ ਜਾਂਦੇ ਆ। ਜਿੱਦਾਂ ਪੰਨੂ ਸਾਹਿਬ ਨੇ ਵੀ ਹੁਣੇ ਤੁਹਾਨੂੰ ਦੱਸਿਆ ਸੀਗਾ, ਦੇਖੋ ਟੈਰੀਟਰੀ ਜਿਹੜੇ ਸਾਡੇ ਹੈਗੇ ਆ ਅਫਗਾਨ ਦੇ ਰੀਜਨ ਨੂੰ ਆਪਾਂ ਪਹੁੰਚ ਗਏ ਸੀਗੇ। ਜਦੋਂ ਆਪਾਂ ਹਰੀ ਸਿੰਘ ਨਾਲਵਾ ਦੇ ਟਾਈਮ ਤੇ ਦੇਖਦੇ ਆ, ਆਪਾਂ ਕਹਿੰਦੇ ਆ ਜਿਹੜੇ ਸਾਡੇ ਇਨਵੇਡਰਸ ਜਿਹੜੇ ਸਾਰੇ ਹੁੰਦੇ ਸੀਗੇ ਉਹਨਾਂ ਨੇ ਆਪਾਂ ਸਾਰਾ ਬਲੌਕ ਕਰਤਾ ਸੀਗਾ। ਉਦਾਂ ਮੈਂ 17ਵੀਂ ਸਦੀ ਦੇ ਵਿੱਚ ਤੁਹਾਨੂੰ ਇਹ ਕਿਤਾਬ ਵਿੱਚ ਟਰਾਈ ਕਰਦਾ ਸੀ ਦਿਖਾਉਣ ਨੂੰ, ਇਹ ਸਾਡੇ ਮਿਸਲਾਂ ਦੇ ਤੋਂ ਪਹਿਲਾਂ ਸ਼ੁਰੂ ਹੋਇਆ ਸੀਗਾ ਇਹ ਇਨਵੇਡਰ ਨੂੰ ਸਟਾਪ ਕਰਨ ਨੂੰ। ਸੋ ਇਹ ਜਦੋਂ ਆਪਾਂ 1 ਸੈਂਚੁਰੀ ਤੋਂ ਜਾਂਦੇ, 1 ਸੈਂਚੁਰੀ ਜੋ ਮਗਰੋਂ ਜਾਂਦੇ ਆ, ਸਾਡਾ ਧਿਆਨ ਜਿਹੜਾ ਹੁੰਦਾ ਉਹ ਪ੍ਰੈਜ਼ੈਂਟ ਟਾਈਮ ਨੂੰ ਪੈ ਜਾਂਦਾ ਆ। ਉਹਦਾ ਸਾਡਾ ਪਿਛਲੇ ਜਿਹੜਾ ਹਿਸਟਰੀ ਹੁੰਦਾ ਉਹ ਸਾਨੂੰ ਫਰਗੈਟ ਹੋ ਜਾਂਦਾ। ਤਾਂ ਆਹ ਜਿਹੜਾ ਨਕਸ਼ਾ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਆ, ਇਹਦੇ ਵਾਸਤੇ ਮੈਂ ਪਹਿਲਾਂ ਤੋਂ ਹੀ ਜਿਹੜਾ ਮੇਰੀ ਖਾਸ ਸੀਗੀ, we have to make sure that ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਆ ਸਾਨੂੰ ਵਾਈਡਰ ਕੰਟੈਕਸਟ ਆਫ ਨੌਰਦਰਨ ਇੰਡੀਆ ਸਾਨੂੰ ਗੱਲ ਕਰਨੀ ਚਾਹੀਦੀ ਆ। ਨੌਰਦਰਨ ਇੰਡੀਆ ਸਾਨੂੰ ਫਿਰ ਜੇ ਆਪਾਂ ਸਾਡੀ ਨਿਗਾਹ ਹੋਵੇ then we know ਕਿੰਨਾ ਸਾਡਾ ਸਿੱਖ ਕੌਮ ਦਾ ਕੰਟਰੀਬਿਊਸ਼ਨ ਕਿੰਨਾ ਸੀਗਾ, not just ਨੌਰਦਰਨ ਇੰਡੀਆ
in whole Indian subcontinent ਜੇ ਆਪਾਂ ਕਹਿ ਸਕਦੇ ਹਾਂ। ਫਿਰ ਜਦੋਂ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਆਪਾਂ ਪਹੁੰਚਦੇ ਹਾਂ, ਫਿਰ ਕਿੰਨਾ ਸਾਡਾ ਗਲੋਬਲ ਕਨੈਕਸ਼ਨਸ ਵੀ ਸੀ, ਉਹਦੇ ਵਾਸਤੇ ਮੈਂ ਫਿਰ ਮਗਰੋਂ ਫਿਰ ਮੈਂ ਦੱਸਦਾ ਆ। ਸੋ ਇਹ ਮੈਪ ਜਿਹੜਾ ਹੈਗਾ ਦੱਸਦਾ ਆ ਜਿੱਦਾਂ ਸਿੱਖ ਮਿਸਲਾਂ ਦੇ ਟਾਈਮ ਤੇ ਆਪਾਂ ਪਹੁੰਚ ਗਏ ਸੀਗੇ, ਜਿੱਦਾਂ ਬ੍ਰਿਟਿਸ਼ ਪ੍ਰੋਟੈਕਟਡ ਏਰੀਆ ਜਿਹਦੇ ਸੀਗੇ ਆਵਾਜ਼ ਤੱਕ। ਇਹ ਜਿੱਦਾਂ ਮੈਂ ਜ਼ਿਕਰ ਕੀਤਾ ਹੋਇਆ ਆਪਣੀ ਪੁਰਾਣੀ ਕਿਤਾਬ ਦੇ ਬ੍ਰਿਟਿਸ਼ ਐਂਡ ਸਿੱਖਸ, ਬਟ ਵੈਰੀ ਇੰਪੋਰਟੈਂਟ ਦੇਖੋ ਬਾਰਡਰ ਜਿਹੜੇ ਹੈਗੇ ਅਫਗਾਨਿਸਤਾਨ ਤੋਂ ਲੈ ਕੇ ਇਹ ਜਿਹੜੇ ਦਿੱਲੀ ਤੋਂ ਵੀ ਗਾਹਾਂ ਜਾ ਕੇ ਇੱਥੇ ਤੱਕ ਸਿੱਖ ਮਿਸਲਾਂ ਦਾ ਪਹੁੰਚ ਹੁੰਦਾ ਸੀਗਾ ਪੁਰਾਣੇ ਦਿਨਾਂ ਦੇ ਵਿੱਚ। ਸੋ ਆਪਾਂ ਇਹ ਕਿੱਦਾਂ ਆਪਾਂ ਪਹੁੰਚੇ ਸੀਗੇ, ਇਹ ਸਾਡੇ 12 ਜੇ ਆਪਾਂ ਕਹਿੰਦੇ ਆਪਾਂ ਤੋਂ ਉਦਾਂ ਤਾਂ ਆਪਾਂ 11 ਮਿਸਲਾਂ ਕਹਿੰਦੇ ਆ, 12 ਨਹੀਂ 11 ਮਿਸਲਾਂ ਹੋਣਾ ਚਾਹੀਦਾ ਆ। ਇਹ ਜਿਹੜਾ 12 ਮਿਸਲ ਸੀਗੇ ਇਹ ਫੁਲਕੀਆਂ ਮਿਸਲ ਸੀਗਾ, ਜਿੱਦਾਂ ਬਾਬਾ ਆਲਾ ਸਿੰਘ ਦੇ ਹੈਡ ਅੰਦਰ। ਉਦਾਂ ਜਿਹੜੇ ਫੁਲਕੀਆਂ ਮਿਸਲ ਸੀਗੇ, ਜਿੱਦਾਂ ਗੱਲ ਵੀ ਹੁਣ ਕੀ ਆਪਾਂ ਕੀਤੀ ਸੀਗੀ, ਇਹ ਆਮਦ ਸ਼ਾਹ ਅਬਦਲੀ ਦਾ ਇਹਨਾਂ ਦਾ ਲਿੰਕ ਸੀਗਾ, ਤਾਂ ਇਹ ਮੇਨ ਜਿੱਦਾਂ ਮਿਸਲਾਂ ਦੇ ਵਿੱਚ ਨਹੀਂ ਸਮਟਾਈਮਸ ਆਉਂਦੇ ਹੁੰਦੇ ਸੀਗੇ। ਸੋ ਇਹ ਮਿਸਲ ਜਿਹੜੇ ਸੀਗੇ ਇਹਨਾਂ ਨੇ ਬਹੁਤ ਕੁਰਬਾਨੀ ਕੀਤੀ ਸੀ ਸਾਡਾ ਕੌਮ ਨੂੰ ਰੱਖਣੇ ਨੂੰ। ਜੇ ਸਾਡੇ ਮਿਸਲ ਨਹੀਂ ਸੀਗੇ ਤਾਂ ਸਾਡਾ ਕੌਮ ਮੇਰੇ ਖਿਆਲ ਖਰਾਬ ਹੀ ਹੋ ਜਾਣਾ ਸੀ, we would have been perished। ਸੋ ਇਹ ਲੀਡਰ ਜਿਹੜੇ ਆਪਾਂ ਗੱਲ ਕਰਦੇ ਸੀ ਨਵਾਬ ਕਪੂਰ ਸਿੰਘ, ਜਿਹੜੇ ਆਪਾਂ ਪਹਿਲੇ ਜਿਹੜੇ ਲੀਡਰ ਦਬਾਰਾ ਸਿੰਘ, ਇਹਨਾਂ ਦਾ ਜਿੱਦਾਂ ਟੈਕਟੀਸ਼ੀਅਨਸ ਜੇ ਆਪਾਂ ਕਹਿ ਸਕਦੇ ਹਾਂ, ਜੇ ਆਪਾਂ ਫਿਲਾਸਫੀ ਕਹਿ ਸਕਦੇ ਹਾਂ, ਇਹ ਸਾਰੇ ਜਿੱਦਾਂ ਗੁਰੂ ਗੋਬਿੰਦ ਸਿੰਘ ਦੇ ਸੰਬੰਧ ਵਿੱਚ ਇਹਨਾਂ ਨੇ ਜਿੱਦਾਂ ਇਹ ਮਿਸਲ ਜਿੱਦਾਂ ਇਹਨਾਂ ਨੇ ਕ੍ਰੀਏਟ ਕੀਤੇ ਸੀਗੇ। ਸੋ ਪਹਿਲੀ ਮੁਖੀ ਜੇ ਆਪਾਂ ਕਹਿ ਸਕਦੇ ਹਾਂ ਮਿਸਲਾਂ ਦੇ ਜਿੱਦਾਂ ਹੈਡ ਜਿਹੜਾ ਆਪਾਂ ਕਹਿ ਸਕਦੇ ਹਾਂ ਜੱਸਾ ਸਿੰਘ ਆਹਲੂਵਾਲੀਆ ਦਾ ਸਭ ਕੁਛ ਸਾਰਾ ਫਿਲਾਸਫੀ ਤੋਂ ਐਂਡ ਹਿਸਟਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਇੱਕ ਕਮਾਂਡਰ ਸੀਗੇ ਸਿੱਖ ਫੋਰਸਿਸ ਦੇ, ਇਹਨਾਂ ਨੇ ਮਿਸਲਾਂ ਨੂੰ ਜਿੱਦਾਂ ਸੈਪਰੇਟ ਵੀ ਕੀਤਾ ਸੀਗਾ, ਜੇ ਆਪਾਂ ਕਹਿ ਸਕਦੇ ਬੁੱਢਾ ਦਲ ਨਾਲ ਆਪਾਂ ਤਰਨਾ ਦਲ ਵਾਸਤੇ ਵੀ। ਉਹਦਾ ਗ੍ਰੇਟੈਸਟ ਕੰਟਰੀਬਿਊਸ਼ਨ ਜਿਹੜਾ ਸੀਗਾ ਜੱਸਾ ਸਿੰਘ ਆਹਲੂਵਾਲੀਆ ਦਾ, ਇਹਨੇ ਜਿੱਦਾਂ 2 ਗੁਲੂਗਾਰੇ ਜੇ ਆਪਾਂ ਕਹਿ ਸਕਦੇ ਹਾਂ, ਗੁਲੂਗਾਰੇ ਜੇ ਆਪਾਂ ਜਿੱਦਾਂ ਆਪਾਂ ਡਿਸਕ੍ਰਾਈਬ ਕਰਦੇ ਹਾਂ, ਇਹ ਹੋਲੋਕੌਸਟ, he led the Sikh forces through the darkest periods in our history was led under Jassa Singh Ahluwalia। ਇਹ ਜੇ ਆਪਾਂ ਛੋਟਾ ਗੁਲੂਗਾਰਾ ਐਂਡ ਲਾਰਜਰ ਗੁਲੂਗਾਰਾ ਆਪਾਂ ਕਹਿੰਦੇ ਆ, ਇਹ ਸੈਕੰਡ ਗੁਲੂਗਾਰਾ ਜਿਹੜਾ ਸੀਗਾ ਇਹ ਤਾਂ ਜਿੱਦਾਂ ਸਾਰਾ ਵਾਈਪ ਆਊਟ ਪੋਸੀਬਲ ਹੋ ਸਕਦਾ ਸੀਗਾ। ਸਾਡਾ ਸਾਰਾ ਸਿੱਖ ਫੋਰਸਿਸ ਜਿਹੜੇ ਸੀਗੇ ਆਪਾਂ ਫੈਮਲੀਆਂ ਜਿਹੜੀਆਂ ਸੀਗੀਆਂ, ਇਹ ਜਿੱਦਾਂ ਇੱਕ ਦਿਨ ਦੇ ਵਿੱਚ ਤਾਂ ਅਪ ਟੂ 30,000 ਸਿੱਖ ਮਰ ਗਏ ਸੀਗੇ, ਉਹ ਸ਼ਹੀਦ ਆਪਾਂ ਕਹਿ ਸਕਦੇ ਹੋ ਗਏ ਸੀਗੇ just in one day or a period of a few days। ਇਹ ਸਾਡਾ ਡਾਰਕ ਪੀਰੀਅਡ ਸੀਗਾ, ਇਹ ਜੱਸਾ ਸਿੰਘ ਆਹਲੂਵਾਲੀਆ ਨੇ ਜਿੱਦਾਂ ਹੈਡ ਕੀਤਾ ਸੀਗਾ। ਉਦਾਂ ਜਦੋਂ ਆਮ ਕੋਈ ਸਾਡਾ ਕੌਮ ਦੇ ਵਿੱਚ ਕੋਈ ਬੜੀ ਕੋਈ ਤਕਲੀਫ ਹੁੰਦੀ ਆ, ਕੋਈ ਡਾਰਕ ਚੀਜ਼ ਜਾਂ ਡਾਰਕ ਪੀਰੀਅਡ ਸਾਡੇ ਹੁੰਦੇ ਆ, ਸਾਡੇ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀਗੇ ਉਹ ਸਟਿਲ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਇਹ ਫੈਸੀਨੇਟਿੰਗ ਗੱਲ ਜਿਹੜੀ ਮੈਂ ਚਾਹੁੰਦਾ ਆ ਸਾਰਿਆਂ ਨੂੰ ਸ਼ੇਅਰ ਕਰਨ ਨੂੰ ਇਜ਼ ਵੈਰੀ ਇੰਪੋਰਟੈਂਟ। ਇਹ ਇੰਪੋਰਟੈਂਟ ਕਿਉਂ ਆ? ਬਿਕਾਜ਼ ਜੇ ਆਪਾਂ ਉਹ ਦਿਨ ਜਦੋਂ ਗੁਲੂਗਾਰਾਂ ਦੇ ਵਿੱਚ ਆਪਾਂ ਬਸ ਆਪਣੇ ਤਲਵਾਰਾਂ ਆਪਾਂ ਛੱਡਤੀਆਂ ਸੀਗੀਆਂ, ਆਪਾਂ ਕਹਿ ਦਿੱਤਾ ਸੀਗਾ ਸਾਨੂੰ ਨਹੀਂ ਹੁਣ ਕੋਈ ਆਪਾਂ ਨਹੀਂ ਕੁਛ ਕਰ ਸਕਦੇ, ਆਪਾਂ ਗੁਲਾਮ ਹੋ ਗਏ, ਆਪਾਂ ਸਿੰਪਲ ਬੰਦੇ ਆ, ਸਾਨੂੰ ਆਪਾਂ ਨਹੀਂ ਗੁਰੂਆਂ ਦੇ ਵਿੱਚ ਬਿਲੀਵ ਕਰਨਾ, ਤਾਂ ਸਾਡੀ ਕੌਮ ਮੁੱਕ ਗਈ ਸੀਗੀ, we would have been finished। ਉਦਾਂ ਦੇਖੋ 1762 ਤੋਂ ਲੈ ਕੇ 1764 ਤੋਂ ਲੈ ਕੇ ਇਹ ਵਿਦਿਨ 6 ਮਹੀਨੇ ਤਾਂ ਗੁਲੂਗਾਰ ਤੋਂ ਮਗਰੋਂ Sikhs was on the attack again। ਇਹ ਸਰਹਿੰਦ ਪ੍ਰੋਵਿੰਸ ਜਿਹੜਾ ਆਪਾਂ ਕਹਿੰਦੇ ਆ, ਸ਼ਹਿਰ ਨਹੀਂ ਪ੍ਰੋਵਿੰਸ ਜਿਹੜਾ ਸਰਹਿੰਦ ਦਾ ਸੀਗਾ, ਦਿੱਲੀ ਤੋਂ ਲੈ ਕੇ ਪੰਜਾਬ ਤੱਕ ਪਹੁੰਚਦਾ ਹੁੰਦਾ ਸੀਗਾ। ਇਹ ਜਿਹੜਾ ਸਰਹਿੰਦ ਪ੍ਰੋਵਿੰਸ ਸੀਗਾ, ਇਹ we within 6 months of the ਵੱਡਾ ਗੁਲੂਗਾਰਾ we were able to strike a big dent into ਜਿੱਦਾਂ ਆਪਾਂ ਕਹਿ ਸਕਦੇ ਹਾਂ Duranis and the Mughals as well। So within 2 ਸਾਲ ਇਹ ਗੁਲੂਗਾਰਾ ਤੋਂ ਮਗਰੋਂ ਇਹ ਜਿਹੜਾ conquest ਜਿਹੜਾ ਸੀਗਾ, ਮੈਂ ਨਕਸ਼ਾ ਜਿਹੜਾ ਦਿਖਾ ਸੀਗਾ, ਇਹ ਗੰਗਾ ਜਮਨਾ ਦੁਆਬ 1764 ਤੋਂ ਲੈ ਕੇ 1803 ਤੋਂ ਲੈ ਕੇ ਸਾਡਾ conquest ਆਪਾਂ continuous conquest ਸੀਗੇ ਇਹ ਜਿਹੜਾ ਦਿੱਲੀ ਏਰੀਆ ਦੇ ਵਿੱਚ। ਜਦੋਂ ਆਪਾਂ 1783 ਦੇ ਵਿੱਚ ਆਪਾਂ ਗੱਲ ਕਰਦੇ, ਜਦੋਂ ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਹੋਰ ਵੀ ਜਿੱਦਾਂ ਮਿਸਲ ਜਿਹੜੇ ਸੀਗੇ, ਆਪਾਂ ਬਹੁਤ ਟ੍ਰਿਵੀਅਲਾਈਜ਼ ਕਰਦੇ ਗੱਲ ਜਿਹੜਾ ਸਾਡਾ ਸਿੱਖ ਕੌਂਕੁਐਸਟ ਕੀ ਸੀਗੇ। ਸਾਡੇ ਸਿੱਖ ਕੌਂਕੁਐਸਟ ਆਫ
northern India ਜਿਹੜੇ ਤੱਕ ਆਵਾਜ਼ ਤੱਕ ਆਪਾਂ ਜਿੱਦਾਂ conquest ਸੀਗੀ started from 1764 so ਇਹ ਜਿਹੜਾ area time period ਜਿਹੜਾ ਆਪਾਂ ਕਹਿ ਸਕਦੇ ਹਾਂ is very very significant ਇਹ ਸਾਨੂੰ ਕਦੇ ਨਹੀਂ ਚੇਤਾ ਭੁੱਲਣਾ ਚਾਹੀਦਾ ਤਾਂ ਹੀ ਮੈਂ ਇਹ ਜਿਹੜਾ ਕਿਤਾਬ ਦੇ ਵਿੱਚ ਇਹ ਜੱਸਾ ਸਿੰਘ ਆਹਲੂਵਾਲੀਆ ਦੇ ਲੀਡਰਸ਼ਿਪ ਵਾਸਤੇ ਮੈਂ ਇਹ ਜਿੱਦਾਂ ਜ਼ਿਕਰ ਕਰਨਾ ਸੀਗਾ ਸੋ ਇਹ important ਗੱਲ ਜਿਹੜੀ ਸੀਗੀ ਜੇ ਆਪਾਂ ਜੱਸਾ ਸਿੰਘ ਆਹਲੂਵਾਲੀਆ ਆਪਾਂ ਕਹਿ ਸਕਦੇ was the head of the forces ਜੋ 18ਵੀਂ ਸਦੀ ਦੇ ਵਿੱਚ ਫਿਰ ਆਪਾਂ ਲਿੰਕ ਕਿੱਦਾਂ ਬਣਾ ਸਕਦੇ ਆਪਾਂ ਚੱਕੀਆ ਮਿਸਲ ਵਾਸਤੇ ਵੀ ਸੋ ਜਿੱਦਾਂ ਚਾਰ ਸਿੰਘ ਦਾ ਬਹੁਤ ਜਿੱਦਾਂ ਕੰਟਰੀਬਿਊਸ਼ਨ ਸੀਗਾ ਗੁਜਰਾਂਵਾਲਾ ਐਸਟੈਬਲਿਸ਼ ਕਰਨ ਨੂੰ ਇਹਨੇ ਵੀ ਜਿੱਦਾਂ ਇਹਦੀ ਤਰੱਕੀ ਬਹੁਤ ਸੀਗੀ ਵੱਡਾ ਗੁਲਗਾਰਾ ਦੇ ਵਿੱਚ ਸੋ ਇਹ ਲਿੰਕ ਆਪਾਂ ਬਣਾ ਸਕਦੇ ਹਾਂ ਬਿਟਵੀਨ ਮਿਸਲ ਹੈਡਸ ਜੇ ਆਪਾਂ ਕਹਿ ਸਕਦੇ ਹਾਂ ਨਾਲੇ ਇਹ ਵੱਡਾ ਗੁਲਗਾਰਾ ਤੋਂ ਕਿੰਨਾ ਫਰਕ ਪਿਆ ਸੀਗਾ that the Sikhs must not just be defensive offensive ਵੀ ਹੋਣਾ ਚਾਹੀਦਾ offensive ਮੈਂ ਨਾ ਹੋਣਾ ਚਾਹੀਦਾ ਆਪਾਂ ready ਵੀ ਹੋਣਾ ਚਾਹੀਦਾ ਜੇ ਆਪਾਂ ਸਾਨੂੰ ਕੋਈ battle ਆਪਾਂ ਸ਼ੁਰੂ ਕਰਨਾ not just defensive so a very very important point ਸੀਗੀ ਜਿੰਨਾ ਅਬਦਲੀ ਨੇ ਜਿੱਦਾਂ ਉਹ ਸੋਚਦਾ ਸੀਗਾ ਆਪਾਂ ਇਹਨੇ ਸਿੱਖਾਂ ਨੂੰ ਆਪਾਂ ਫਿਨਿਸ਼ ਕਰਤਾ ਇਹਨੇ ਸਮਝਿਆ ਨਹੀਂ ਜਿੱਦਾਂ ਸਾਡਾ ਸਪਾਰਕ ਜਿਹੜਾ ਹੈਗਾ ਜਿਹੜਾ ਗੁਰੂਆਂ ਦਾ ਸਪਾਰਕ ਜਿਹੜਾ ਹੈਗਾ ਇਹ ਨਹੀਂ ਕਦੇ ਇਹ ਜੋਤ ਜਿਹੜੀ ਹੈਗੀ will never be distinguished ਜੇ ਆਪਾਂ ਕਹਿ ਸਕਦੇ ਹਾਂ ਤਾਂ ਹੀ ਜਿੱਦਾਂ ਆਪਾਂ ਕਹਿੰਦੇ ਜਦੋਂ ਕੋਈ ਹਮਲਾ ਕਰਦਾ ਸਾਡਾ ਹਰਮੰਦਰ ਸਾਹਿਬ ਵਾਸਤੇ it is a very very big disrespect not just to the qawm but to the whole diaspora ਜੇ ਆਪਾਂ ਕਹਿ ਸਕਦੇ ਹਾਂ ਸਾਡਾ ਕੌਮ ਵਾਸਤੇ ਵੀ so the light of the Sikhs jot of the Sikhs can never be distinguished when you actually destroy a building but it cannot be underestimated ਜਿੰਨਾ ਸਾਡੇ ਮਿਸਲਾਂ ਨੇ ਜਿੱਦਾਂ ਕਿੰਨੀ ਕੁਰਬਾਨੀ ਕੀਤੀ ਸੀ and the Sikh ਚੱਕੀਆ missile was very very important ਜਿੱਦਾਂ ਪੰਨੂ ਸਾਹਿਬ ਨੇ ਵੀ ਜ਼ਿਕਰ ਕੀਤਾ ਸੀਗਾ ਬਟ ਇਹ ਕਿਤਾਬ ਵਾਸਤੇ ਮੈਂ ਚਾਹਣਾ ਸੀਗਾ ਦੱਸਣ ਨੂੰ ਇਹ Sikh ਚੱਕੀਆ missile may not have been the biggest missile ਉਹ ਪੰਗਿਆਂ ਦੇ ਸ਼ੈਡੋ ਦੇ ਵਿੱਚ ਉਹਦਾ ਹੁੰਦੇ ਸੀਗੇ ਉਦਾਂ ਇਹਨਾਂ ਦਾ ਸਟ੍ਰੈਟਜੀ ਬਹੁਤ ਚੰਗੀ ਸੀਗੀ ਸੋ ਚਾਰ ਸਿੰਘ ਤੋਂ ਲੈ ਕੇ ਮਾਹ ਸਿੰਘ ਤੋਂ ਲੈ ਕੇ ਇਹ ਸਾਰਾ ਸਟ੍ਰੈਟਜੀ ਜਿਹੜੀ Sikh ਚੱਕੀਆ ਮਿਸਲ ਦੇ ਉਹਨਾਂ ਨੇ ਅਡਾਪਟ ਕੀਤੀ ਸੀਗੀ ਇਹ ਸਾਡਾ ਬਹੁਤ ਜਿੱਦਾਂ ਇੰਪੋਰਟੈਂਟ ਸੀਗੀ ਲੀਡਿੰਗ ਟੂ ਦ ਸਿੱਖ ਐਮਪਾਇਰ ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਆਪਾਂ ਗੱਲ ਕਰਦੇ ਹਾਂ if we are talking about how he reached this ladder then we have to talk about the Sikh ਚੱਕੀਆ missiles earlier ਕੀ ਕਹਿੰਦੇ conquests and earlier strategy as well so ਇਹ ਮੈਂ ਚਾਰ ਸਿੰਘ ਵਾਸਤੇ ਮੈਂ ਜਿੱਦਾਂ ਕਾਫੀ ਜ਼ਿਕਰ ਕੀਤੀ ਹੋਈ ਹੈ ਕਿਤਾਬ ਵਿੱਚ because it is really really important to ensure that the foundation ਕੋਈ ਗੱਲ ਹੋਵੇ ਕੋਈ ਹਿਸਟਰੀ ਦੇ ਵਿੱਚ ਗੱਲ ਹੋਵੇ we have to know the foundation ਤੋਂ ਆਪਾਂ ਕਿੱਥੋਂ ਆਪਾਂ ਸ਼ੁਰੂ ਹੋ ਸਕਦੇ ਹਾਂ so ਉਹਦੇ ਵਾਸਤੇ was very very important to get to this particular point so ਆ ਕਿਤਾਬ ਦੇ ਵਿੱਚ ਮੈਂ ਬਹੁਤ ਚਾਹੁੰਦਾ ਸੀਗਾ ਸਾਨੂੰ ਇਹ emphasis ਹੋਣਾ ਚਾਹੀਦਾ ਸਾਨੂੰ ਸਿੱਖ women ਵਾਸਤੇ ਜਦੋਂ ਕੋਈ ਆਪਾਂ ਹਿਸਟਰੀ ਦੀ ਬੁੱਕ ਪੜ੍ਹਦੇ ਹਾਂ ਜਾਂ ਕੋਈ ਮਿਲਟਰੀ ਬੁੱਕ ਆਪਾਂ ਪੜ੍ਹਦੇ ਹਾਂ ਕੋਈ ਨਹੀਂ ਜ਼ਿਕਰ ਆਉਂਦਾ there is no information on the actual importance the conquests and essentially why Sikh women are important not just then but why Sikh important are now a very simple ਗੱਲ ਜਿਹੜੀ ਹੈਗੀ ਆ sometimes we are the our own enemies ਜੇ ਆਪਾਂ ਕਹਿ ਸਕਦੇ ਹਾਂ ਜੇ ਆਪਾਂ ਸਿੱਖ women ਦਾ ਆਪਾਂ ਜਿੱਦਾਂ ਜ਼ਿਕਰ ਨਹੀਂ ਕਰ ਸਕਦੇ ਜੇ ਆਪਾਂ ਕਿਤਾਬਾਂ ਦੇ ਵਿੱਚ ਨਹੀਂ ਲਿਖ ਸਕਦੇ yet ਸਾਰਾ ਹਿਸਟਰੀ ਵਿੱਚ we can see the importance then we are the victims of our own success but we are also victims of not ਕੀ ਕਹਿੰਦੇ ਆ we are the victims of not being able to elaborate our success and strength ਸਾਡਾ ਸਟਰੈਂਥ ਕਿੱਥੋਂ ਆਉਂਦਾ ਹੈ ਸੋ ਆਹ ਕੋਟ ਜਿਹੜਾ ਹੈਗਾ ਆ ਲਪੈਲ ਗ੍ਰਿਫਿਨ ਨੇ ਲਿਖਿਆ ਸੀਗਾ ਇਹ ਅਗੇਨ ਜਦੋਂ ਆਪਾਂ ਪਟਿਆਲੇ ਨੂੰ ਆਪਾਂ ਦੇਖਦੇ ਹਾਂ ਸਟੇਟ ਆਫ ਪਟਿਆਲਾ ਸਾਨੂੰ ਜਿੱਦਾਂ ਇਹ ਮਿਕਸਡ ਫੀਲਿੰਗ ਹੁੰਦੀ ਆ ਪਟਿਆਲਾ ਸਟੇਟ ਨੇ ਕੀ ਪਲੇ ਕੀਤਾ ਸੀਗਾ ਜਦੋਂ ਮਿਸਲਾਂ ਦੇ ਟਾਈਮ ਤੇ ਵੀ ਐਂਡ ਡਿਊਰਿੰਗ ਦ ਟਾਈਮ ਆਫ ਦ ਸਿੱਖ ਐਮਪਾਇਰ ਉਹਦਾ ਲਪੈਲ ਗ੍ਰਿਫਿਨ ਲਿਖਦਾ ਆ ਇਹ ਸਾਰੇ ਜਿਹੜੇ women ਜਿਹੜੇ ਸੀਗੇ ਪਟਿਆਲੇ ਦੇ ਇਹ ਇੰਨੇ ਸਟਰੋਂਗ ਸੀਗੇ ਇਹ ਬੰਦਿਆਂ ਨੂੰ ਵੀ ਜ਼ਿਆਦਾ ਜਿੱਦਾਂ ਆਪਾਂ ਕਹਿ ਸਕਦੇ ਹਾਂ ਇਹਨਾਂ ਦਾ ਜਿੱਦਾਂ ਕਨਵਿਕਸ਼ਨ ਸੀਗਾ ਸੋ ਇਹ ਜਿੱਦਾਂ ਰਾਣੀ ਜਿਹੜੇ ਸੀਗੇ ਸਾਹਿਬ ਕੌਰ ਦੇ ਆਪਾਂ ਗੱਲ ਕਰਦੇ ਆਸ ਕੌਰ ਜਿਹੜਾ ਸਾਹਿਬ ਸਿੰਘ ਦਾ
wife ਸੀਗੀ, and Rani Rajinder Kaur as well. So the whole idea ਜਿਹੜਾ ਸੀਗਾ, ਇਹ ਜਿਹੜਾ men folk ਸੀਗੇ ਜਿੱਦਾਂ ਮਿਸਲਾਂ ਵਾਸਤੇ, but particularly in Patiala, ਇਹਨਾਂ ਨੂੰ ਪਤਾ ਸੀਗਾ ਇਹਨਾਂ ਦੇ women ਜਿਹੜੇ ਹੈਗੇ ਆ ਇਹ ਬਹੁਤ strong ਹੈਗਾ ਹੈ। ਸੋ ਜਦੋਂ ਆਪਾਂ ਸਾਹਿਬ ਕੌਰ ਦੇ ਆਪਾਂ ਗੱਲ ਕਰਦੇ ਹਾਂ, who was a ਜਿੱਦਾਂ ਕਨਾਇਆ ਦੀ affiliation ਵੀ ਸੀਗੀ, ਇਹ we should not underestimate the power that the Sikhs had. 18th century ਦੇ ਵਿੱਚ ਮੈਂ ਕਾਫੀ ਮਿਸਲਾਂ ਦਾ ਜਿੱਦਾਂ ਰਿਸਰਚ ਕੀਤੀ ਹੋਈ ਆ, and every time ਜਦੋਂ ਮਿਸਲ ਜਦੋਂ ਜਾਂਦੇ ਸੀਗੇ ਕਿਤੇ ਕੋਈ ਹਮਲਾ ਕਰਨੇ ਨੂੰ, ਜਿਹੜੀ estate ਸੀਗੇ was in the hands of the wives. This is fact. So ਜਦੋਂ some missile leaders ਦੀ ਜਦੋਂ ਪੂਰੇ ਹੋ ਗਏ ਸੀ, ਸ਼ਹੀਦ ਵੀ ਹੋ ਗਏ ਸੀਗੇ, it was not the fact that sometimes ਜਿਹੜੀ power ਜਿਹੜੀ ਜਾਂਦੀ ਹੁੰਦੀ ਸੀਗੀ ਮੁੰਡਿਆਂ ਨੂੰ ਜਾਂਦੀ ਸੀਗੀ, ਜਾਂ the power still resided in the women of the Sikh Misls, and this is just factual. And ਮੈਨੂੰ ਸਮਝ ਨਹੀਂ ਲੱਗਦੀ ਜਿੱਦਾਂ ਇਹ ਕਿਤਾਬਾਂ ਦੇ ਵਿੱਚ ਇਹ information ਕਿਉਂ ਨਹੀਂ, why is this information not brought forward? So ਇਹ ਕਿਤਾਬ ਦੇ ਵਿੱਚ ਮੈਂ intentionally ਸਾਹਿਬ ਕੌਰ ਦਾ ਮੈਂ ਜਿੱਦਾਂ history ਦੱਸਣੀ ਸੀਗੀ, but secondly ਸਾਦਾ ਕੌਰ ਵੀ, and the reason for inclusion of ਸਾਦਾ ਕੌਰ should not be underestimated as well. ਜੇ ਆਪਾਂ ਕਹਿ ਸਕਦੇ ਹਾਂ ladder ਕੀ ਆ, ਕਿੱਦਾਂ ਆਪਾਂ ਪਹੁੰਚ ਗਏ ਸੀਗੇ Sikh Empire, the heights of the Sikh Empire ਆਪਾਂ ਕਿੱਦਾਂ ਪਹੁੰਚੇ ਸੀਗੇ, it has to be to the leadership of ਸਾਦਾ ਕੌਰ. ਸਾਦਾ ਕੌਰ ਨੇ ਜਿੱਦਾਂ ਕਨਾਇਆ ਮਿਸਲ ਤੋਂ ਜਿੱਦਾਂ ਇਹਦੀ ਜਿੱਦਾਂ origins ਹੈਗੇ ਆ, ਇਹ ਬਹੁਤ ਇੰਪੋਰਟੈਂਟ ਗੱਲ ਸੀਗੀ ਜਿਹੜਾ ਫੀਮੇਲ ਲੀਡਰਸ਼ਿਪ ਹੋ ਸਕਦੀ ਆ of a missile. ਇਹ strategy ਜਿੱਦਾਂ ਸਾਦਾ ਕੌਰ ਨੇ ਆਪਣਾ employ ਕੀਤੇ ਸੀਗੇ ਆਪਣੇ ਫੌਜ and soldiers ਜੇ ਆਪਾਂ ਕਹਿ ਸਕਦੇ ਆ, she was still under threat as well. ਜਦੋਂ ਅੰਮ੍ਰਿਤਸਰ ਦੇ ਵਿੱਚ ਸੀਗੇ ਜਿਹੜੇ ਆਪਣੇ ਖਤਰਾ ਆਪਾਂ ਕਹਿੰਦੇ ਆ shops and ਬੂੰਗੇ ਵੀ, ਜੇ ਸਾਰਾ jurisdiction ਜਿਹੜਾ ਸੀਗਾ ਅੰਮ੍ਰਿਤਸਰ ਦੇ ਵਿੱਚ, ਇਹ ਭੰਗੀਆਂ ਦਾ ਵੀ ਸੀਗਾ, ਰਾਮਗੜ੍ਹੀਆ ਮਿਸਲ ਦਾ ਵੀ ਸੀਗਾ, ਹੋਰ ਵੀ ਮਿਸਲ ਸਾਰੇ ਇਕੱਠੇ ਹੁੰਦੇ ਸੀਗੇ, because she was not without a husband ਜਿਹੜਾ ਪੂਰਾ ਹੋ ਗਿਆ ਸੀਗਾ, she still had to fight these male leaders as well for her territories. So this is very, very important. ਇਹ ਧਿਆਨ ਨਾਲ ਗੱਲ ਸੁਣਨੀ ਚਾਹੀਦੀ ਆ, because these territories could have been taken at any time. ਇਹ ਮੇਲ ਕਾਉਂਟਰਪਾਰਟਸ ਜਿਹੜੇ ਸੀਗੇ ਉਹ ਟਾਈਮ ਤੇ ਇਹ ਸਾਰੇ ਦੱਬ ਸਕਦੇ ਸੀਗੇ ਟੈਰੀਟਰੀਆਂ, ਬਟ ਅਗੇਨ ਜਿਹੜੇ ਕਰਦਾਰ ਸੀਗੇ, ਜਿਹੜੇ ਰੈਵਨਿਊ ਆਫਿਸਰ ਸੀਗੇ, ਜਿਹੜੇ ਇਹਨਾਂ ਦੇ ਮਿਲਟਰੀ ਪੀਪਲ ਸੀਗੇ, ਇਹ ਕਨਾਇਆ ਮਿਸਲ ਦੇ ਇੰਨੇ ਦਾ ਸਟਰੋਂਗ ਰਹੇ ਆ that she was not to be defeated by any of the other missiles as well. So that's a very, very important contribution ਸਾਨੂੰ ਆਪਾਂ we should have in our ਮਨ ਦੇ ਵਿੱਚ ਸਾਨੂੰ ਚੇਤਾ ਕਰਨਾ ਚਾਹੀਦਾ ਆ, because she was strong as a leader. ਤਾਂ ਹੀ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਨਾਲ ਜਿੱਦਾਂ ਇਹ ਆਪਣੇ ਬੇਟੀ ਮਿਤਾਬ ਕੌਰ ਨੇ, she had a strategy of the wedding with young Ranjit Singh at that time. So his reputation ਜਿਹੜਾ ਸੀਗਾ was really, really important for Sada Kaur to ensure stability as well. So a stability ਜਿਹੜੀ ਸੀਗੀ over the many years, ਇਹ ਜਿਹੜਾ relationship ਜਿਹੜਾ ਸੀਗਾ ਰਣਜੀਤ ਸਿੰਘ ਨਾਲ, the whole idea was to ensure that there was no longer ਜਿਹੜੀ fighting ਜਿਹੜੀ ਹੁੰਦੀ ਸੀ ਮਿਸਲਾਂ ਦੇ ਵਿੱਚ, to kind of stop that fighting as well. ਇਹ ਜਿੰਨਾ ਤੱਕ ਇੱਕ ਲੀਡਰ ਨਹੀਂ ਸੀਗਾ ਤਾਂ ਮਿਸਲਾਂ ਦਾ ਜਿੱਦਾਂ ਟੈਰੀਟਰੀ ਵਾਸਤੇ ਜਿਹੜਾ ਆਪਾਂ ਕਹਿ ਸਕਦੇ succession of territories, ਇਹ still ਚੱਲਦਾ ਸੀਗਾ ਕਾਫੀ. So ਮੇਰਾ ਖਿਆਲ greatest asset ਜਿਹੜੀ ਸੀਗੀ ਸਾਦਾ ਕੌਰ ਦੀ was this actual overriding responsibility of Ranjit Singh to ensure Ranjit Singh da jidda destiny sigi of becoming this sole leader of the Punjab. So in 1799 ਦੇ ਵਿੱਚ ਜਦੋਂ ਇਹ ਲਾਹੌਰ ਦੇ ਅਟੈਕ ਹੋਇਆ ਸੀਗਾ, Ranjit Singh would not have been able to do this on his own. They had to need the forces of another missile. ਤਾਂ ਹੀ ਜਿੱਦਾਂ conquest ਲਾਹੌਰ ਦੇ ਵਿੱਚ ਸੀਗਾ was through this deployment of soldiers of ਸਾਦਾ ਕੌਰ. ਫਿਰ 1799 ਤੋਂ ਲੈ ਕੇ ਆਪਾਂ ਲਾਹੌਰ ਦੇ ਜਦੋਂ conquest ਰਣਜੀਤ ਸਿੰਘ ਨੇ ਕੀਤਾ ਸੀਗਾ, this could not have been done without ਸਾਦਾ ਕੌਰ.
ਸੋ ਜਿੱਦਾਂ ਮੈਂ ਮੈਂਸ਼ਨ ਕੀਤਾ ਸੀਗਾ ਇਹ ਜਿਹੜੇ ਕਨਫੈਡਰੇਸੀ ਜਿਹੜੇ ਸੀਗੇ ਰਾਮਗੜੀਆਂ ਦੇ ਭੰਗੀ ਵੀ ਸੀਗੇ at the end of the day ਇਹ ਅਲਾਈਅੰਸ ਜਿਹੜਾ ਬਣਿਆ ਸੀਗਾ ਕਨਾਇਰਸ ਐਂਡ ਦੀ ਸਕਚਕੀਆਸ was one of the greatest to ensure this stability. ਸਦਾ ਕੌਰ ਨੇ ਵੀ ਦੇਖ ਲਿਆ ਸੀਗਾ ਸਟੈਬਿਲਿਟੀ ਦੀ ਲੋੜ ਆ ਪੰਜਾਬ ਦੇ ਵਿੱਚ ਸੁਖਚਕੀਆ ਮਿਸਲ including all the other ਜਿਹਦਾ ਜਨਰਲਸ ਉਹਨਾਂ ਨੂੰ ਵੀ ਪਤਾ ਸੀਗਾ ਸਟੈਬਿਲਿਟੀ ਦੀ ਲੋੜ ਸੀਗੀ. Unfortunately, Sadakor again was a victim of her own success as well. In that, General Ranjit Singh, we talk of Ranjit Singh. We talk about his greatness. We talk about his achieving a great empire. But he still had these vices and he still had these issues which led him to be, or led people he knew to be ostracized. ਇਹ ਸਿਚੁਏਸ਼ਨ ਜਿੱਦਾਂ ਰਿਲੇਸ਼ਨਸ਼ਿਪ ਜਿਹੜੀ ਸੀ ਸਾਦਾ ਕੋਰ ਨਾਲ ਜਿੱਦਾਂ ਖਰਾਬ ਹੋ ਗਈ ਸੀ because of his general overzealousness ਜਿਹੜਾ ਸੀਗਾ in terms of actually having multiple marriage partners and also territory as well. It was a very, very unfortunate situation ਜਿੱਥੇ ਸਾਦਾ ਕੋਰ ਨਾਲ ਇਹਦੀ ਇੰਨਾ ਬਣੀ ਨਹੀਂ ਸੀ towards the later years of Sada Kaur's life. And that is one of our criticism of Ranjit Singh. It is one of these areas which is the main criticism of his rule. But in essence, we should never forget the Qurbani of Sada Kaur in terms of this achievement of getting Maharajah Ranjit Singh to this idea of, his ascendancy. So we will never forget that in our history. So, ਜਦੋਂ ਆਪਾਂ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਆਪਾਂ ਗੱਲ ਕਰਦੇ when we talk about his relationship with the Misls, when we talk about the relationship with where he is going in the future, we cannot do this without actually looking at his Sikh Empire achievement ਕੀ ਸੀਗੇ under ਰਣਜੀਤ ਸਿੰਘ. ਇਹ ਸਾਡਾ ਜੇ ਆਪਾਂ ਕਹਿ ਸਕਦੇ ਇਹ ਸਾਡਾ glory period ਸੀਗਾ ਸਿੱਖਾਂ ਦਾ under Maharajah Ranjit Singh. Modernization ਵੀ ਸੀਗੇ, reforms ਵੀ ਬਣੇ ਸੀਗੇ, investment in infrastructure, a culture of artistic ਆਪਾਂ renaissance ਕਹਿੰਦੇ European word ਆਪਾਂ use ਕਰ renaissance ਜਿਹੜਾ ਸੀਗਾ ਇਹ ਆਪਾਂ ਪੰਜਾਬ ਦੇ ਦੇਖਿਆ ਨਹੀਂ ਸੀਗਾ until we get to the time of the 1800 period under Maharajah Ranjit Singh. ਸਿੱਖ ਮਿਸਲਾਂ ਦੇ ਟਾਈਮ ਦੇ ਵਿੱਚ ਸਾਡੇ ਸਿੱਖੇ ਚੱਲਦੇ ਹੁੰਦੇ ਸੀਗੇ ਜਿੱਦਾਂ ਸਾਡਾ ਸਲੋਗਨ ਜਿਹੜਾ ਹੁੰਦਾ ਸੀਗਾ ਦੇਗ ਦੇਗ ਫਤਿਹ ਉਹ ਪਹਿਲਾਂ ਬੰਦਾ ਸਿੰਘ ਬਹਾਦਰ ਤੇ ਵੀ ਸਿੱਖੇ ਦੇ ਵਿੱਚ ਸ਼ੁਰੂ ਹੋਏ ਸੀਗੇ ਸਿੱਖ ਮਿਸਲਾਂ ਦੇ ਵਿੱਚ ਵੀ ਸੀਗੇ and when we get to the Sikh Empire period ਇੰਨੇ ਜਿੱਦਾਂ ਮਿੰਟਸ ਜਿੱਦਾਂ ਬਣਾਏ ਸੀਗੇ ਜਿਹਦੇ ਕਰੰਸੀ ਜਿਹੜਾ ਸ਼ੁਰੂ ਕੀਤੇ ਸੀਗੇ it was very very important that he maintained this. ਇਹ ਕੋਈ stability ਨਹੀਂ ਹੋ ਸਕਦੀ until we have currency, until we have investment, until we have reforms. ਜਿੰਨੇ ਤੇ ਸਾਡਾ ਆਰਮੀ ਨਹੀਂ ਠੀਕ ਹੁੰਦਾ ਇਹ ਸਾਰੇ ਅਚੀਵਮੈਂਟ ਜਿਹੜੇ ਸੀ ਮਹਾਰਾਜਾ ਰਣਜੀਤ ਸਿੰਘ ਨੇ ਇਹਨੇ ਸਾਡੇ ਐਗਜ਼ਿਬਿਟ ਕੀਤੇ ਸੀਗੇ. ਸੋ ਐਗਜ਼ਿਸਟਿੰਗ ਆਰਮੀ ਤਾਂ ਸੀਗੀ ਇਹਨਾਂ ਨੇ ਸਾਡੇ ਸੀਗੇ ਜਨਰਲ ਜਿੱਦਾਂ ਹਰੀ ਸਿੰਘ ਨਾਲਵਾ ਅਕਾਲੀ ਫੂਲਾ ਸਿੰਘ ਉਦਾਂ ਇਹ ਯੂਰਪੀਨਾਈਜੇਸ਼ਨ ਜਿਹੜੀ ਸੀਗੀ ਸਿੱਖ ਆਰਮੀ ਵਾਸਤੇ was one of the most important to ensure that ਸਾਡਾ ਸਿੱਖ ਆਰਮੀ was complete. ਇਹ ਨਹੀਂ ਮੈਨਾ ਹੈਗਾ ਜਿਹੜਾ ਆਪਾਂ ਮਿਸਲ ਪੀਰੀਅਡ ਦੇ ਵਿੱਚ ਆਪਾਂ ਸਾਡੀ ਕੁਰਬਾਨੀ ਨਹੀਂ ਸੀਗੀ was defunct. All it meant is ਜਦੋਂ ਸਟ੍ਰੈਟਜੀ ਜਦੋਂ ਆਰਮੀਆਂ ਚੇਂਜ ਹੁੰਦੀਆਂ you have to keep up to date, you have to be modern ਜੇ ਆਪਾਂ ਕਹਿ ਸਕਦੇ ਹਾਂ. ਸੋ ਤਾਂ ਹੀ ਉਹਨੇ employ ਕੀਤੇ ਸੀ ਯੂਰਪੀਅਨਸ to ensure that ਆਰਮੀ ਜਿਹੜੀ ਸੀ up to date ਹੋਵੇ we including artillery and infantry as well. ਉਹਦੇ ਵਾਸਤੇ ਵੀ I'll speak about that in a minute. So ਇਹ advancement ਜਿਹੜਾ ਸੀਗਾ Sikh Empire ਦੇ ਵਿੱਚ led to Maharajah Ranjit Singh being fed across all of northern India. ਤਾਂ ਹੀ ਜਿੱਦਾਂ ਸਾਰੇ ਜਿੱਦਾਂ ਵਕੀਲ ਜਿਹੜੇ ਆਉਂਦੇ ਹੁੰਦੇ ਸੀ ਅਫਗਾਨਿਸਤਾਨ ਤੋਂ ਵੀ ਵਕੀਲ ਆਉਂਦੇ ਹੁੰਦੇ ਸੀਗੇ ਗੋਰਿਆਂ ਦੇ ਵੀ ਸਾਨੂੰ ਪਤਾ all the time ਜਿੱਦਾਂ ਈਸਟ ਇੰਡੀਆ ਕੰਪਨੀ ਦੇ ਗਵਰਨਰ ਜਨਰਲਸ ਵੀ ਆਉਂਦੇ ਸੀਗੇ to have discussions with Maharajah Ranjit Singh. ਉਹਦਾ ਆਮ ਲੋਕ ਜਿਹਨੂੰ ਨਹੀਂ ਪਤਾ ਜਦੋਂ ਫ੍ਰੈਂਚ ਦੇ ਜਨਰਲਸ ਵੀ ਆ ਗਏ ਸੀਗੇ eventually ਚਿੱਠੀਆਂ ਜਾਂਦੀਆਂ ਸੀਗੀਆਂ straight to France, ਕਾਇਰੋ ਨੂੰ ਵੀ ਜਾਂਦੀਆਂ ਸੀਗੀਆਂ ਸਿੱਖ ਐਮਪਾਇਰ ਤੋਂ ਇੰਗਲੈਂਡ ਨੂੰ ਵੀ ਜਾਂਦੀਆਂ ਸੀਗੀਆਂ. So technically ਜੇ ਆਪਾਂ ਕਹਿ ਸਕਦੇ ਹਾਂ Sikh Empire, are we talking about just one empire in Punjab? Are we talking about a superpower in northern India? ਨਹੀਂ, ਮੈਂ ਤਾਂ ਕਹਿੰਦਾ ਇਹ ਦੋ ਹੀ ਗੱਲਾਂ ਗਲਤ ਆ. We are talking about a superpower in world history.
ਇਹ ਆਮ ਜਿੱਦਾਂ ਆਪਾਂ ਰਿਲੇਸ਼ਨਸ਼ਿਪ ਆਪਾਂ we can nail down this relationship. ਜੇ ਸਿੱਖਾਂ ਦਾ ਜਿੱਦਾਂ ਕਾਮਨਵੈਲਥ ਜਿਹੜਾ ਸੀਗਾ, ਜਿਹੜਾ ਖਾਲਸਾ ਕਾਮਨਵੈਲਥ ਸੀਗਾ during the time of Maharajah Ranjit Singh, ਇਹ ਜੇ ਸਾਰਾ ਜਿੱਦਾਂ ਨੌਰਦਰਨ ਇੰਡੀਆ ਦੇ ਵਿੱਚ ਵੀ ਰਿਲੇਸ਼ਨਸ਼ਿਪ ਸੀਗਾ, ਸਦਰਨ ਇੰਡੀਆ ਦੇ ਵਿੱਚ ਵੀ ਰਿਲੇਸ਼ਨਸ਼ਿਪ ਸੀਗਾ, ਜੇ ਪਰਸ਼ੀਆ ਦੇ ਵਿੱਚ ਵੀ ਰਿਲੇਸ਼ਨਸ਼ਿਪ ਸੀਗਾ, ਜੇ ਸਾਡਾ ਰਿਲੇਸ਼ਨਸ਼ਿਪ ਸੀਗਾ ਯੂਰਪ ਦੇ ਵਿੱਚ ਵੀ, ਸੋ ਆਪਾਂ ਸੁਪਰ ਪਾਵਰ ਸੀਗੇ. And unfortunately, we do not actually define Maharajah Ranjit Singh as being a worldly leader. We refer to him as a very localized and sometimes an Indian leader. But मैं किताब ਦੇ ਵਿੱਚ try to show ਕਰਦਾ ਸੀਗਾ ਇਹ relationship ਜਿਹੜੇ ਸੀਗੇ via the Europeans ਜਾਂ ਹੋਰ ਵੀ ਜਿੱਦਾਂ ਕੌਮ ਜਿਹੜੀਆਂ ਸੀਗੀਆਂ, Sikh Empire was not just a localized power, it was a worldly superpower. Never forget that, because I think this is the key point that I was trying to make ਇਹ ਕਿਤਾਬ ਵਾਸਤੇ. So Sikh Empire ਵਾਸਤੇ ਵੀ ਮੈਂ ਜ਼ਿਕਰ ਕੀਤਾ ਸੀ in terms of coins etc. I'll just move on from this slide. But ਇਹ ਜਿਹੜਾ reforms ਜਿਹੜੇ ਸੀਗੇ Sikh military ਦੇ ਵਿੱਚ is the most important. So ਆ ਜਿਹੜਾ depiction ਜਿਹੜਾ ਹੈਗਾ ਇਹ belt buckle ਆ, ਇਹ very rare belt buckle ਹੈਗਾ. ਮੇਰੇ ਖਿਆਲ we only know of 2 of its kind in existence. Belt buckle ਜਿਹੜਾ ਸੀਗਾ ਇਹ ਜਿੱਦਾਂ ਇਹ ਸਿੱਖ ਪਾਰਟੀਆਂ ਤੇ ਜਿੱਦਾਂ they used to wear it across of the ਜਿੱਦਾਂ shoulders ਜੇ ਆਪਾਂ ਕਹਿ ਸਕਦੇ ਹਾਂ. So ਜੇ ਜਦੋਂ ਆਪਾਂ 18th century ਵਿੱਚ when we view the 18th century, ਸਾਡਾ strategy ਜਿਹੜੀ ਸੀਗੀ ਇਹ ਸਾਰੀ cavalry ਸੀਗੀ, ਘੋੜਸਵਾਰ. Every Sikh that used to be there used to have a horse, musket and a talwar. ਤੁਸੀਂ ਕੋਈ ਮਿਸਲ ਤੁਸੀਂ join ਕਰ ਸਕਦੇ ਜੇ ਤੁਹਾਡੇ ਕੋਲ ਕੋਈ ਘੋੜਾ ਸੀਗਾ, you had ਹਥਿਆਰ and then you could become part of the Misls eventually. ਇਹ strategy ਜਿਹੜੀ ਸੀਗੀ 18th century ਵਿੱਚ ਬਹੁਤ ਚੰਗੀ ਸੀਗੀ and it worked really well. Unfortunately, ਜਦੋਂ ਅਬਦਲੀਵੀ ਆਉਂਦਾ ਸੀਗਾ, ਹੋਰ ਵੀ conquest ਸੀਗੇ, they used to use artillery. ਇਹ ਤੋਪ ਜਿਹੜਾ ਸੀਗਾ made the difference when it came to battle. ਇਹ ਤੋਪ ਜਿਹੜੇ use ਕਰਦੇ ਸੀਗੇ ਸਾਡੇ ਸਿੱਖਾਂ ਦੇ ਬਹੁਤ very little employment ਸੀਗੀ. ਉਦਾਂ ਤਾਂ ਜੇ ਆਪਾਂ ਸਿੱਖ ਹਿਸਟਰੀ ਚ ਆਪਾਂ ਦੇਖਦੇ ਹਾਂ ਪੰਗੀਆਂ ਦਾ ਮਿਸਲ ਜਿਹੜਾ ਜਿਹੜੀ ਪੰਗੀਆਂ ਦਾ ਤੋਪ ਜਿਹੜਾ ਆਪਾਂ ਕਹਿੰਦੇ ਆ, we had one gun, but one gun is nothing when you are fighting against a horde of invaders all the time. So the artillery had to be improved. ਇੱਕ ਹੋਰ ਗੱਲ ਜਿਹੜੀ ਸੀਗੀ was infantry ਦਾ ਮੈਨਾ ਹੈਗਾ standing army ਦਾ ਮੈਨਾ ਹੁੰਦਾ ਜੇ ਕੋਈ ਸਾਡਾ ਕੋਈ ਕਿਲਾ ਹੋਵੇ, ਕੋਈ ਹਵੇਲੀ ਹੋਵੇ, ਇਹ protection ਵਾਸਤੇ infantry ਹੋਣੀ ਚਾਹੀਦੀ ਆ. So ਇਹ reorganization ਜਿਹੜਾ ਸੀਗਾ ਮਹਾਰਾਜਾ ਰਣਜੀਤ ਸਿੰਘ ਨੇ, ਇਹਨੇ ਕੋਈ remove ਨਹੀਂ ਕੀਤਾ ਕੋਈ aspect of Sikh military. ਉਹਨੇ add-ons ਕੀਤੀਆਂ ਸੀਗੇ, ਇਹਨੇ reform ਕੀਤਾ ਸੀਗਾ ਸਾਡਾ military ਕਿੱਦਾਂ ਆਪਾਂ improve ਕਰ ਸਕਦੇ ਹਾਂ. So ਇਹਦੇ ਵਾਸਤੇ ਇੱਕ ਮਿੰਟ, ਹਾਂ ਇਹਦੇ ਵਾਸਤੇ ਜਿੱਦਾਂ ਥੋੜਾ ਜਿਹਾ ਜਿੱਦਾਂ ਇਹ organizational ਜਿੱਦਾਂ ਮੈਪ ਜੇ ਆਪਾਂ ਕਹਿ ਸਕਦੇ ਹਾਂ. ਪਹਿਲੀ ਗੱਲ ਜਿਹੜੀ ਸੀਗੀ ਜਿਹੜੇ ਪੁਰਾਣੇ ਮਿਸਲਦਾਰ ਜਿਹੜੇ ਸੀਗੇ ਇਹ ਜਿੱਦਾਂ ਉਹਨਾਂ ਨੇ ਕੰਬਾਈਨ ਕੀਤਾ ਸੀਗਾ ਜੇ ਆਪਾਂ ਕਹਿੰਦੇ ਜਗੀਰਦਾਰੀ ਫੌਜ. ਇਹ ਜਿਹੜੀ ਜਗੀਰਦਾਰੀ ਫੌਜ ਸੀਗੀ ਇਹ ਜਗੀਰਾਂ ਨੂੰ ਜਿੱਦਾਂ ਇਨ ਲਿਊ ਕਹਿੰਦੇ ਸੀਗੇ. ਸੋ ਇਹਨਾਂ ਨੂੰ ਲੈਂਡ ਮਿਲਦੇ ਹੁੰਦੇ ਸੀਗੇ, ਉਦਾਂ ਇਹਨਾਂ ਨੂੰ ਫਰਨਿਸ਼ ਕਰਨਾ ਪੈਂਦਾ ਸੀਗਾ ਸੋਲਜਰਾਂ. ਜੇ ਮੈਂ ਤੁਹਾਨੂੰ ਇੰਨੀ ਟੈਰੀਟਰੀ ਮੈਂ ਤੁਹਾਨੂੰ ਦੇ ਦਿੱਤੀ, ਤੁਹਾਨੂੰ Sikh Empire ਵਾਸਤੇ you have to send 50 soldiers, you have to send ਇੰਨੇ ਪੈਸੇ, you have to send any kind of wheat and any other ਜੇ ਆਪਾਂ ਕਹਿ ਸਕਦੇ ਹਾਂ resources to the Sikh Empire. So ਇਹਦੀ ਜਗੀਰਦਾਰੀ ਫੌਜ was one aspect of the army. ਇੱਕ ਸੀਗੀ regular army ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜਾ ਜਿੱਦਾਂ ਜਿਹੜੀ instructions ਜਿਹੜੇ ਸੀਗੀ very formal ਜਿਹੜਾ ਆਪਾਂ ਕਹਿ ਸਕਦੇ ਹਾਂ. ਫਿਰ state army ਵੀ ਸੀਗੀ and the state army included the irregular army as well. So ਜਦੋਂ ਆਪਾਂ Sikh army ਨੂੰ ਕਹਿੰਦੇ ਆ various divisions ਹੁੰਦੇ ਸੀਗੇ. ਜਦੋਂ when we look at Sikh campaigns, it depended ਸੀਗਾ ਕਿਹੜਾ campaign ਸੀਗਾ, ਕਿਹੜੀ ਫੌਜ ਮਹਾਰਾਜਾ ਰਣਜੀਤ ਸਿੰਘ ਨੇ ਭੇਜਣੀ ਸੀ ਉਹ ਟਾਈਮ ਤੇ. ਇਹ very ਜਿੱਦਾਂ complicated, very difficult to explain over a lecture. ਉਹਦਾ ਕਿਤਾਬ ਦੇ ਵਿੱਚ ਕਾਫੀ ਜਿੱਦਾਂ ਜ਼ਿਕਰ ਕੀਤਾ ਹੋਇਆ ਇਹ ਕਿ different ਕੀ formation ਸੀਗੇ, ਕਿੱਦਾਂ employ ਆਪਾਂ ਕਰਦੇ ਸੀਗੇ ਜਿੱਦਾਂ during the Sikh Empire. So in fact ਇੱਕ slide ਪਹਿਲੀ ਸੀਗੀ, ਹਾਂ ਆਹ slide ਮੈਂ ਤੁਹਾਨੂੰ ਦਿਖਾਉਣੀ ਸੀ. So ਜਿਹੜੇ
ਸਾਡੇ ਯੂਰਪੀਅਨ ਸੀਗੇ, ਜੇ ਆਪਾਂ ਕਹਿੰਦੇ ਫਰੰਗੀ, what was the reason for employment of these Ferengis? ਇੱਕ ਜਿਹੜੀ ਸੀਗੀ ਇਹ ਫਰੰਗੀਜ਼ ਜਿਹੜੇ ਸੀਗੇ ਇਹ ਵੀ mercenary ਸੀਗੇ, ਇਹ ਵੀ ਚਾਹੁੰਦੇ ਸੀਗੇ employment, ਇਹ ਵੀ ਚਾਹੁੰਦੇ ਸੀਗੇ pay, they wanted to fight for pay ਜਿਹਦਾ ਆਪਾਂ ਕਹਿ ਸਕਦੇ ਹਾਂ। ਸੋ ਪਹਿਲੇ ਜਨਰਲ ਜਿਹੜੇ ਆਏ ਸੀਗੇ ਟੂ ਦ ਪੰਜਾਬ, ਉਹਦਾ ਨਾਂ ਸੀਗਾ ਜਨਰਲ ਅਲਾਡ, ਜਨਰਲ ਵੈਂਚੋਰਾ, ਅਬੂ ਤਾਬਲੇ ਐਂਡ ਜਨਰਲ ਕੋਟ। ਇਹ 4 ਮੇਨ ਜਿੱਦਾਂ ਯੂਰਪੀਅਨ ਦੇ ਜਨਰਲ ਜਿਹੜੇ ਸੀਗੇ, ਇਹ ਫਰਾਂਸ ਵਿੱਚ ਵੀ ਇਟਲੀ ਦੇ ਵਿੱਚ ਤੋਂ ਆਏ ਸੀਗੇ, ਇਹਨਾਂ ਨੂੰ ਇੰਪਲੋਇਮੈਂਟ ਮਿਲ ਗਿਆ ਸੀਗਾ ਸਿੱਖ ਦਰਬਾਰ ਦੇ ਵਿੱਚ। ਸੋ ਦ ਰੀਜ਼ਨ ਆਫ ਇੰਪਲੋਇਮੈਂਟ ਵਾਜ਼ ਇਹ ਆਪਣਾ ਅਪ ਟੂ ਡੇਟ ਕਰਨਾ ਸੀਗਾ ਸਾਡਾ ਸਿੱਖ ਇੰਫਰਾਸਟ੍ਰਕਚਰ ਐਂਡ ਸਿੱਖ ਮਿਲਟਰੀ ਐਜ਼ ਵੈਲ। ਸੋ ਜਿੱਦਾਂ ਮੈਂ ਕਿਹਾ ਸੀਗਾ, ਇਹਨਾਂ ਦਾ ਟ੍ਰੇਨਿੰਗ ਜਿਹੜੀ ਸੀਗੀ ਬਹੁਤ ਫਾਇਦਾ ਪਈ ਸੀਗੀ ਸਿੱਖ ਐਮਪਾਇਰ ਨੂੰ। ਇੱਕ ਹੋਰ ਵੀ ਗੱਲ ਸੀਗੀ, ਜਦੋਂ ਸਾਨੂੰ ਪਤਾ ਹੈ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ ਉਹ ਤਾਂ ਸਾਡੇ ਸਤਲੁਜ ਦੇ ਬਾਰਡਰ ਦੇ ਕੋਲ ਹੀ ਸੀਗੀ, ਇਹਨਾਂ ਦੇ ਟੈਰੀਟਰੀ ਜਿੱਦਾਂ ਉਹਨਾਂ ਨੇ ਐਡਮਿਨਿਸਟਰ ਕਰਦੇ ਸੀਗੇ। ਸੋ ਇਹ ਟੈਕਟਿਕਸ ਜਿਹੜੇ ਈਸਟ ਇੰਡੀਆ ਕੰਪਨੀ ਦੇ ਸੀਗੇ, ਮਹਾਰਾਜਾ ਰਣਜੀਤ ਸਿੰਘ ਨੂੰ ਇਹ ਰਿਕੋਨੈਸੈਂਸ ਜਿਹੜਾ ਆਪਾਂ ਕਹਿ ਸਕਦੇ ਹਾਂ, ਇਹ ਟੈਕਟਿਕਸ ਪਤਾ ਕਰਨਾ ਚਾਹੁੰਦਾ ਸੀਗਾ ਇਹ ਈਸਟ ਇੰਡੀਆ ਕੰਪਨੀ ਕਿੱਦਾਂ ਇਹ ਬੈਟਲ ਦੇ ਵਿੱਚ ਫਾਈਟ ਕਰੂਗੀ ਜੇ ਕਦੇ ਕੋਈ war ਕਦੇ ਹੋਵੇ। So that's why the employment of European soldiers to ensure ਇਹਨੂੰ ਵੀ ਪਤਾ ਹੋਵੇ ਘੋੜਿਆਂ ਦਾ strategy ਕੀ ਸੀਗਾ। So not only was the Sikh military modernized through the Europeans, but it was also reconnaissance as well. So ਇਹ ਮੈਨਾ ਕੀਆ when we talk about ਸਾਡਾ traditional forces and traditional ਸਾਡਾ history and traditional military history, ਸਾਨੂੰ ਕਦੇ ਨਹੀਂ ਏਦਾਂ ਕਹਿਣਾ ਚਾਹੀਦਾ we were a great Sikh empire due to the Europeans. No, ਇਹ Europeans ਸੀਗੇ, ਇਹਨਾਂ ਨੇ ਇੱਕ ਫੈਕਟਰ ਬਣਾਇਆ ਸੀਗਾ, they brought to the table a different superiority to the Sikh military history and Sikh military ਜਿੱਦਾਂ ਕਿ ਆਪਾਂ ਕਹਿੰਦੇ ਹਾਂ conquest। ਇਹਨਾਂ ਦਾ ਫੌਜ ਖਾਸ ਜਿਹੜਾ ਸੀਗਾ, ਇਹ special unit ਜਿਹੜਾ ਇਹਨਾਂ ਨੇ ਬਣਾਇਆ ਸੀਗਾ was only 5,000 to 6,000 soldiers in total। ਉੱਦਾਂ ਇਹਨਾਂ ਦਾ complete unit ਜਿਹੜਾ ਸੀਗਾ when we talk about cavalry, infantry and artillery, ਇਹ very very complete ਸੀਗਾ। ਤਾਂ ਹੀ ਜਿੱਦਾਂ ਇਹ ਫੌਜੀ ਖਾਸ elite brigade ਹੁੰਦੇ ਸੀਗੇ ਜਿੱਦਾਂ Sikh Empire ਦੇ ਵਿੱਚ। So what does that mean for traditional fighting? Traditional ਸਾਡੇ sources ਕਿਹੜੇ ਸੀਗੇ? ਡਾਕਟਰ ਪੰਨੂ ਸਾਹਿਬ ਨੇ ਜਿੱਦਾਂ ਕਾਫੀ ਜ਼ਿਕਰ ਕੀਤਾ ਸੀਗਾ ਲੇਲਾ ਸਿੰਘ ਮਜੀਠੀਆ ਵਾਸਤੇ। ਸੋ ਤਾਂ ਹੀ ਮੈਂ ਚੈਪਟਰ ਇਹ ਕਿਤਾਬ ਦੇ ਵਿੱਚ ਮੈਂ ਇਲੂਸੀਡੇਟ ਕੀਤਾ ਸੀਗਾ ਇਹ ਜਿਹੜਾ ਲੇਲਾ ਸਿੰਘ ਮਜੀਠੀਆ ਸੀਗਾ was ਜਿੱਦਾਂ ਪੰਨੂ ਸਾਹਿਬ ਨੇ ਕਿਹਾ ਸੀਗਾ was an astronomer, was a technologist। ਇਹਦੀ ਸਾਰਾ ਸੁਪਰੀਮ ਜਿੱਦਾਂ ਐਜੂਕੇਸ਼ਨ ਜਿਹੜੀ ਸੀਗੀ of worldly matters, ਜੇ ਆਪਾਂ ਕਹਿੰਦੇ ਗਿਆਨ ਜਿਹੜੀ ਸੀਗੀ of technological innovations cannot be surpassed by anybody in the Punjab। ਦੇਖੋ ਜਦੋਂ ਆਪਾਂ ਪੰਜਾਬ ਨੂੰ ਆਪਾਂ ਦੇਖਦੇ ਹਾਂ, ਜਦੋਂ ਆਪਾਂ ਕਹਿੰਦੇ ਆਪਾਂ ਤਰੱਕੀ ਕਿੰਨੀ ਕੀਤੀ ਹੈ, how we did the advancement, but we never talk about the originators of these people. We never give dues to individuals like Lena Singh Majithia। ਆਮ ਲੋਕ ਕਹਿ ਸਕਦੇ ਆ ਠੀਕ ਆ ਸਾਨੂੰ ਲੇਨਾ ਸਿੰਘ ਮਜੀਠੀਆ ਸਾਨੂੰ ਪਤਾ ਸੀਗਾ he was a governor, he was a strategist, he worked very well with Maharajah Ranjit Singh, but the technological innovations ਜਿਹੜੇ ਸੀਗੇ are the most important that we have to talk about। Pannu Sahab ne talked about the actual information in relation to astronomy। Astronomy ਜਿਹੜੇ ਸੀ very very important ਗੱਲ ਸੀ ਉਹ ਟਾਈਮ ਵਿੱਚ। ਕਾਫੀ ਲੋਕ superstitious ਵੀ ਸੀਗੇ, so therefore they did look to things like astronomy to actually guide them as well। Maharajah Ranjit Singh bhi superstitious siga, so that's why the individuals like Lena Singh were important। But from a military point of view, we do not give acknowledgement to Lena Singh for his military capabilities। Jidda he was a commander of forces as well, ਇਹ ਵੀ ਜਿੱਦਾਂ battalions ਇਹਦੇ command ਦੇ ਵਿੱਚ ਹੁੰਦੇ ਸੀ, very senior command ਹੁੰਦੇ ਸੀ Lena Singh ਵਾਸਤੇ। But ਇਹ ordnance factories, ordnance ਦਾ ਮੈਨਾ ਹੈਗਾ ਜਿਹੜੇ ਇਹ ਤੋਪ ਜਿਹੜੇ ਬਣੇ ਸੀਗੇ, ਜਿਹੜੇ ਸਾਡਾ military ਜਿੱਦਾਂ cannon balls ਜਿਹੜੇ ਬਣੇ ਸੀਗੇ, ਇਹ ਵੀ under the leadership ਸੀਗੇ of Lena Singh Majithia। ਇਹ different foundries ਜਿਹੜੀਆਂ ਬਣੀਆਂ ਸੀਗੇ ਲਾਹੌਰ ਦੇ ਵਿੱਚ ਵੀ, ਨਕੋਦਰ ਤੱਕ ਵੀ ਉੱਥੇ ਪਹੁੰਚ ਗਿਆ ਸੀ। there was a foundry in Nakodar as well, very interesting, not many people know about that। ਇਹ ਜਿਹੜੀਆਂ ਫੈਕਟਰੀਆਂ ਸੀਗੀਆਂ supplied ammunitions to the Sikh Empire। ਇਹ ਲੇਨਾ ਸਿੰਘ ਮਜੀਠੀਆ ਜਿਹੜਾ ਸੀਗਾ ਇਹ ਬਹੁਤ
ਕਲੈਵਰ ਤੋਂ ਕਲੈਵਰ ਆਪਾਂ ਕਹਿ ਸਕਦੇ ਆ। ਜਦੋਂ ਗੋਰਿਆਂ ਦੇ ਪੈਟਰਨ ਮਿਲਦੇ ਹੁੰਦੇ ਸੀ ਤੋਪ ਵਾਸਤੇ, ਇਟ ਵਾਸ ਡਿਊ ਟੂ ਦ ਲੀਡਰਸ਼ਿਪ ਆਫ ਲਹਿਰਾ ਸਿੰਘ ਮਜੀਠੀਆ, ਜਿਹੜੇ ਇਹ ਗੋਰਿਆਂ ਦੇ ਪੈਟਰਨਸ ਨੂੰ ਇੰਪਰੂਵ ਕਰ ਸਕਦਾ ਸੀਗਾ। ਤਾਂ ਹੀ ਜਦੋਂ ਆਪਾਂ ਐਂਗਲੋ ਸਿੱਖ ਵੋਰ ਨੂੰ ਆਪਾਂ ਪਹੁੰਚਦੇ ਆ, when we get to the Anglo Sikh wars, ਸਾਡੇ ਤੋਪ ਜਿਹੜੇ ਸੀਗੇ was very superior to the British। ਤਾਂ ਹੀ ਜਦੋਂ ਤੋਪ ਚੱਲਦੇ ਸੀ ਐਂਗਲੋ ਸਿੱਖ ਵੋਰ ਵਿੱਚ, ਜਦੋਂ ਗੋਰਿਆਂ ਦੇ ਬੁਲਟ ਜਿਹੜੇ ਕੈਨਨ ਬੋਲਸ ਜਿਹੜੇ ਚੱਲਦੇ ਸੀ ਉਹ ਇੱਕ ਵਾਰੀ ਚੱਲਦੇ ਸੀਗੇ, ਸਾਡੇ 3 to 1 ਚੱਲਦੇ ਸੀਗੇ। ਇੰਨਾ ਸਾਡਾ ਸੁਪੀਰੀਅਰਿਟੀ ਸੀਗੀ। ਜਦੋਂ ਗੋਰਿਆਂ ਦਾ ਇੱਕ ਬੋਲ ਚੱਲਦਾ ਸੀਗਾ, we could fire up to 3 at the time, they could fire 1। ਇੰਨਾ ਫਰਕ ਸੀਗਾ ਸਾਡਾ ਤੋਪਾਂ ਦੇ ਵਿੱਚ। and this was due to the innovations ਜੇ ਆਪਾਂ ਕਹਿ ਸਕਦੇ ਆ of ਲਹਿਰਾ ਸਿੰਘ ਮਜੀਠੀਆ। ਸੋ ਜਦੋਂ ਆਪਾਂ ਕੰਬਾਈਨ ਕਰਦੇ ਆ ਸਿੱਖ ਹਿਸਟਰੀ, ਜਦੋਂ ਆਪਾਂ ਦੇਖਦੇ ਆ what was the actual zenith of our military, it was a combination ਜਿਹੜੀ ਸੀ ਜਿੱਦਾਂ ਸਾਡੇ ਪੁਰਾਣੇ ਮਿਸਲਾਂ ਦੇ ਪੀਰੀਅਡ ਤੋਂ ਇਹ ਨਵੇਂ innovations due to people like ਲਹਿਰਾ ਸਿੰਘ ਮਜੀਠੀਆ and the Europeanization as well। ਇਹ ਸਟ੍ਰੈਟਜੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਇੰਪਲੋਏ ਕੀਤੀ ਸੀ was beautiful, because ਦੇਖੋ ਇਹ different factions ਸੀਗੇ, ਇਹ different ਬੰਦੇ ਸੀਗੇ from different parts of the world। ਇਹਨਾਂ ਨੇ ਕਿੱਦਾਂ ਇਹ ਜਿੱਦਾਂ ਸਾਰਾ ਸੰਬੰਧ ਦੇ ਵਿੱਚ how did he keep all these people in order is the beauty of Maharajah Ranjit Singh's reign। ਦੇਖੋ ਜੇ ਕੋਈ ਬਾਹਰੋਂ ਕੋਈ ਆਉਂਦਾ ਆ, ਆਪਾਂ ਕਹਿੰਦੇ ਪਹਿਲੇ ਗੱਲ ਤਾਂ ਆਪਾਂ ਕਹਿੰਦੇ ਤੂੰ ਕੌਣ ਆ, ਤੁਸੀਂ ਕਿੱਥੋਂ ਆਏ ਆ, ਸ਼ਕਲ ਦੇਖਣ ਲੱਗ ਜਾਂਦੇ ਆ, ਕੱਪੜੇ ਦੇਖਣ ਲੱਗ ਜਾਂਦੇ ਆ। ਇਹ ਦੇਖੋ ਯੂਰਪੀਅਨ ਇਨੋਵੇਸ਼ਨਸ, ਇਹ ਫੌਜੀ ਕਾਸਟ ਜਿਹੜਾ ਸੀਗਾ ਇਹ ਫ੍ਰੈਂਚ ਦੇ ਵਿੱਚ ਇਹ ਬੋਲਦੇ ਸੀਗੇ, ਜਿਹੜੇ ਕਮਾਂਡਸ ਵੀ ਸੀਗੇ ਇਹ ਫ੍ਰੈਂਚ ਦੇ ਵਿੱਚ ਸੀਗੇ। ਇੱਕ ਜਨਰਲ ਸੀਗਾ, ਉਹਦਾ ਨਾਂ ਸੀਗਾ ਸ਼ੇਖ ਬਸਾਵਾਨ, ਸ਼ੇਖ ਬਸਾਵਾਨ ਉਹਦਾ ਨਾਂ ਸੀਗਾ। ਇਹ ਜ਼ਿਕਰ ਕੀਤਾ ਤਵਾਰੀਖ ਦੇ ਵਿੱਚ, ਜਿਹੜਾ ਸੁਰੀ ਨੇ ਜਿਹੜੀ ਕਿਤਾਬ ਲਿਖੀ ਹੋਈ ਆ ਉਹ ਲਿਖਦਾ ਸੀਗਾ, ਇਹ ਯੂਰਪੀਅਨਸ ਨੇ ਕਿਹਾ ਸ਼ੇਖ ਬਸਾਵਾਨ ਨੂੰ ਤੁਹਾਨੂੰ ਫ੍ਰੈਂਚ ਸਿੱਖਣੀ ਪੈਣੀ ਆ, ਤੁਸੀਂ ਸਿੱਖ ਫ੍ਰੈਂਚ ਸਿੱਖ ਕੇ ਫਿਰ ਤੁਹਾਨੂੰ ਸਿੱਖ ਆਰਮੀ ਨੂੰ ਦੱਸਣਾ ਪੈਣਾ ਇਹ ਕਮਾਂਡਸ ਕੀ ਆ। ਤੇ ਇੱਥੇ ਤੱਕ ਆਪਾਂ ਪਹੁੰਚ ਗਏ ਸੀਗੇ ਸਾਡਾ ਸਟ੍ਰੈਟਜੀ ਦੇ ਵਿੱਚ। ਸੋ these are very very important things that we should be understanding। ਜਿੰਨਾ ਤਾਂ ਆਪਾਂ ਕਹਿੰਦੇ ਆ this is a Sikh empire, ਜਿੰਨਾ ਆਪਾਂ ਕਹਿੰਦੇ ਆ it is very cosmopolitan, but at the same time we were able to embrace foreign ideas and employ them successfully into a very very modern ਫੌਜ ਜੇ ਆਪਾਂ ਕਹਿ ਸਕਦੇ ਆ। ਇਹ ਜਿੱਦਾਂ ਲੀਡਰਸ਼ਿਪ ਜਿਹੜੀ ਸੀ ਮਹਾਰਾਜਾ ਰਣਜੀਤ ਸਿੰਘ, ਮੇਰੇ ਖਿਆਲ ਬਹੁਤ ਕੌਮ very little success ਸੀਗੀ। ਦੇਖੋ ਮਰਾਠਾ ਜਿਹੜੇ ਸੀਗੇ ਉਹਨਾਂ ਨੇ ਵੀ ਜਿੱਦਾਂ ਯੂਰਪੀਅਨਸ ਇੰਪਲੋਏ ਕੀਤੇ ਸੀ, they employed French generals first। ਮਰਾਠਾਸ ਨੇ ਵੀ ਕਾਫੀ ਜਿੱਦਾਂ ਇੰਪਲੋਏ ਕੀਤੇ ਸੀਗੇ, ਬਟ ਉਹ ਜਿਹੜੇ mercenaries ਜਿਹੜੇ ਸੀਗੇ ਉਹਨਾਂ ਦਾ ਜਿਹਦਾ ਇੰਪਲੋਇਮੈਂਟ ਸੀਗੀ it wasn't as successful as Maharajah Ranjit Singh। Maharajah Ranjit Singh ਨੇ ਜਿੱਦਾਂ ਸਾਰੇ ਲੋਕਾਂ ਨੂੰ ਕੱਟ ਦੇ ਵਿੱਚ ਕੀਤਾ ਸੀਗਾ is I don't think has been actually really been seen in the history of northern India at least, but definitely not in the east yeah ਆਪਾਂ ਕਹਿ ਸਕਦੇ ਹਾਂ। ਸੋ ਇਹ ਤਰੱਕੀ ਸੀ ਜਦ ਮਹਾਰਾਜਾ ਰਣਜੀਤ ਸਿੰਘ ਸਾਰੇ ਫੈਕਸ਼ਨਸ ਨੂੰ ਇਕੱਠੇ ਕਰਕੇ ਜਿੱਦਾਂ keep them in check as well। so ਸਾਡੇ ਜਿਹੜੇ ਸਿੱਖ ਜਨਰਲ ਜਿਹੜੇ ਸੀਗੇ we sometimes forget their contribution as well। ਜਦੋਂ ਆਪਾਂ ਨਾਂ ਲੈਣੇ of ਅਕਾਲੀ ਫੂਲਾ ਸਿੰਘ, ਹਾਰੀ ਸਿੰਘ ਨਾਲਵਾ, ਸਾਨੂੰ ਆਪ ਹੀ ਜੋਸ਼ ਆਉਣ ਲੱਗ ਪੈਂਦਾ, we get excited। ਨਾਂ ਹੀ ਸੁਣ ਕੇ ਸਾਨੂੰ ਜਿੱਦਾਂ ਬਹੁਤ ਜਿੱਦਾਂ ਖੁਸ਼ ਹੁੰਦੀ ਆ, ਇਹਨਾਂ ਨੇ ਕਿੰਨੀ ਕੁਰਬਾਨੀ ਕੀਤੀ ਆ, ਬਟ ਇਹਨਾਂ ਦੀ ਸਟ੍ਰੈਟਜੀ ਕੀ ਸੀਗੀ। ਸੋ ਇਹ ਕਿਤਾਬ ਵਾਸਤੇ The Rise of the Sikh Soldier ਮੈਂ ਚਾਹੁੰਦਾ ਸੀਗਾ not just to look at the ਕੁਰਬਾਨੀ but the character of our generals as well। ਸੋ ਅਕਾਲੀ ਫੂਲਾ ਸਿੰਘ ਜਿੰਨਾ ਸਾਨੂੰ ਪਤਾ ਹੈ ਬੁੱਢਾ ਦਲ ਦਾ ਜਿੱਦਾਂ ਮੁਖੀ ਸੀਗਾ, he was in charge of ਹਰਮੰਦਰ ਸਾਹਿਬ, ਅਕਾਲ ਤਖਤ ਸਾਹਿਬ, ਇਹਨੇ ਵੀ ਗੁਰਦੁਆਰੇ ਦੇ ਵਾਸਤੇ ਵੀ ਬਹੁਤ ਜਿੱਦਾਂ immense ਜਿੱਦਾਂ contribution ਪਾਏ ਸੀਗੇ। ਜੰਗ ਜਿਹੜੇ ਲੜੇ ਸੀਗੇ the fights he fought were unbelievable। ਜਦੋਂ ਕੋਈ ਜੰਗ ਸੀਗਾ ਨਿਹੰਗ ਸਿੰਘਾਂ ਉਹ ਪਹਿਲਾਂ ਭੇਜਦੇ ਹੁੰਦੇ ਸੀਗੇ, ਦੋ ਫੋਰਸਿਸ ਪਹਿਲਾਂ ਭੇਜਦੇ ਸੀਗੇ, ਇੱਕ ਸੀਗਾ ਫੌਜੀ ਖਾਸ ਜਿਹੜਾ ਮੈਂ ਮੈਂਸ਼ਨ ਕੀਤਾ ਯੂਰਪੀਅਨਸ ਦਾ, ਇੱਕ ਸੀਗੇ ਨਿਹੰਗ ਸਿੰਘ। ਅਕਾਲੀ ਫੂਲਾ ਸਿੰਘ ਆਪ ਹੀ ਜਨਰਲ ਸੀਗਾ, ਇਹਨੂੰ ਕਦੇ ਸਮਟਾਈਮ ਲੋੜ ਵੀ ਨਹੀਂ ਸੀ ਰਣਜੀਤ ਸਿੰਘ ਦੀ ਪਰਮਿਸ਼ਨ ਲੈਣ ਨੂੰ, ਉਹ ਤਾਂ ਪਹਿਲਾਂ ਹੀ ਚੱਲ ਜਾਂਦਾ ਸੀਗਾ। ਜਿੱਥੇ ਕੋਈ ਲੜਾਈ ਹੁੰਦੀ ਸੀਗੀ ਅਕਾਲੀ ਤਾਂ ਪਹਿਲਾਂ ਹੀ ਚੱਲ ਜਾਂਦੇ ਸੀਗੇ, ਉਹਦਾ ਪਰਮਿਸ਼ਨ ਵੀ ਨਹੀਂ ਪੁੱਛਦੇ ਸੀਗੇ। ਉਦਾਂ ਜਦੋਂ ਇਹ
strategy ban gayi si, then he Akali Phula Singh nu vi pata siga we have to take some direction from Ranjit Singh, nahi ta sade forces vi jidan dwindle ho jaunge sige. So jo koi campaign si Akali Phula Singh led from the start. ਇਹ ਸਾਰੇ ਜਨਰਲ ਜਿਹੜੇ ਸੀਗੇ they led from the start. ਇਹ ਨਹੀਂ ਸੀਗੇ ਜਿਹੜੇ ਜਦੋਂ ਆਪਾਂ ਐਂਗਲੋ ਸਿੱਖ ਵਾਰ ਦੇ ਵਿੱਚ ਸੀਗੇ ਜਦੋਂ ਲਾਲ ਸਿੰਘ ਟੈਜ ਸਿੰਘ ਸੀਗੇ ਉਹ ਰਿਵਰ ਸਤਲੁਜ ਦੇ ਪਿੱਛੇ ਬੈਠੇ ਸੀਗੇ ਫੌਜ ਮੋਹਰੇ ਸੀਗੇ ਇਦਾਂ ਦਾ ਕੰਮ ਨਹੀਂ ਸੀਗਾ ਸਾਡਾ ਸਿੱਖ ਐਮਪਾਇਰ ਦੇ ਵਿੱਚ ਇਹ ਸਾਡੇ ਜਨਰਲਸ were there at the start at the front leading our troops. ਇਹ prominent individuals ਜਿਹੜੇ ਸਾਡੇ ਹੈਗੇ ਆ had to leave from the start. Nahi ta aapa kidna, how do we actually create obedience? How do we actually create an atmosphere that we can do what you can do? Ja chota banda kar sakda, ye badda banda bhi karna chahida. They should be able to do exactly what the common person can do as well. That is what we call strategy when it comes to martial warfare. So Akali Phula Singh ne jidda kafi qurbani ki thi, but main zikr kita se kitab de vich ਮੇਰਾ ਇੰਪੋਰਟੈਂਸ ਜਿਹੜਾ ਸੀਗਾ ਇਹ ਈਸਟ ਇੰਡੀਆ ਕੰਪਨੀ ਵਾਸਤੇ ਸੋ ਇਹ ਕੋਈ ਫਾਈਟ ਹੋ ਗਈ ਸੀਗੀ ਜਿੰਦ ਏਰੀਆ ਦੇ ਵਿੱਚ ਉਹ ਜਦੋਂ ਇਹ ਕੈਪਟਨ ਵਾਈਟ ਦਾ ਨਾਂ ਸੀਗਾ ਸੋ ਜਦੋਂ ਅਕਾਲੀ ਫੂਲਾ ਸਿੰਘ ਨੂੰ ਪਤਾ ਲੱਗਿਆ ਸੀਗਾ ਕੈਪਟਨ ਵਾਈਟ ਜਿਹੜਾ ਹੈਗਾ ਉਹ ਮੈਪ ਕਰਦਾ ਸਾਰਾ ਟੈਰੀਟਰੀ ਇਹਨੂੰ ਗੁੱਸਾ ਲੱਗਿਆ ਸੀਗਾ ਅਕਾਲੀ ਫੂਲਾ ਸਿੰਘ ਨੂੰ ਉਹ ਕਹਿੰਦਾ ਸੀ ਕਿ ਦੇਖੋ ਇਹ ਇੱਕ ਦਿਨ ਹੋਊਗਾ ਜਦੋਂ ਇਹ ਗੋਰਿਆਂ ਨੇ ਸਾਡਾ ਰਾਜ ਕਰ ਦੇਣਾ ਸਾਰਾ ਪੰਜਾਬ ਸੋ ਵੀ ਹੈਵ ਟੂ ਸਟਾਪ them when they are creating maps for instance ਸੋ ਉਹ ਉੱਥੇ ਗਿਆ ਸੀਗਾ ਕੈਂਪ ਦੇ ਵਿੱਚ ਕੈਪਟਨ ਵਾਈਟ ਵਿੱਚ ਉਹਨੇ ਜਿੱਦਾਂ ਸਲੋਟਰ ਕਰਤੇ ਸੀਗੇ ਕਾਫੀ ਬੰਦੇ ਜਿਹੜੇ ਉਹ ਕੈਂਪ ਦੇ ਵਿੱਚ ਸੀਗੇ ਕੈਪਟਨ ਵਾਈਟ ਦਾ ਮਸੀ ਬਚ ਕੇ ਉਹ ਆ ਗਿਆ ਸੀਗਾ ਆਪਣਾ ਕੈਂਪ ਦੇ ਵਿੱਚ he was helped with jeans as well so ਉਹ ਟਾਈਮ ਤੋਂ ਈਸਟ ਇੰਡੀਆ ਕੰਪਨੀ ਦੇ ਆਰਡਰ ਆ ਗਏ ਸੀਗੇ that we must capture Akali Phula Singh. ਆਪਾਂ ਛੱਡਣਾ ਨਹੀਂ ਪੰਜਾਬ ਨੂੰ ਜਿੰਨ ਅਕਾਲੀ ਫੂਲਾ ਸਿੰਘ ਨੂੰ ਆਪਾਂ ਕੈਪਟਿਵ ਨਹੀਂ ਕੀਤਾ and he is in chains. But ਜਿਹੜੇ ਗੋਰੇ ਸੀਗੇ they do not understand the concept of ਸਵਾ ਲੱਖ. They do not understand the concept of Buddha Dam. ਇਹ ਸਾਡੇ ਸਿੱਖਾਂ ਦੇ ਕੌਮ ਦੇ ਬੰਦੇ ਜਿਹੜੇ ਹੈਗੇ ਆ they are such beyond capture. It's impossible to ਮੈਂ describe ਵੀ ਨਹੀਂ ਕਰ ਸਕਦਾ ਉਹਦਾ I've tried my best ਇਹ ਕਿਤਾਬ ਵਿੱਚ ਲਿਖਣੇ ਦੇ ਵਿੱਚ ਜਦੋਂ ਆਰਡਰ ਆ ਗਏ ਸੀਗੇ ਪੰਜਾਬ ਦੇ ਵਿੱਚ ਪਹਿਲਾਂ ਜੇ ਸਿੱਖ ਸਤਲੁਜ ਸਟੇਟ ਸੀਗੇ ਜੀਂਦ ਪਟਿਆਲਾ ਉਹਨਾਂ ਨੂੰ ਵੀ ਜਿੱਦਾਂ ਕਿਹਾ ਸੀਗਾ ਚੱਲ ਇਹ ਲੀਡਰ ਇਹ ਜਿੱਥੇ ਲੈਂਗੁਏਜ ਵੀ ਦੇਖੋ ਰੋਬਰ ਡਕੋਇਟ ਏਦਾਂ ਲੈਂਗੁਏਜ ਜਿੱਦਾਂ ਯੂਜ਼ ਕਰਦੇ ਹੁੰਦੇ ਸੀਗੇ ਅਕਾਲੀ ਫੂਲਾ ਸਿੰਘ ਵਾਸਤੇ ਬਟ ਪਟਿਆਲਾ ਨੂੰ ਵੀ ਪਤਾ ਸੀਗਾ ਆਪਾਂ ਨਹੀਂ ਕੁਝ ਕਰ ਸਕਦੇ ਜੀਂਦ ਨੂੰ ਵੀ ਪਤਾ ਸੀਗਾ ਨਾਭਾ ਨੂੰ ਵੀ ਪਤਾ ਆਪਾਂ ਨਹੀਂ ਕੁਝ ਕਰ ਸਕਦੇ ਫਿਰ ਜਦੋਂ ਚਿੱਠੀ ਭੇਜਿਆ ਸੀਗਾ ਰਣਜੀਤ ਸਿੰਘ ਨੂੰ ਫਿਰ ਰਣਜੀਤ ਸਿੰਘ ਦੇ ਵਿੱਚ ਵੀ ਹੁਣ ਪ੍ਰੋਬਲਮ ਪੈ ਗਈ ਸੀਗੀ ਹੁਣ ਕੀ ਕਰੇ ਇੱਕ ਪਾਸੇ ਗੋਰੇ ਮੰਗਦੇ ਆ ਇੱਕ ਪਾਸੇ ਅਕਾਲੀ ਫੂਲਾ ਸਿੰਘ ਜਿਹੜਾ ਸਾਰਾ ਪੰਜਾਬ ਨੂੰ ਮੰਨਦੇ ਆ ਹੁਣ ਆਪਾਂ ਕੀ ਕਰ ਸਕਦੇ ਆ ਇਹ at the end of the day ਇਹ ਸਟੋਰੀ ਜਿੱਦਾਂ wither away ਹੋਏ ਸੀ ਈਸਟ ਇੰਡੀਆ ਕੰਪਨੀ ਨੂੰ ਪਤਾ ਸੀਗਾ ਇਹ ਬੰਦੇ ਨੇ ਇਹ ਸਿੱਖਾਂ ਨੂੰ ਇਹ ਨਹੀਂ ਛੱਡਣਾ ਇਹ ਦੇਖੋ ਆਪ ਹੀ ਅਕਾਲੀ ਫੂਲਾ ਸਿੰਘ ਨੇ ਡਾਇਰੈਕਟਿਵ ਦੇ ਦਿੱਤਾ ਸੀਗਾ ਕੋਈ ਪੰਜਾਬ ਦੇ ਵਿੱਚ ਜੇ ਕੋਈ ਤਿਆਰ ਆ ਮੈਨੂੰ ਕੈਪਚਰ ਕਰਨ ਨੂੰ ਆ ਜਾਓ ਇੱਕ ਬੰਦਾ ਨਹੀਂ ਸੀਗਾ ਪੰਜਾਬ ਵਿੱਚ ਜਿਹੜਾ ਅਕਾਲੀ ਫੂਲਾ ਸਿੰਘ ਨੂੰ ਇੱਥੇ ਟਰਾਈ ਕਰ ਸਕਦਾ ਸੀਗਾ ਕੈਪਚਰ ਕਰਨ ਨੂੰ ਕੋਈ ਸ਼ਰਾਰਤੀ ਕਾਸੇ ਨੂੰ that was the power of Akali Phula Singh. This is within the reign of Maharajah Ranjit Singh. A powerful individuals, we hope one day Punjab sees individuals like Akali Phula Singh because ਜਦੋਂ ਆਪਾਂ compare ਵੀ contrast ਕਰਦੇ between Hari Singh Nalwa and Akali Phula Singh, both great leaders but very different. Another strategy ਵੀ different ਸੀਗਾ another iswa ਵੀ different ਸੀਗਾ but overall another achievement there ਸੀਗੇ for the Sikh kaum was for the Sikh Empire and ਸਾਡਾ ਪਿਆਰ ਜਿੰਨਾ ਸੀਗਾ ਪੰਜਾਬ ਲਈ ਪੁੱਛਣਾ so ਇੱਕ ਕਿਤਾਬ ਵਿੱਚ I wanted to put down this idea that he was untouchable ਜੇ ਆਪਾਂ ਕਹਿ ਸਕਦੇ ਹਾਂ untouchable because he was a religious leader but untouchable because he was a military leader as well so ਮੇਰਾ ਖਿਆਲ ਇਹ ਕਿਤਾਬ ਦੇ ਵਿੱਚ I've tried to do that through British documents ਕਾਫੀ documents ਜਿਹੜੇ ਈਸਟ ਇੰਡੀਆ ਕੰਪਨੀ ਵਿੱਚ ਮੈਂ ਕਾਫੀ ਜਿੱਦਾਂ expand ਕੀਤੇ ਨਾਲੇ appendices ਵਿੱਚ ਵੀ ਮੈਂ ਦਿੱਤੇ ਆ So we then move on to a great general of generals, of Hari Singh Nalwa. So the biggest issue Misl time was this idea of border Peshawar, the border Atak area, and then we get to Afghanistan.
since time as we know it, ਹਮਲੇ ਕਿੰਨੇ ਹੁੰਦੇ ਸੀਗੇ ਪੰਜਾਬ ਨੂੰ, ਆਏ ਜਾਂਦੇ ਸੀਗੇ, ਦਰਾਨੀਜ਼ ਆਉਂਦੇ ਸੀਗੇ, ਹੋਰ ਵੀ ਜਿੱਦਾਂ ਫਾਊਜ਼ ਆਉਂਦੇ ਹੁੰਦੇ ਸੀਗੇ via the attack, via Peshawar and into the Punjab. So ਜਦੋਂ ਹਰੀ ਸਿੰਘ ਨਾਲਵਾ ਦਾ ਮੇਨ ਕੰਟਰੀਬਿਊਸ਼ਨ ਜੇ ਆਪਾਂ ਕਹਿ ਸਕਦੇ ਆ is several fold. ਜਿਹੜਾ ਇਨਵੇਡਰ ਆਪਾਂ ਕਹਿ ਸਕਦੇ ਆ, ਇਹਨਾਂ ਨੂੰ ਬਲੌਕ ਕਰਤਾ ਪਹਿਲਾਂ Maharajah Ranjit Singh. Just sometimes we give the kudos to Maharajah Ranjit Singh. Sometimes we give it to Hari Singh Nalwa. It's the same thing. Maharajah Ranjit Singh the reign the which invader nu apa stop karta for the first time, but it was under the leadership of Hari Singh Nalwa jera e kam hoya. So a sade general jere sige like Hari Singh Nalwa, ਇਹਨਾਂ ਨੇ military outpost ਬਣਾਉਣ ਲੱਗ ਪਏ ਸੀਗੇ in what we call modern day Pakistan. ਜੇ ਆਪਾਂ if we look at the areas of Jamrud, if you look at Peshawar, military and successfully ਇਹ ਜਿੱਦਾਂ outpost ਜਿਹੜੇ ਬਣਾਏ ਸੀਗੇ was to the success of the Sikhs. So ਜਦੋਂ ਇਹ ਜੰਗ ਹੁੰਦੇ ਸੀਗੇ with the Afghan people, they were in a great position to be able to see the Afghans coming. So ਇਹ ਜਿੱਦਾਂ infrastructure ਜਿਹੜਾ ਹਰੀ ਸਿੰਘ ਨਾਲਵਾ ਨੇ ਬਣਾਇਆ ਸੀਗਾ, and also Europeans, ਇੱਕ ਹੋਰ ਵੀ ਮੈਂ ਜ਼ਿਕਰ ਕਰਨਾ ਆ, ਇਹ ਜਿਹੜੇ military post ਜਿਹੜੇ ਦਿੱਤੇ ਸੀਗੇ, ਜਿਹੜੇ military commanders ਸੀਗੇ, they had to be governors as well. ਇਹ ਆਮ ਨਹੀਂ ਜਿੱਦਾਂ ਸੀਗੇ ਚੱਲ ਸਾਡੇ ਕੋਲ military ਹੈਗੀ ਆ, ਚੱਲ ਆਪਾਂ ਹੁਣ ਬਹਿ ਜੰਨੇ ਆ, ਸਾਡੇ ਫੌਜ ਸਾਰਾ ਕੰਮ ਕਰੂ. They had to be governors of a state as well. ਤਾਂ ਹੀ governor of Peshawar was Hari Singh Nalwa. Europeans ਵੀ ਸੀਗੇ, ਉਹ ਵੀ ਜਿੱਦਾਂ ਇਹ ਏਰੀਆ ਵਿੱਚ ਗਏ ਹੋਏ ਸੀਗੇ, but they were named as governors as well. So his strategies he Maharajah Ranjit Singh to not just be military leaders but to be governors. The very very important point ਹੈਗੀ ਆ. So ਇਹ ਸਿੱਖੇ ਜਿਹੜੇ Hari Singh Nalwa ਨੇ ਜਿੱਦਾਂ ਚਲਾਏ ਸੀਗੇ, he made sure that they were successful in that region as well. So at the end of the day, ਆਪਾਂ ਕੀ ਕਹਿ ਸਕਦੇ Hari Singh Nalwa ਵਾਸਤੇ, we can say that he was a great military leader, he was a great governor. But he was employed in all these conquests. Roughly about a B jang apa kaise de, and in all 20 he was never defeated. And this is a very very great accolade to have. Not many Sikh strategists could say that, but under the belt of Hari Singh, that was the name that we can give him. He was this great military leader which we have not seen to this day. And dekho Nihang Singh the strategy different siga, Fauji Khalsa strategy different siga, Hari Singh Nalwa the strategy siga different, and these were all permissible under a Sikh empire. Again, we go back to Maharajah Ranjit Singh in terms of what he was able to do. Dekho, he was able to employ all these great people in such the best way to get the best thing out of these individuals. So I think that is the main contribution of the generals. ਜਿਹੜੇ loyal ਵੀ ਸੀਗੇ Maharajah Ranjit Singh ਨੂੰ, but they were able to employ their own strategy when it came to warfare as well. So I think that is very very important to actually to discuss. Udda kitab vaste is today's topic as well. Udda I thought I would just add and almost finish off by also talking about jidda recently मैं काफी Sikh मिसलां दे जिद्दां काफी खोज कीता होया in terms of finding out jagah kithe sige Sikh mislan de, mainly on the India side. Dalvir Pannu is doing some great work Pakistan de vich, and hopefully I can tap into his resources in terms of the Misls on the Pakistan side. But jadon recently main India de vich gaya siga, I went to various forts related to the Sikh Misls, because we cannot get to a Sikh empire until we actually study the history of the Sikh Misls as well. So kafi jagah gaya siga, especially around the area of the river Jamna. Jaise Jamna side te hega, Satluj states jehde hege, we have paid very very little contribution, nigah apa bahut cut ditta hoya o area de vich. Utthe area jehde sige was under the leadership of people like Baghel Singh. So recently jadon main India ne gaya, I went to various areas from Delhi, going to Yamuna, near Yamuna, going to Haryana, going to various areas which actually gave and looked at the Sikh Misls as well. Because jadon apa Shahidi Misl vi kehne a, ਜਿਹੜਾ ਆਪਾਂ Khalifullah Singh the Shahidi Misl ਸੀਗਾ, that was all in the area of places like Shahabad as well. And the Nishanwali Misl was around that area. So it's really really important to actually understand, ਜਦੋਂ ਮੈਂ ਨਕਸ਼ਾ describe ਕਰਦਾ ਸੀਗਾ right at the start,
we should not position ourselves in one area of Punjab. We should be looking territorially all over Punjab, not just Punjab as of today, but Punjab of yesteryear, Punjab of 200 years ago, and go back to the 18th century, where we can get a better definition of what the Punjab used to be. And I think that's the idea of my next work, which is on the trail of the Sikh Misls as well. So concluding, our kitab jehdi hegi is by Hellion and Co. From the UK. And hopefully I've been able to give some instructions in terms of what this kitab actually incorporates and actually gives to the actual reader itself. If we are going to take a couple of things from this lecture series today, if we're going to take a couple of things from the kitab, I think we have to look at Sikh Qaum as holistically and not individually. ਜਦੋਂ ਆਪਾਂ individuals ਬਣ ਜਾਂਦੇ ਆ ਫਿਰ ਸਾਡਾ ਕੰਮ ਬਹੁਤ ਖਰਾਬ ਹੁੰਦਾ ਹੈ. We need to be looking at things as a collective. ਜਦੋਂ Sikh Misl greatest time which or superior ਸੀਗਾ when they were as a collective. ਜਦੋਂ individuals ਬਣ ਗਏ ਸੀ ਫਿਰ ਬਹੁਤ ਸਾਡਾ ਕੰਮ ਖਰਾਬ ਹੋ ਗਿਆ ਸੀ ਪੰਜਾਬ ਵਿੱਚ. Same thing during the Sikh Empire as well. When we are in the Sikh Empire as a collective, ਜਿੱਦਾਂ ਮੈਂ ਤੁਹਾਨੂੰ ਦਿਖਾਇਆ, under one leader we were able to strategize and we were able to dominate. When we start all becoming military leaders, when we all think we know better than the other person, Faisa.com is very short and we have a problem where we are unable to have this consensus. This consensus is needed in the Punjab to this very day as well. There is no reason why we should not be creating dialogues with people we do not consider as partners. Because at the end of the day, without dialogue, we do not get strategy. We have to learn from the Sikh Empire. We have to learn from the Sikh Misls as well. Adversaries, they still used to have dialogue with them as well. Militarily, conquest, but they still used to have great interactions with all these different forces. We talk about the Marathas, we talk about the Rohillas, we talk about the East India Company, we talk about the Rajputs. There was always dialogue with these individuals and individual groups. So therefore, for the Punjab to go back to where we are, we need this dialogue as well as military strength as well. And hopefully we can regain the idea of this Punjab that we all want. We want it through a combined Punjab, and one day, you never know, things happen. And, we look at our brothers and sisters on the Pakistan side and we want that respect on both sides of the border as well. So I think as part of this kitab, I was trying to achieve this by going back in time and trying to say that this Qaum that we have has a origin as well. It has the origin from the Sikh Gurus. It has an origin from the military leadership of the Gurus from the time of Guru Gobind Singh to the Sikh Misls, leading to the Sikh Empire, and also to the colonial period as well in terms of what our military strategy was. So I'm going to conclude a little bit. So again, bahut tanbag to all the people who organized this conference today, Mandeep Kaur, Arvinder Singh, SP Singh, everybody else as well. And thank you very much. Waheguru Ji Ka Khalsa, Waheguru Ji Ki Fateh. Thank you so much, sir, for providing us with a wealth of information that you have pertaining to your book. And I must say that this book is a fantastic piece of learning which explains the rise of Sikh soldiers from the time of the Sikh Gurus all the way through the British period. Indeed, a masterpiece that will undoubtedly serve as a beacon for all those who are interested in history. We are extremely grateful to you, sir, for putting your passion into words and for providing us with such a wonderful book. Now, I would request Dr. S.P. Singh, former Vice Chancellor, GNTU, Amritsar, and President, Gujranwala Khalsa Education Council, to propose the vote of thanks. Sir, I hope I am audible to you. Sir, you are there in the meeting, you are visible. I hope I am audible to you. Thank you, Dr. Mandeep Randhawa. कि आज का ये जरा सेमिनार है
ਜਿਹਨੂੰ ਅਸੀਂ ਵੈਬੀਨਾਰ ਇਸ ਕਰਕੇ ਕਹਿ ਰਹੇ ਹਾਂ ਕਿ ਆਨਲਾਈਨ ਹੈ, ਇਹ ਆਪਣੇ ਆਪ ਵਿੱਚ ਸੈਂਟਰ ਫਾਰ ਪੰਜਾਬ ਸਟੱਡੀਜ਼ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਦੀ ਬਹੁਤ ਵੱਡੀ ਪ੍ਰਾਪਤੀ ਹੈ। ਉਹ ਇਸ ਕਰਕੇ ਕਿ ਅਜਿਹੇ ਵਿਸ਼ੇ ਦੇ ਉੱਤੇ ਅਜਿਹੀ ਪੁਸਤਕ ਔਰ ਇਹਦੇ ਨਾਲ ਜੁੜੇ ਜਿਹੜੇ ਵਿਦਵਾਨ ਸੱਜਣ ਨੇ, ਇਹ ਆਪਣੇ ਆਪ ਵਿੱਚ ਇਸ ਖੇਤਰ ਦੇ ਵਿੱਚ ਬਹੁਤ ਪ੍ਰਸਿੱਧੀ ਪ੍ਰਾਪਤ ਨਹੀਂ ਕਰ ਸਕੇ, ਬਲਕਿ ਅੱਜ ਜਿਹੜਾ ਉਹਨਾਂ ਨੇ ਸਾਨੂੰ ਸੂਚਨਾ ਦਿੱਤੀ, ਜਿਹੜਾ ਐਨਾਲਿਸਿਸ ਦਿੱਤਾ, ਉਹ ਸਾਡੇ ਲਈ ਜਿਹੜਾ ਉਹ ਆਈ ਓਪਨਰ ਦੇ ਤੌਰ ਤੇ ਮੰਨਿਆ ਜਾ ਸਕਦਾ। ਡਾਕਟਰ ਪੰਨੂ ਮੂਲ ਤੌਰ ਦੇ ਉੱਤੇ ਭਾਵੇਂ ਡੈਂਟਿਸਟ ਨੇ, ਲੇਕਿਨ ਜਿਸ ਢੰਗ ਨਾਲ ਉਹਨਾਂ ਨੇ, ਪਹਿਲਾਂ ਵੀ ਬੜੀ ਵਾਰੀ ਸੁਣਿਆ, ਜਿਸ ਢੰਗ ਨਾਲ ਉਹਨਾਂ ਦੀ ਪ੍ਰੈਜੈਂਟੇਸ਼ਨ ਸੀ, ਔਰ ਪਹਿਲਾਂ ਉਹ ਗੱਲ ਪਾਕਿਸਤਾਨ ਦੇ ਗੁਰਦੁਆਰਿਆਂ ਦੀ ਜਾਂ ਉੱਥੋਂ ਤੱਕ ਸਮਝਦੇ ਸਨ, ਪਰ ਜਿਵੇਂ ਅੱਜ ਸਿੱਖ ਇਤਿਹਾਸ ਬਾਰੇ ਜਿਸ ਡੂੰਘਾਈ ਨਾਲ ਤੇ ਜਿਸ ਪਰਸਪੈਕਟਿਵ ਵਿੱਚ ਗੱਲਾਂ ਕੀਤੀਆਂ ਨੇ, ਉਹ ਸਾਡੇ ਸਾਰਿਆਂ ਲਈ ਜਿਹੜਾ ਉਹ ਬੜੇ ਮਾਣ ਦੀ ਗੱਲ ਹੈ। ਤੇ ਮਾਣ ਦੀ ਗੱਲ ਜਿਹੜੀ ਹੈ ਸੈਂਟਰ ਫਾਰ ਪੰਜਾਬ ਸਟੱਡੀਜ਼ ਦੀ ਵੀ ਹੈ ਕਿ ਜਿਨ੍ਹਾਂ ਦੇ ਵਿੱਚ ਅਜੇ ਪਾਰਟਿਸਪੈਂਟ ਜਿਹੜੇ ਨੇ ਉਹ ਸ਼ਾਮਲ ਹੋਏ। ਇਹੀ ਗੱਲ ਜਿਹੜੀ ਹੈ ਗੁਰਿੰਦਰ ਸਿੰਘ ਮਾਨ ਉਹਨਾਂ ਦੀ ਹੈ, ਆਪਣੇ ਆਪ ਵਿੱਚ ਉਹ ਹਿਸਟੋਰੀਅਨ ਦੇ ਤੌਰ ਤੇ ਔਰ ਇੱਕ ਸਕਾਲਰ ਦੇ ਤੌਰ ਤੇ ਉਹਨਾਂ ਦਾ ਨਾਂ ਹੈ, ਔਰ ਉਹਨਾਂ ਦਾ ਸਾਡੇ ਸੱਦੇ ਨੂੰ ਸਵੀਕਾਰ ਕਰਕੇ ਇਸ ਦੇ ਵਿੱਚ ਜਿਹੜਾ ਸ਼ਾਮਲ ਹੋਣਾ ਔਰ ਉਹ ਗੱਲਾਂ ਕਰਨੀਆਂ ਜਿਹੜੀਆਂ ਸਧਾਰਨ ਤੌਰ ਦੇ ਉੱਤੇ ਸਾਨੂੰ ਪੁਸਤਕਾਂ ਵਿੱਚ ਵੀ ਆਉਣੀਆਂ ਨਹੀਂ ਮਿਲਦੀਆਂ, ਔਰ ਉਹਨਾਂ ਬਾਰੇ ਜਿਹੜੀ ਹੈ ਬੁੱਕ ਜਿਹੜੀ ਉਹਨਾਂ ਨੇ ਪਬਲਿਸ਼ ਕੀਤੀ ਹੈ ਉਹਦੇ ਬਾਰੇ ਵੀ ਜਿਹੜੀਆਂ ਬੇਸ ਜਿਹੜਾ ਨੇ ਬੇਸ ਜਿਹੜੀ ਹੈ ਬੈਕਗਰਾਊਂਡ ਜਿਹੜੀ ਹੈ ਪਤਾ ਲੱਗਣੀ, ਇਹ ਸਾਡੀ ਜਿਹੜੀ ਹੈ ਵੱਡੀ ਪ੍ਰਾਪਤੀ ਜਿਹੜੀ ਹੈ ਮੰਨੀ ਜਾ ਸਕਦੀ। ਮੈਂ ਤੇ ਉਹਨਾਂ ਦਾ ਦੇਣਦਾਰ ਹਾਂ, ਔਰ ਗੁਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਉਹਨਾਂ ਲਈ ਵਿਸ਼ੇਸ਼ ਤੌਰ ਤੇ ਦੇਣਦਾਰ ਹੈ ਕਿ ਉਹਨਾਂ ਨੇ ਸਾਡੀ ਸੰਸਥਾ ਨੂੰ ਨਵਾਜਿਆ ਹੈ ਔਰ ਉਸ ਦੇ ਵਿੱਚ ਇੱਕ ਅਜਿਹੀਆਂ ਜਾਣਕਾਰੀਆਂ ਦਿੱਤੀਆਂ ਨੇ ਜਿਹਦੇ ਲਈ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਇਤਿਹਾਸਿਕ ਤੌਰ ਤੇ ਵੀ ਮਾਣ ਹੋਵੇਗਾ ਕਿ ਅਜਿਹੇ ਵਿਦਵਾਨ ਸੱਜਣਾਂ ਨੇ ਮਹਾਰਾਜਾ ਰਣਜੀਤ ਸਿੰਘ ਬਾਰੇ ਔਰ ਉਹਨਾਂ ਦੀ ਫੌਜ ਬਾਰੇ ਜਿਹੜੀਆਂ ਨੇ ਗੱਲਾਂ ਕੀਤੀਆਂ, ਔਰ ਉਸ ਦੇ ਵਿੱਚ ਜਿਹੜਾ ਆਧਾਰ ਜਿਹੜਾ ਹੈ ਉਹ ਹਿਸਟੋਰੀਕਲ ਵੀ ਸੀ, ਸੋਸ਼ੀਓਲੋਜੀਕਲ ਵੀ ਸੀ, ਔਰ ਈਵਨ ਟੈਕਨੋਲੋਜੀਕਲ ਵੀ ਸੀ ਕਿ ਜਿਹੜਾ ਉਹਨਾਂ ਦੇ ਜਿਹੜੇ ਨੇ ਉਹ ਉਸ ਵੇਲੇ ਦਾ ਜਿਹੜਾ ਤੋਪਖਾਨਾ ਜਾਂ ਦੂਜਾ ਜਿਹੜਾ ਕਿਵੇਂ ਆਪਰੇਟ ਮਹਾਰਾਜਾ ਰਣਜੀਤ ਸਿੰਘ ਵੇਲੇ ਹੁੰਦਾ ਸੀ। ਸੋ ਮੈਂ ਇਸ ਗੱਲ ਲਈ ਉਹਨਾਂ ਦਾ ਧੰਨਵਾਦੀ ਵੀ ਹਾਂ ਔਰ ਆਸ ਕਰਦਾ ਕਿ ਅੱਗੋਂ ਵੀ ਸਾਨੂੰ ਕੋਆਪਰੇਟ ਕਰਨਗੇ। ਔਰ ਇਹ ਸਭ ਲਈ ਪ੍ਰਿੰਸੀਪਲ ਰਵਿੰਦਰ ਸਿੰਘ ਭੱਲਾ ਜੀ ਔਰ ਮਨਦੀਪ ਰੰਧਾਵਾ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਯਤਨਾਂ ਨਾਲ ਇਹ ਅੱਜ ਜਿਹੜਾ ਸਾਡਾ ਵੈਬੀਨਾਰ ਸਿਰੇ ਚੜ੍ਹਿਆ ਹੈ, ਔਰ ਅਸੀਂ ਇਸ ਆਸ ਨਾਲ ਕਿ ਸੈਂਟਰ ਫਾਰ ਪੰਜਾਬ ਸਟੱਡੀਜ਼ ਅੱਗੋਂ ਆਉਣ ਵਿੱਚ ਵੀ ਇਹੋ ਜਿਹੇ ਵਿਦਵਾਨ ਸੱਜਣਾਂ ਨੂੰ ਸਾਡੇ ਨਾਲ ਜਿਹੜਾ ਉਹ ਵਿਚਾਰ ਚਰਚਾ ਲਈ ਸ਼ਾਮਲ ਕਰਨਗੇ, ਔਰ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਔਰ ਆਮ ਜਿਹੜੇ ਵੈਬੀਨਾਰ 'ਚ YouTube ਜਾਂ Facebook ਨਾਲ ਜੁੜੇ ਨੇ ਉਹਨਾਂ ਦਾ ਵੀ ਧੰਨਵਾਦ, ਤੇ ਨਾਲ ਇਸ ਆਸ ਨਾਲ ਕਿ ਸੈਂਟਰ ਫਾਰ ਪੰਜਾਬ ਸਟੱਡੀਜ਼ ਇਸ ਖੇਤਰ ਦੇ ਵਿੱਚ ਹੋਰ ਪ੍ਰਾਪਤੀਆਂ ਕਰੇਗਾ। ਸਾਰਿਆਂ ਦਾ ਧੰਨਵਾਦ। ਇਸ ਆਸ ਨਾਲ ਕਿ ਅੱਗੋਂ ਫਿਰ ਅਸੀਂ ਮਿਲਦੇ ਰਹਾਂਗੇ ਤੇ ਸਾਨੂੰ ਡਾਕਟਰ ਪੰਨੂ, ਡਾਕਟਰ ਮਾਨ ਇਹਨਾਂ ਤੋਂ ਵੀ ਜਿਹੜੀ ਹੈ ਅਜਿਹਾ ਮਿਲਵਰਤਨ ਮਿਲਦਾ ਰਹੇਗਾ। ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦੀ ਹਾਂ। ਸ਼ੁਕਰੀਆ। ਇਸ ਆਸ ਨਾਲ ਕਿ ਅੱਗੋਂ ਅਸੀਂ ਚੱਲਦੇ ਰਹਾਂਗੇ। ਸ਼ੁਕਰੀਆ। Thank you, sir. I also want to convey my sincere gratitude to Dr. Dalvir Pannu and Sardar Gurinder Singh Mann for being a part of this event and imparting their knowledge to us. Thanks to Dr. S.P. Singh and Principal Sir Dr. Ravinder Singh for always encouraging me and making this event possible. Thanks to our technical team and dear audience. Thanks a lot to each and everyone.